ਸਰਦਾਰ ਹਰਦੀਪ ਸਿੰਘ ਗਰੇਵਾਲ ਦੀ ਪੁਸਤਕ ਪੌਣਾ ਦਾ ਸੰਗੀਤ ਕਵਿਤਾ ਦਾ ਨਾਮ ਹੈ ਰਾਹਾਂ ਫੁੱਟਾਂ 'ਤੇ। ਫੁੱਟਾਂ ਤੋਂ ਇੱਥੋਂ ਭਾਵ ਫੁੱਟਪਾਥ ਤੋਂ ਹੈ। ਚਾਰੇ ਪਾਸੇ ਪਾਣੀ ਰਾਹਾਂ ਫੁੱਟਾਂ 'ਤੇ, ਘਿਰ ਗਈ ਜਿੰਦ ਨਿਮਾਣੀ ਰਾਹਾਂ ਫੁੱਟਾਂ 'ਤੇ। ਮਹਾਂਨਗਰੀ ਕਲਕੱਤਾ ਜਲ ਥਲ ਹੋਈ ਹੈ, ਕਿਸ਼ਤੀ ਪਊ ਚਲਾਉਣੀ ਰਾਹਾਂ ਫੁੱਟਾਂ 'ਤੇ। ਬੰਦੇ ਦੇ ਤਾਂ ਵਸ ਤੋਂ ਬਾਹਰੀ ਹੋ ਗਈ ਹੈ, ਕਹਿਰ ਪਿਆ ਅਸਮਾਨੀ ਰਾਹਾਂ ਫੁੱਟਾਂ 'ਤੇ। ਫੇਰੀ ਵਾਲੇ ਚਿੰਤਤ ਬੈਠੇ ਜਿਨ੍ਹਾਂ ਦਾ, ਤੁਰਦਾ ਰੋਟੀ ਪਾਣੀ ਰਾਹਾਂ ਫੁੱਟਾਂ 'ਤੇ। ਸਿਰ ਢੱਕਣੇ ਨੂੰ ਥਾਂ ਨਹੀਂ, ਹੁਣ ਤਾਂ ਬਸ ਕਰ ਜਾ ਕੱਟਣ ਦੇ ਜ਼ਿੰਦਗਾਨੀ ਰਾਹਾਂ ਫੁੱਟਾਂ 'ਤੇ। ਟੋਏ ਖੁੱਲ੍ਹੇ ਡਰੇਨ ਨਾ ਬਿਜਲੀ ਤਾਰ ਦਿਸੇ, ਤੁਰਨਾ ਰੱਖ ਸਾਵਧਾਨੀ ਰਾਹਾਂ ਫੁੱਟਾਂ 'ਤੇ। ਬਿਖਰ ਗਿਆ ਬੁਢੇਪਾ ਰਾਹਾਂ ਫੁੱਟਾਂ 'ਤੇ, ਨੱਚਦੀ ਪਈ ਜਵਾਨੀ ਰਾਹਾਂ ਫੁੱਟਾਂ 'ਤੇ। ਉਮਰ ਦਾ ਵੇਖ ਤਕਾਜ਼ਾ ਅੱਜ ਕੱਲ੍ਹ ਚੱਲੀ ਦਾ, ਕਰਨਾ ਬਈ ਨਾਦਾਨੀ ਰਾਹਾਂ ਫੁੱਟਾਂ 'ਤੇ। ਗਰੇਵਾਲ ਮੌਸਮ ਨੂੰ ਤੱਕ ਕੇ ਬਾਹਰ ਨਿਕਲ, ਘੱਟ ਘਰ ਆਣੀ ਜਾਣੀ ਰਾਹਾਂ ਫੁੱਟਾਂ 'ਤੇ, ਘੱਟ ਘਰ ਆਣੀ ਜਾਣੀ ਰਾਹਾਂ ਫੁੱਟਾਂ 'ਤੇ। ਧੰਨਵਾਦ। ਕਵਿਤਾ ਹੈ ਕਾਲਾ ਹਾਸ਼ੀਆ। ਸਾਡੇ ਮਰਨ ਦੀ ਖਬਰ ਕਦੇ ਕਾਲੇ ਹਾਸ਼ੀਏ ਨਾਲ ਨਹੀਂ ਦੇਣੀ, ਸਾਡੇ ਮਰਨ ਦੀ ਖਬਰ ਕਦੇ ਕਾਲੇ ਹਾਸ਼ੀਏ ਨਾਲ ਨਹੀਂ ਦੇਣੀ। ਅਸੀਂ ਕੋਈ ਕਾਲੀ ਕਰਤੂਤ ਕਰਕੇ ਨਹੀਂ ਮਰੇ, ਅਸੀਂ ਕਾਲਾ ਧਨ ਬੈਂਕਾਂ ਦੀਆਂ ਲਾਕਰਾਂ ਜਾਂ ਗੋਡਰੇਜ ਦੇ ਸੇਫਾਂ 'ਚ ਛੁਪਾ ਕੇ ਨਹੀਂ ਮਰੇ। ਅਸੀਂ ਜੋ ਹਾਂ ਤੁਹਾਡੇ ਸਾਹਮਣੇ ਹਾਂ, ਅਸੀਂ ਤੁਹਾਡੇ ਵਾਂਗ ਆਪਣੇ ਕਾਲੇ ਮੂੰਹ 'ਤੇ ਕਦੇ ਸ਼ਰਾਫਤ ਦਾ ਸਫੈਦ ਮੁਖੌਟਾ ਨਹੀਂ ਪਾਇਆ। ਅਸੀਂ ਤੁਹਾਡੇ ਵਾਂਗ ਆਪਣੇ ਕਾਲੇ ਮੂੰਹ 'ਤੇ ਕਦੇ ਸ਼ਰਾਫਤ ਦਾ ਸਫੈਦ ਮਖੌਟਾ ਨਹੀਂ ਪਾਇਆ। ਅਸੀਂ ਤਾਂ ਲੋਕਾਂ ਦੇ ਜੀਵਨ 'ਚੋਂ ਕਾਲੇ ਹਨੇਰੇ ਮਿਟਾਉਣ ਲਈ ਮੈਦਾਨ 'ਚ ਕੁੱਦੇ ਹਾਂ। ਜੇ ਮਰ ਵੀ ਗਏ ਤਾਂ ਕਾਲਾ ਹਾਸ਼ੀਆ ਕਿਸ ਲਈ, ਜੇ ਮਰ ਵੀ ਗਏ ਤਾਂ ਕਾਲਾ ਹਾਸ਼ੀਆ ਕਿਸ ਲਈ। ਧੰਨਵਾਦ। ਕਵਿਤਾ ਹੈ ਲੋਕੋ। ਲੰਮੀਆਂ ਤਾਣ ਕੇ ਤੁਸੀਂ ਕਿਉਂ ਸੌਂ ਰਹੇ ਹੋ, ਬੱਦਲ ਕਹਿਰ ਦਾ ਰਿਹਾ ਹੈ ਗੱਜ ਲੋਕੋ। ਵੋਟਾਂ ਦੇ ਕੇ ਜਿਨ੍ਹਾਂ ਨੂੰ ਰਾਜ ਦਿੱਤਾ, ਉਹੀ ਆ ਰਹੇ ਖਾਣ ਨੂੰ ਅੱਜ ਲੋਕੋ। ਲੋਈ ਲਾਹ ਕੇ ਕੀਲੇ 'ਤੇ ਟੰਗ ਦਿੱਤੀ, ਸਾਨੂੰ ਛੱਟਿਆ ਪਾ ਕੇ ਛੱਜ ਲੋਕੋ। ਕਿੱਧਰੋਂ ਨਹੀਂ ਇਨਸਾਫ ਦੀ ਬੂਹ ਆਉਂਦੀ, ਖਾਲੀ ਨਾਂ ਨੂੰ ਕੋਰਟਾਂ ਜੱਜ ਲੋਕੋ। ਖੂਨ ਪੀ ਪੀ ਭਰ ਲਈਆਂ ਗੋਗੜਾਂ ਨੇ, ਆਇਆ ਫੇਰ ਵੀ ਅਜੇ ਨਾ ਰੱਜ ਲੋਕੋ। ਸਾਡੇ ਹੱਕ ਹੀ ਅਸਾਂ ਨੂੰ ਨਹੀਂ ਮਿਲਦੇ, ਟਾਲੀ ਜਾ ਰਹੇ ਪਾ ਕੇ ਪੱਜ ਲੋਕੋ। ਜਿਸ ਆਜ਼ਾਦੀ ਲਈ ਹੱਸ ਹੱਸ ਰਹੀ ਮਰਦੇ, ਜਿਸ ਆਜ਼ਾਦੀ ਲਈ ਹੱਸ ਹੱਸ ਰਹੀ ਮਰਦੇ, ਉਹਦੇ ਵਿੱਚ ਇਹ ਜੀਣ ਦਾ ਹੱਜ ਲੋਕੋ। ਉੱਡ ਗਈ ਖੰਭ ਲਾ ਕੇ ਕਿਤੇ ਸੰਤੁਸ਼ਟਤਾ ਹੈ, ਰਾਮ ਰਾਜ ਨੂੰ ਗਈ ਹੈ ਤੱਜ ਲੋਕੋ। ਫਿਰਕੂ ਰੰਗਣਾ ਆਪ ਉਭਾਰਦੇ ਨੇ, ਫਿਰਕੂ ਰੰਗਣਾ ਆਪ ਉਭਾਰਦੇ ਨੇ, ਮਗਰੋਂ ਆਖਦੇ ਇਹ ਕੁਚੱਜ ਲੋਕੋ। ਐਵੇਂ ਕਿਲੇ ਹਵਾਈ ਬਣਾਈ ਜਾਂਦੇ, ਲਾਹ ਛੱਡੀ ਹੈ ਇਹਨਾਂ ਨੇ ਲੱਜ ਲੋਕੋ। ਜਿਹੜੇ ਮਹਿਲ ਦੀ ਨੀਂਹ ਹੀ ਝੂਠਤੀ ਹੈ, ਜਿਹੜੇ ਮਹਿਲ ਦੀ ਨੀਂਹ ਹੀ ਝੂਠਤੀ ਹੈ, ਜਾਣਾ ਉਸ ਅਵਸ਼ ਹੀ ਭੱਜ ਲੋਕੋ। ਕੀ ਕੀ ਇਹਨਾਂ ਦੇ ਫੋਲਣੇ ਫੋਲ ਦਈਏ,
की रखिए तुसा तो कज लोको। लिखण बोलण की साह ते पाबंदियां ने, लिखण बोलण की साह ते पाबंदियां ने, लोक राज दे वेख लो चज लोको, तुहाडा भविख है इना स्याह करना, किते जेकर उपा ना अज लोको, किते जेकर उपा ना अज लोको। धन्यवाद। कविता है समा ते इतिहास। कंध ते टंगिया हर कैलेंडर सोचदा है कि वो समा है। कंध ते टंगिया हर कैलेंडर सोचदा है कि वो समा है, ते उस विच लगी तस्वीर इतिहास। उसका ये भुलेखा ही उसनू कंध उपर लटकन तक सीमित कर देंदा है। काश जे समय नू कैलेंडर अते इतिहास नू तस्वीरां विच उतारिया जा सकदा, फिर नवा इतिहास घड़न की लोड़ नहीं सी पैनी, ते ना ही समय नू इतिहास दे घाड़िया नू फांसी देन दी लोड़। फिर नवा इतिहास घड़न की लोड़ नहीं सी पैनी, ते ना ही समय नू इतिहास दे घाड़िया नू फांसी देन दी लोड़। धन्यवाद। कविता का सिरलेख है अग ते हवा। अग केवल अग हुंदी है, किते बाहर नहीं, दबी है ये सब दे अंदर। अग केवल अग हुंदी है, किते बाहर नहीं, दबी है ये सब दे अंदर। बुझण बुझण करती भी हवा ता बुला आया, बल उठती है लटा लट। एक थां उगे एक मां धरती दी गोद विच, वड्डे हुए लहराउंदे बांसां नूं, हवा जद आपस विच टकरा दिंदी है, भेड़ा दिंदी है इन्हां दे अंदरों फुटियां चंगियाड़ियां, समुच्चे जंगल नूं साड़ के राख कर दिंदियां ने। चुल्ले विच रात नूं दबिया दादी मां वलों धुखदा गोहा, फूका मारन ते बल उठदा है। अग बाहर नहीं सब दे अंदर ही है, बलण लई केवल हवा उड़ीकदी है। हुण तुसी मैं सारे हवा दा ही रोल बखूबी अदा कर रहे हाँ, हवा दा ही रोल बाखूबी अदा कर रही हाँ। धन्यवाद। कविता का सिरलेख है फिर दिवाली मनावांगे। रावण मरिया नहीं शक्तिशाली होया है, भ्रिष्टाचार दैंत रूप विच राम दे सामने डट खलोया है। राम भगतां नूं चोगा पाया है, जय रावण दा नारा लगाया है। लक्ष्मण मूर्छत है, हनुमान जेल च बाण बुन रहा है, अन्ना हजारे कुर लाया है, उसकी तूती खाने च कौन सुनदा है। रामदेव बोलिया ता मार भजाया है, सियासत दा बोल बाला है, शराफत दी जीव नू ताला है। रावण पास फौज है, पुलिस है, मीडिया है, हकूमत है, मौजा ही मौजा हन, राम इकला है ए भुलेखा है। राम इकला है ए भुलेखा है, लोग उठन ले काले ने ताना शाह किवें भजाए, देखिया साढ़े आले दुआले दे ताना शाह किवें भजाए, देखिया साढ़े आले दुआले दे। रावण मार भजावांगे, भ्रिष्टाचार गलतंदा पावांगे, काला धन वापस लियावांगे, फिर दिवाली मनावांगे। काला धन वापस लियावांगे, फिर दिवाली मनावांगे।
ਧੰਨਵਾਦ। ਕਵਿਤਾ ਹੈ ਚੰਗੇ ਹਮਸਾਇਆਂ ਵਾਂਗੂ। ਭਾਰਤ ਪਾਕ ਕਾਰਗਿਲ ਯੁੱਧ ਸਮੇਂ ਇਹ ਕਵਿਤਾ ਲਿਖੀ ਗਈ। ਹੁਣ ਤੱਕ ਰਹਿ ਕੇ ਦੇਖ ਲਿਆ ਹੈ ਯਾਰਾ ਸੱਤ ਪਰਾਇਆਂ ਵਾਂਗੂ। ਹੁਣ ਤੱਕ ਰਹਿ ਕੇ ਦੇਖ ਲਿਆ ਹੈ ਯਾਰਾ ਸੱਤ ਪਰਾਇਆਂ ਵਾਂਗੂ। ਕਿਉਂ ਨਾ ਆਪਾਂ ਮਿਲ ਕੇ ਰਹੀਏ ਦੋ ਚੰਗੇ ਹਮਸਾਇਆਂ ਵਾਂਗੂ। ਹੁਣ ਕੀ ਸਾਨੂੰ ਨਜ਼ਰਾਂ ਲੱਗੀਆਂ, ਹੁਣ ਕੀ ਟੂਣਾ ਕਿਸੇ ਨੇ ਕੀਤਾ। 47 ਤੋਂ ਪਹਿਲਾਂ ਰਹੇ ਹਾਂ ਇੱਕੋ ਮਾਂ ਦੇ ਜਾਇਆਂ ਵਾਂਗੂ। ਅਕਲ ਸਾਡੀ ਕੌਣ ਲੈ ਗਿਆ, ਭਿੜ ਪਏ ਹਾਂ ਚੌਰਾਹੇ ਅੰਦਰ। ਮੈਂ ਆਇਆ ਉਕਸਾਇਆਂ ਵਾਂਗੂ, ਤੂੰ ਆਇਆ ਚੰਬਲਾਇਆਂ ਵਾਂਗੂ। ਫਰਜ਼ੀ ਲਾਈਨਾਂ ਉੱਤੇ ਆ ਕੇ ਫਰਜ਼ ਆਪਣਾ ਭੁੱਲ ਜਾਂਦੇ ਹਾਂ। ਫਰਜ਼ੀ ਲਾਈਨਾਂ ਉੱਤੇ ਆ ਕੇ ਫਰਜ਼ ਆਪਣਾ ਭੁੱਲ ਜਾਂਦੇ ਹਾਂ। ਠਾ ਠਾ ਜਾਰੀ ਕਰ ਦਿੰਦੇ ਹਾਂ ਸਹਿਮੇ ਅਤੇ ਘਬਰਾਇਆਂ ਵਾਂਗੂ। ਮੈਂ ਮਰਦਾ ਤੇਰਾ ਦਿਲ ਕੰਬੇ, ਤੂੰ ਮਰਦਾ ਮੈਂ ਵੀ ਚੱਕਰਾਵਾਂ। ਮੈਂ ਮਰਦਾ ਤੇਰਾ ਦਿਲ ਕੰਬੇ, ਤੂੰ ਮਰਦਾ ਮੈਂ ਵੀ ਚੱਕਰਾਵਾਂ। ਪਿਆਰ ਦੀ ਇਹ ਪਿਆਸ ਨਹੀਂ ਬੁਝਣੀ ਯੁੱਗਾਂ ਦੇ ਤੇਰੇ ਹਾਇਆਂ ਵਾਂਗੂ। ਆ ਆਪਾਂ ਤੋਪਾਂ ਦੇ ਅੰਦਰ ਗੋਲਿਆਂ ਦੀ ਥਾਂ ਫੁੱਲ ਭਰ ਲਈਏ। ਜੰਗ ਸਮੇਂ ਕਿਉਂ ਇੱਦਾਂ ਸੋਚਾਂ, ਪਤਾ ਨਹੀਂ ਪਗਲਾਇਆਂ ਵਾਂਗੂ। ਮੇਰਾ ਵੀ ਪਰਿਵਾਰ ਉਣੀਂਦਾ, ਤੇਰਾ ਵੀ ਪਰਿਵਾਰ ਨਹੀਂ ਸੌਂਦਾ। ਇੱਕ ਇੱਕ ਪਲ ਸਭ ਦਾ ਹੈ ਲੰਘਦਾ, ਸੂਲੀ 'ਤੇ ਲਟਕਾਇਆਂ ਵਾਂਗੂ। ਇਸ ਧਰਤੀ ਦੀਆਂ ਕਾਹਦੀਆਂ ਮੇਰਾ, ਇਸ ਤਾਕਤ ਦਾ ਕੀ ਪਰਵਾਸਾ। ਇਸ ਧਰਤੀ ਦੀਆਂ ਕਾਹਦੀਆਂ ਮੇਰਾ, ਇਸ ਤਾਕਤ ਦਾ ਕੀ ਪਰਵਾਸਾ। ਕਾਹਦੇ ਲਈ ਬੰਦੇ ਮਰਵਾਉਣੇ ਐਵੇਂ ਮੂਰਖ ਦਾਇਆਂ ਵਾਂਗੂ। ਕਈਆਂ ਜਿੱਤਾਂ ਕਈਆਂ ਖੁਸ਼ੀਆਂ, ਅੰਦਰੋਂ ਹਰ ਇੱਕ ਦਿਲ ਧੁਖਦਾ ਹੈ। ਘੁੰਮ ਰਹੇ ਲੈ ਉਤਰੇ ਚਿਹਰੇ, ਸਭੇ ਫੁੱਲ ਕਮਲਾਇਆਂ ਵਾਂਗੂ। ਗਰੇਵਾਲ ਦਿਲ ਵਿੱਚੋਂ ਉੱਠਦੀ ਹੂਕ ਸੰਭਾਲਣ ਦੀ ਵੀ ਸੋਚੋ। ਤੱਕੀਏ ਨਾ ਬੌਰਾਇਆਂ ਵਾਂਗੂ, ਮਿਲੀਏ ਨਾ ਅਣਛਾਇਆਂ ਵਾਂਗੂ। ਤੱਕੀਏ ਨਾ ਬੌਰਾਇਆਂ ਵਾਂਗੂ, ਮਿਲੀਏ ਨਾ ਅਣਚਾਇਆਂ ਵਾਂਗੂ। ਧੰਨਵਾਦ। ਕਵਿਤਾ ਹੈ ਮੰਗੀਏ ਸੁੱਖ ਪੰਜਾਬ ਦੀ। ਅੱਥਰੇ ਮੌਸਮ ਡੀਕ ਗਏ ਪੌਣਾ ਦਾ ਸੰਗੀਤ। ਅੱਥਰੇ ਮੌਸਮ ਡੀਕ ਗਏ ਪੌਣਾ ਦਾ ਸੰਗੀਤ। ਹੁਣ ਨਾ ਆਉਂਦਾ ਜੀਭ 'ਤੇ ਖੁਸ਼ੀਆਂ ਦਾ ਕੋਈ ਗੀਤ। ਫੂਕ ਫੂਕ ਪੱਬ ਧਰੀ ਦੈ, ਸੂਲੀ ਟੰਗੇ ਪੈਰ। ਕੀ ਦੱਸਾਂ ਕਿੰਜ ਹੋ ਰਿਹਾ ਪਲ ਪਲ ਇੱਥੇ ਬਤੀਤ। ਇੱਛਾ ਪਿੰਡ ਨੂੰ ਜਾਣਦੀ ਨੱਪੀ ਢਿੱਡ ਵਿਚਕਾਰ। ਇੱਛਾ ਪਿੰਡ ਨੂੰ ਜਾਣਦੀ ਨੱਪੀ ਢਿੱਡ ਵਿਚਕਾਰ। ਲੁੱਟਾਂ ਖੋਹਾਂ ਕਤਲ ਨੇ ਕਰ ਦਿੰਦੇ ਭੈ ਭੀਤ। ਹਾਵੜਾ ਅੰਮ੍ਰਿਤਸਰ ਮੇਲ 'ਤੇ ਚੜ੍ਹਨਾ ਲੱਗੇ ਮੁਹਾਲ। ਹਾਵੜਾ ਅੰਮ੍ਰਿਤਸਰ ਮੇਲ 'ਤੇ ਚੜ੍ਹਨਾ ਲੱਗੇ ਮੁਹਾਲ। ਕਿਹੜਾ ਟੇਸ਼ਨ ਬਣ ਜਾਏ ਚੰਦਰਾ ਪੀਲੀ ਭੀਤ। ਮੰਗੀਏ ਸੁੱਖ ਪੰਜਾਬ ਦੀ ਬਹਿ ਕਲਕੱਤੇ ਵਿੱਚ, ਉਹ ਕਿੱਲਾ ਮਜ਼ਬੂਤ ਜੀ ਇੱਥੇ ਪੁੱਛ ਪ੍ਰਤੀਤ। ਹਰ ਇੱਕ ਖਬਰ ਪੰਜਾਬ ਦੀ ਸਾਡਾ ਘੜੇ ਭਵਿੱਖ। ਦਰਦ ਉਹੀ ਨਹੀਂ ਜਾਣਦੇ ਰਹੀ ਜਿਨ੍ਹਾਂ 'ਤੇ ਬੀਤ। ਸ਼ੱਕੀ ਨਜ਼ਰਾਂ ਕਰ ਗਈਆਂ ਨਿਰਵਸਤਰ ਨਿਰਮਾਣ। ਰੁਲੀਆਂ ਬੀਬੀਆਂ ਦਾੜੀਆਂ ਮਿੱਟੀ ਹੋਈ ਪਲੀਤ। ਇਸ ਸਮੇਂ ਵਿੱਚ ਕਿਸੇ ਦਾ ਭੋਰਾ ਨਹੀਂ ਵਿਸਾ। ਪਲ ਪਲ ਵਿੱਚ ਨਹੀਂ ਹੋ ਜਾਂਦੇ ਹਮਸਾਈ ਬਦਨੀਤ। ਗਰੇਵਾਲ ਗੱਲ ਕਰਨ ਦਾ ਵੇਲਾ ਗਿਆ ਵਿਹਾ। ਕਿੱਧਰੋਂ ਆਵੇ ਚਾਨਣਾ, ਭਾਲ ਰਿਹਾ ਹਾਂ ਚੀਤ। ਕਿੱਧਰੋਂ ਆਵੇ ਚਾਨਣਾ,
ਭਾਣ ਰਿਹਾ ਹਾਂ ਚੀਤ। ਧੰਨਵਾਦ। ਗੀਤ। ਠਰੀਆਂ ਠਰੀਆਂ ਤੇਰੀਆਂ ਸੋਚਾਂ ਨੀਵੇਂ ਲੈਣ ਹੁਲਾਰੇ, ਆ ਮੈਂ ਤੇਰੀ ਝੋਲੀ ਪਾਵਾਂ ਅੱਜ ਭਖਦੇ ਅੰਗਿਆਰੇ। ਧਰਤੀ ਲਿਸ਼ਕੀ ਲਿਸ਼ਕੇ ਅੰਬਰ ਲਿਸ਼ਕੀਆਂ ਚਾਰ ਦਿਸ਼ਾਵਾਂ, ਤੇਰੀ ਤੀਜੀ ਅੱਖ ਨਿਹਾਲੀ ਨਹੀਂ ਪਛਾਣੀਆਂ ਰਾਵਾਂ, ਪੁੱਜਦੇ ਨਹੀਂ ਕਦੇ ਮੰਜ਼ਿਲ ਤੇ ਲੋੜੇ ਜਿਨ੍ਹਾਂ ਸਹਾਰੇ। ਠਰੀਆਂ ਠਰੀਆਂ ਤੇਰੀਆਂ ਸੋਚਾਂ ਨੀਵੇਂ ਲੈਣ ਹੁਲਾਰੇ, ਆ ਮੈਂ ਤੇਰੀ ਝੋਲੀ ਪਾਵਾਂ ਅੱਜ ਭਖਦੇ ਅੰਗਿਆਰੇ। ਰੇਸ਼ਮ ਵਰਗੇ ਤਨ ਕਲੀਆਂ ਦੇ ਕਿਸਨੇ ਅੱਜ ਵਲੂੰਦੇ, ਜੀਬ ਕਿਉਂ ਤੇਰੀ ਅਡੋਲ ਖਲੋਤੀ, ਬੋਲ ਤੇਰੇ ਕਿਉਂ ਗੂੰਗੇ। ਜੇ ਤੂੰ ਲਾਵੇਂ ਹੇਕ ਵੇ ਅੜਿਆ ਲੋਕੀ ਭਰਨ ਹੁੰਗਾਰੇ। ਠਰੀਆਂ ਠਰੀਆਂ ਤੇਰੀਆਂ ਸੋਚਾਂ ਨੀਵੇਂ ਲੈਣ ਹੁਲਾਰੇ, ਆ ਮੈਂ ਤੇਰੀ ਝੋਲੀ ਪਾਵਾਂ ਅੱਜ ਭਖਦੇ ਅੰਗਿਆਰੇ। ਸੱਪ ਨੂੰ ਕੀਲਣ ਲਈ ਪਰਦੇਸੀ ਆਏ ਚਤੁਰ ਮਦਾਰੀ, ਰਹਿ ਗਈ ਤੇਰੇ ਮਾਰਨ ਦੇ ਲਈ ਉੱਚੀ ਡਾਂਗ ਉਲਾਰੀ। ਵਰਮੀ ਦੇ ਵਿੱਚੋਂ ਸੁਣਦੇ ਨੇ ਅੱਜ ਪੁਰ ਖੌਫ ਫੁੰਕਾਰੇ। ਠਰੀਆਂ ਠਰੀਆਂ ਤੇਰੀਆਂ ਸੋਚਾਂ ਨੀਵੇਂ ਲੈਣ ਹੁਲਾਰੇ, ਆ ਮੈਂ ਤੇਰੀ ਝੋਲੀ ਪਾਵਾਂ ਅੱਜ ਭਖਦੇ ਅੰਗਿਆਰੇ। ਧੁੰਦ ਪਈ ਤੋਂ ਆਪਣੇ ਚਿਹਰੇ ਜਾਂਦੇ ਨਹੀਂ ਪਛਾਣੇ, ਸੂਰਜ ਦੀਆਂ ਕਿਰਨਾਂ ਤੋਂ ਡਰ ਕੇ ਕਦ ਤੱਕ ਵਕਤ ਲੰਘਾਣੇ। ਬੱਦਲਾਂ ਦੇ ਉੱਪਰੋਂ ਦੀ ਕੋਈ ਸਾਨੂੰ ਵਾਜਾਂ ਮਾਰੇ। ਠਰੀਆਂ ਠਰੀਆਂ ਤੇਰੀਆਂ ਸੋਚਾਂ ਨੀਵੇਂ ਲੈਣ ਹੁਲਾਰੇ, ਆ ਮੈਂ ਤੇਰੀ ਝੋਲੀ ਪਾਵਾਂ ਅੱਜ ਭਖਦੇ ਅੰਗਿਆਰੇ। ਠੰਡੀਆਂ ਖੁਸ਼ਕ ਹਵਾਵਾਂ ਅੰਦਰ ਛੁਪੀ ਅੱਤ ਦੀ ਗਰਮੀ, ਸਾਡੇ ਹੱਡ ਵੀ ਗਾਲ ਨਾ ਸਕੀ ਮੌਸਮ ਦੀ ਹੱਠ ਧਰਮੀ। ਕਮਰੇ ਦੀ ਠੰਡ ਤਨ ਦੀ ਰੱਤ ਨੂੰ ਕਦ ਤੱਕ ਏਦਾਂ ਠਾਰੇ। ਠਰੀਆਂ ਠਰੀਆਂ ਤੇਰੀਆਂ ਸੋਚਾਂ ਨੀਵੇਂ ਲੈਣ ਹੁਲਾਰੇ, ਆ ਮੈਂ ਤੇਰੀ ਝੋਲੀ ਪਾਵਾਂ ਅੱਜ ਭਖਦੇ ਅੰਗਿਆਰੇ। ਧੰਨਵਾਦ। ਕਵਿਤਾ ਦਾ ਸਿਰਲੇਖ ਹੈ ਸੁਣ ਯਾਰ ਹਮਾਰੇ ਸੱਜਣਾ। ਸੁਣ ਯਾਰ ਹਮਾਰੇ ਸੱਜਣਾ, ਸਾਡੀ ਗਾਥਾ ਨਾਲ ਖਿਆਲ ਵੀ ਸਾਡੇ ਅੰਬਰੀ ਛੂਹੀਆਂ ਫਿਰ ਗਈਆਂ, ਸਾਨੂੰ ਇੱਕ ਜੋਤੀ ਦੀ ਭਾਲ ਵੇ। ਸਾਡੇ ਅੰਬਰੀ ਛਾਈਆਂ ਫਿਰ ਗਈਆਂ, ਸਾਨੂੰ ਇੱਕ ਜੋਤੀ ਦੀ ਭਾਲ ਵੇ। ਲੋਕ ਸੂਰਜ ਸੂਰਜ ਕੂਕਦੇ, ਸਾਨੂੰ ਕਿਰਨਾਂ ਅਤੇ ਸੰਤੋਖ ਵੇ। ਸਾਡੇ ਅੰਦਰ ਮਾਰਨ ਝਾਤੀਆਂ ਅਤੇ ਲੈਣ ਗਵਾਂ ਨੂੰ ਘੋਖ ਵੇ। ਚਾਵਾਂ 'ਤੇ ਡਿੱਗੀਆਂ ਬਿਜਲੀਆਂ ਅਸੀਂ ਭਰੀ ਨਾ ਕੋਈ ਆਵੇ, ਸਾਡੇ ਵਹਿੰਦੇ ਵਹਿੰਦੇ ਹੋ ਰਿਹਾ ਕੁੱਲ ਆਲਮ ਇਹ ਸੁਆਵੇ। ਹੈ ਲਾਲੀ ਚੂਸੀ ਜਾ ਰਹੀ ਅਤੇ ਚਿੱਟਾ ਹੋਇਆ ਖੂਨ ਵੇ, ਕੋਈ ਸਿਰ ਲੇਖ ਨਹੀਂ ਲੱਭਦਾ ਕਿਵੇਂ ਗੰਧਲ ਗਿਆ ਮਜ਼ਮੂਨ ਵੇ। ਹੈ ਪਰਬਤਾਂ ਉੱਤੇ ਪੈ ਰਹੀ ਉੱਡ ਉੱਡ ਹੇਠੋਂ ਖੇ ਵੇ, ਅੱਜ ਦਿਲ ਦੇ ਮਹਿਲ ਰੰਗੀਲੜੇ ਬਣਦੇ ਜਾਂਦੇ ਥੇ ਵੇ। ਮਾਰੂ ਥਲ ਵਿੱਚ ਸੱਸੀਆਂ ਭੁੱਜ ਭੁੱਜ ਹੋਈਆਂ ਕਬਾਬ ਵੇ, ਨਾ ਸੁਣਦਾ ਕੋਈ ਸਵਾਲ ਵੇ ਨਾ ਦਿੰਦਾ ਕੋਈ ਜਵਾਬ ਵੇ। ਕੋਈ ਪੁੱਛੇ ਇਸ ਲੁਕਮਾਨ ਨੂੰ ਤੈਨੂੰ ਲੱਗਾ ਕਿਹੜਾ ਰੋਗ ਵੇ, ਕੋਈ ਕਵਿਤ ਪਾਪ ਨਾ ਬੀਜਿਆ ਕੋਈ ਕਥਿਤ ਕਾਪ ਪਾਪ ਨਾ ਬੀਜਿਆ, ਕਿਹੜੇ ਕਰਮਾਂ ਦੇ ਸੰਜੋਗ ਵੇ। ਕੋਈ ਪੁੱਛੇ ਇਸ ਲੁਕਮਾਨ ਨੂੰ ਤੈਨੂੰ ਲੱਗਾ ਕਿਹੜਾ ਰੋਗ ਵੇ, ਕੋਈ ਕਥਿਤ ਪਾਪ ਨਾ ਬੀਜਿਆ ਕਿਹੜੇ ਕਰਮਾਂ ਦੇ ਸੰਜੋਗ ਵੇ। ਅੱਜ ਪੌਣ ਸੰਦੇਸ਼ੇ ਦੇ ਰਹੀ ਕੋਈ ਸੁਣਦਾ ਸੁਣ ਨਹੀਂ ਹਾਰ ਵੇ, ਜੋ ਨਾਲ ਕਦਮ ਨਾ ਮੇਲਦਾ ਉਹ ਪਿੱਛੇ ਵਰੇ ਹਜ਼ਾਰ ਵੇ। ਹੈ ਬੇਲਿਆਂ ਵਿੱਚੋਂ ਆ ਰਹੀ ਵੰਜਲੀ ਦੀ ਮਿੱਠੀ ਹੇਕ ਵੇ, ਸਨ ਜਿਹੜੇ ਦਿਲੀ ਮੁਹੱਬਤਾਂ ਉਹੀ ਦਿਲ ਹੋਏ ਛੇਕ ਵੇ। ਕੋਈ ਡਰ ਲਏ
ਕੋਈ ਭਰ ਲੈ ਇਸ ਚੋਂ ਚੂਲੀਆਂ ਇਹ ਨਦੀ ਵਗੇਂਦੀ ਕੂਲ ਵੇ ਜਿਸ ਸੀਸ ਤਲੀ 'ਤੇ ਰੱਖਿਆ ਇਸ ਦਰ 'ਤੇ ਹੋਏ ਕਬੂਲ ਵੇ ਇਹ ਆਹਾਂ ਹੌਕੇ ਸਿਸਕੀਆਂ ਮੈਨੂੰ ਨਫ਼ਰਤ ਇਹਨਾਂ ਨਾਲ ਵੇ ਜਿਸ ਮਨ ਮਰਨੇ ਕਾ ਚਾਉ ਹੈ ਉਹ ਲਹਿੰਦਾ ਸੱਜਣ ਭਾਲ ਵੇ ਅੱਜ ਸੁਣ ਲਓ ਕਲਮਾਂ ਵਾਲਿਓ ਤੁਹਾਡੇ ਹੱਥ ਵਿੱਚ ਉਹ ਹਥਿਆਰ ਵੇ ਜੋ ਦਿੰਦੇ ਜੀਵਨ ਵਿਸ਼ਵ ਨੂੰ ਅਤੇ ਦੁਖੀਆਂ ਦਾ ਗਮ ਖਾਰ ਵੇ ਇਹਦੀ ਸ਼ਕਤੀ ਬੜੀ ਮਹਾਨ ਵੇ ਇਹਦੀ ਸ਼ਕਤੀ ਬੜੀ ਕਮਾਲ ਵੇ ਇਸ ਹਨੇਰੀ ਦੁਨੀਆ ਵਾਸਤੇ ਇਹ ਚਮਕੇ ਵਾਂਗ ਮਿਸ਼ਾਲ ਵੇ ਅੱਜ ਕਸਮਾਂ ਖਾਓ ਸਾਥੀਓ ਅਸੀਂ ਦੇਣੀ ਧਰਤ ਸ਼ਿੰਗਾਰ ਵੇ ਨੇ ਸ਼ਾਹ ਹੁਣ ਬਣਨੇ ਦਿਲਾਂ ਦੇ ਇਹਦੇ ਰਾਣੀ ਸਿਰਜਣ ਹਾਰ ਵੇ ਇੱਕ ਏਕੇ ਦੇ ਬਿਨ ਜਾਪੀਆਂ ਸਭ ਗੱਲਾਂ ਬੇਦਸਤੂਰ ਵੇ ਮੋਢੇ ਨਾਲ ਮੋਢਾ ਜੋੜ ਕੇ ਟੁਰੋ ਮੰਜ਼ਿਲ ਮਿਲੋ ਜ਼ਰੂਰ ਵੇ ਇੱਕ ਏਕੇ ਦੇ ਬਿਨ ਜਾਪੀਆਂ ਸਭ ਗੱਲਾਂ ਬੇਦਸਤੂਰ ਵੇ ਮੋਢੇ ਨਾਲ ਮੋਢਾ ਜੋੜ ਕੇ ਟੁਰੋ ਮੰਜ਼ਿਲ ਮਿਲੋ ਜ਼ਰੂਰ ਵੇ ਮੰਜ਼ਿਲ ਮਿਲੋ ਜ਼ਰੂਰ ਵੇ ਧੰਨਵਾਦ ਗੀਤ ਗੀਤੋ ਵੇ ਮੇਰੇ ਸੁਪਨੇ ਖਿੰਡੇ ਮੇਰੀ ਸੋਚ ਗੁਆਚੀ ਮਾਰੂ ਥਲ ਵਿੱਚ ਪੈੜਾਂ ਦਿਸਣ ਉਹ ਵੀ ਰੇਤ 'ਤੇ ਪੈੜਾਂ ਬਿਰਹੋਂ ਪੁੱਜੀ ਕੁਝ ਨਹੀਂ ਦਿਸਦਾ ਨਾ ਪੁੰਨੂ ਨਾ ਡਾਚੀ ਗੀਤੋ ਵੇ ਮੇਰੇ ਸੁਪਨੇ ਖਿੰਡੇ ਮੇਰੀ ਸੋਚ ਗੁਆਚੀ ਸਾਹਾਂ ਦੇ ਵਿੱਚ ਨਫ਼ਰਤ ਪਲਦੀ ਬੋਲਾਂ ਵਿੱਚ ਕੁੜੱਤਣ ਕਿਸ ਦਰ ਪਿਆਰ ਦੀ ਝੋਲੀ ਅੱਡਾ ਦੁਨੀਆ ਇੱਕ ਚੁਆਤੀ ਗੀਤੋ ਵੇ ਮੇਰੇ ਸੁਪਨੇ ਖਿੰਡੇ ਮੇਰੀ ਸੋਚ ਗੁਆਚੀ ਇੱਕ ਪਾਸੇ ਇਹ ਮਾਰੂ ਰੋਕੇਟ ਇੱਕ ਪਾਸੇ ਚੰਨ ਗਿਰਦ ਉਡਾਰੀ ਇੱਕ ਪਾਸੇ ਹੈ ਮੌਤ ਵਡੇਂਦੀ ਇੱਕ ਪਾਸੇ ਰਿਹਾ ਭਾਲ ਹਯਾਤੀ ਗੀਤੋ ਵੇ ਮੇਰੇ ਸੁਪਨੇ ਖਿੰਡੇ ਮੇਰੀ ਸੋਚ ਗੁਆਚੀ ਲੋਕਾਂ ਦੇ ਜ਼ਖਮਾਂ 'ਤੇ ਮਰਹਮ ਨਸ਼ਤਰ ਦੇ ਨਾਲ ਧਰਨੀ ਵਾਹ ਵੈਦਾਂ ਨੇ ਨਬਜ਼ ਪਛਾਣੀ ਵਾਹ ਲੋਕਾਂ ਦੀ ਫਿਤਰਤ ਜਾਚੀ ਗੀਤੋ ਵੇ ਮੇਰੇ ਸੁਪਨੇ ਖਿੰਡੇ ਮੇਰੀ ਸੋਚ ਗੁਆਚੀ ਇੱਕ ਦਾਣਾ ਜੀਵਨ ਤੋਂ ਮਹਿੰਗਾ ਇੱਕ ਦਾਣਾ ਕੋਠੇ ਵਿੱਚ ਸੜਦਾ ਇੱਕ ਦਾਣਾ ਜੀਵਨ ਤੋਂ ਮਹਿੰਗਾ ਇੱਕ ਦਾਣਾ ਕੋਠੇ ਵਿੱਚ ਸੜਦਾ ਵੰਡਾਂ ਦੀ ਗੱਲ ਕੌੜੀ ਲੱਗਦੀ ਉਹ ਕਾਫਿਰ ਜਿਸਨੇ ਵੀ ਆਖੀ ਗੀਤੋ ਵੇ ਮੇਰੇ ਸੁਪਨੇ ਖਿੰਡੇ ਮੇਰੀ ਸੋਚ ਗੁਆਚੀ ਐ ਗੀਤੋ ਮੇਰੀ ਸੋਚ ਦੇ ਜਾਇਓ ਕਦੇ ਸੱਚ ਨੂੰ ਪਿੱਠ ਨਹੀਂ ਦੇਣੀ ਕਦੇ ਝੂਠ ਨੂੰ ਦਾਦ ਨਹੀਂ ਦੇਣੀ ਭਰਨੀ ਹੱਕ ਸੱਚ ਦੀ ਸਾਖੀ ਗੀਤੋ ਵੇ ਮੇਰੇ ਸੁਪਨੇ ਖਿੰਡੇ ਮੇਰੀ ਸੋਚ ਗੁਆਚੀ ਗੀਤੋ ਵੇ ਮੇਰੇ ਸੁਪਨੇ ਖਿੰਡੇ ਮੇਰੀ ਸੋਚ ਗੁਆਚੀ ਧੰਨਵਾਦ ਕਵਿਤਾ ਦਾ ਸਿਰਲੇਖ ਹੈ ਕਿਉਂ ਮੈਂ ਗੀਤ ਨਾ ਲਿਖਾਂ ਕਿਉਂ ਮੈਂ ਗੀਤ ਨਾ ਲਿਖਾਂ ਕਿਉਂ ਮੈਂ ਗੀਤ ਨਾ ਗਾਵਾਂ ਕਿਉਂ ਮੈਂ ਗੀਤ ਨਾ ਲਿਖਾਂ ਕਿਉਂ ਮੈਂ ਗੀਤ ਨਾ ਗਾਵਾਂ ਮੇਰੇ ਖਿਆਲਾਂ 'ਚ ਮੱਚਦੀ ਹੈ ਜਵਾਲਾ ਬੁੱਝ ਨਹੀਂ ਸਕਦੀ ਮੇਰੇ ਸੀਨੇ 'ਚ ਉੱਠਦੇ ਨੇ ਜੋ ਭਾਂਬੜ ਰੁਕ ਨਹੀਂ ਸਕਦੇ ਮੇਰੇ ਗੀਤਾਂ ਦੀ ਧੜਕਣ ਤਾਂ ਲੋਕਾਂ ਦੇ ਦਿਲਾਂ ਦੀਆਂ ਧੜਕਣਾਂ ਨਾਲ ਮੇਚ ਖਾਂਦੀ ਹੈ ਉਹਨਾਂ ਨਾਲ ਇੱਕ ਹੋ ਜਾਂਦੀ ਹੈ ਕਿਉਂ ਮੈਂ ਗੀਤ ਨਾ ਲਿਖਾਂ ਮੈਂ ਸੌਂ ਕੇ ਨੰਗੀ ਸੜਕ ਉੱਤੇ ਮਹਿਲਾਂ ਦੀ ਗਾਥਾ ਨਹੀਂ ਗਾਉਣੀ ਮੈਂ ਸੌਂ ਕੇ ਨੰਗੀ ਸੜਕ ਉੱਤੇ ਮਹਿਲਾਂ ਦੀ ਗਾਥਾ ਨਹੀਂ ਗਾਉਣੀ ਗੂੰਗੇ ਬੋਲ ਲੈ ਕੇ ਪੰਛੀਆਂ ਦਾ ਚਹਿਚਹਾਣਾ ਕਿੰਜ ਚਿੱਤਰਾਂਗਾ ਭੁੱਖੇ ਪੇਟ ਲੱਗਦੀ ਖੇਤੀ ਲਹਿ ਲਹਾਉਂਦੀ
ਕੜਬ ਦੇ ਟਾਂਡੇ ਕਿਸੇ ਦੀ ਖੁਸ਼ੀ ਖਾਤਰ ਜ਼ਮੀਰ ਦਾ ਸੌਦਾ ਕਿਵੇਂ ਕਰ ਲਾਂ ਮੈਂ ਸੱਚ ਦੇ ਗੀਤ ਗਾਉਣੇ ਨੇ ਕਿਉਂ ਮੈਂ ਗੀਤ ਨਾ ਲਿਖਾਂ ਮੇਰੀ ਕਲਮ ਸੂਰਜ ਹੈ ਮੈਂ ਇਸਦੀ ਰੌਸ਼ਨੀ ਵਿੱਚ ਸੇਧ ਉੱਤੇ ਤੁਰਦਿਆਂ ਜਾਣਾ ਹੈ ਮੇਰੀ ਕਲਮ ਸੂਰਜ ਹੈ ਮੈਂ ਇਸਦੀ ਰੌਸ਼ਨੀ ਵਿੱਚ ਸੇਧ ਉੱਤੇ ਤੁਰਦਿਆਂ ਜਾਣਾ ਹੈ ਚਟਾਨਾਂ ਨੂੰ ਪਹਾੜਾਂ ਨੂੰ ਦਰਿਆਵਾਂ ਨੂੰ ਸਾਗਰ ਨੂੰ ਹੈ ਲੰਘਣਾ ਚੀਰ ਕੇ ਵਿੱਚੋਂ ਮੇਰੀ ਤੋਰ ਦੇ ਵਿੱਚ ਲੋੜਿਆਂ ਦੀ ਅੱਜ ਰਵਾਨੀ ਹੈ ਮੈਂ ਜਾਣਦਾ ਇਹਨਾਂ ਰਾਹਾਂ 'ਤੇ ਲੰਘੇ ਕਾਫਲੇ ਪਰਤੇ ਨਹੀਂ ਹਾਲੇ ਅਗਾਹਾਂ ਵਧਣ ਵਾਲੇ ਕਦੇ ਵੀ ਪਿਛਾਹਾਂ ਨਹੀਂ ਮੁੜਦੇ ਵੱਧਦੇ ਕਾਰਵਾਂ ਦੇ ਅੱਜ ਕਿਉਂ ਮੈਂ ਗੀਤ ਨਾ ਲਿਖਾਂ ਵੱਧਦੇ ਕਾਰਵਾਂ ਦੇ ਅੱਜ ਕਿਉਂ ਮੈਂ ਗੀਤ ਨਾ ਲਿਖਾਂ ਮੇਰੇ ਨਾਲ ਕੋਈ ਹੈ ਜਾਂ ਨਹੀਂ ਹੈ ਫਰਕ ਕੀ ਪੈਣਾ ਮੇਰੇ ਨਾਲ ਕੋਈ ਹੈ ਜਾਂ ਨਹੀਂ ਹੈ ਫਰਕ ਕੀ ਪੈਣਾ ਮੈਨੂੰ ਆਪ ਲੋਕਾਂ ਮਾਰ ਕੇ ਅਤੇ ਵਾਜ ਪੁੱਛਣਾ ਹੈ ਉਹ ਰਾਹੀ ਤੇਰੇ ਸਾਹਾਂ 'ਚੋਂ ਸਾਨੂੰ ਮਹਿਕ ਆਉਂਦੀ ਹੈ ਸਾਡੇ ਮੁੜਕੇ ਦੀ ਤੇਰੇ ਗੀਤਾਂ 'ਚੋਂ ਸਾਨੂੰ ਹੈ ਭੁਲੇਖਾ ਪੈ ਰਿਹਾ ਸਾਡੇ ਹੀ ਬੋਲਾਂ ਦਾ ਤੇਰੀ ਹੇਕ ਸਾਡੀ ਸਾਡੇ ਜੋਸ਼ ਨੂੰ ਵੰਗਾਰ ਦੀ ਲੱਗਦੀ ਤੇਰੇ ਸ਼ਬਦ ਸਾਡੇ ਖੂਨ ਵਿੱਚ ਪ੍ਰਵੇਸ਼ ਕਰ ਗਏ ਹਨ ਨਾ ਜਾ ਦੂਰ ਸਾਥੋਂ ਅਸੀਂ ਤੇਰੇ ਸੰਗ ਟੁਰਨਾ ਹੈ ਤੇਰੇ ਸੰਗ ਖੜਨਾ ਹੈ ਅਤੇ ਤੇਰੇ ਸੰਗ ਮਰਨਾ ਹੈ ਅਤੇ ਹੁਣ ਮੈਂ ਗੀਤ ਲਿਖ ਸਕਦਾ ਕਿਉਂ ਮੈਂ ਗੀਤ ਨਾ ਲਿਖਾਂ ਹੁਣ ਮੈਂ ਗੀਤ ਲਿਖ ਸਕਦਾ ਅਤੇ ਕਿਉਂ ਮੈਂ ਗੀਤ ਨਾ ਲਿਖਾਂ ਧੰਨਵਾਦ ਕਵਿਤਾ ਦਾ ਸਿਰਲੇਖ ਹੈ ਮੇਰੇ ਦੋਸਤੋ ਇਹ ਕਿਹੀ ਰੁਤਾਈ ਮੇਰੇ ਦੋਸਤੋ ਕੁੱਲ ਧਰਤੀ ਕੁਮਲਾਈ ਮੇਰੇ ਦੋਸਤੋ ਬਾਗਾਂ ਦੇ ਰਖਵਾਲੇ ਇੱਥੇ ਫੁੱਲ ਦੀ ਸੰਘੀ ਘੁੱਟਣ ਰਹਿਬਰ ਜਾਂਦੇ ਰਾਈਆਂ ਤਾਈਂ ਘੇਰ ਘੇਰ ਕੇ ਲੁੱਟਣ ਇੱਥੋਂ ਦੀ ਹਰ ਪੌਣ ਦੇ ਅੰਦਰ ਹਵਸਾਂ ਦੀ ਗਰਮਾਈ ਮੇਰੇ ਦੋਸਤੋ ਇਹ ਕਿਹੀ ਰੁਤਾਈ ਮੇਰੇ ਦੋਸਤੋ ਹਰ ਥਾਂ ਹੌਕਿਆਂ ਦੀ ਤ੍ਰੇੜਾਂ ਗਮ ਪੇਪੜੀ ਉੱਠੀ ਹੁੰਦਾ ਨਹੀਂ ਵਸਲਾਂ ਦਾ ਪਾਣੀ ਮਹਿਰਮ ਬਦਲੀ ਰੁੱਠੀ ਪਲਕਾਂ ਦੇ ਕਈ ਸਾਗਰ ਪਲਮਣ ਫਿਰ ਵੀ ਜਿੰਦ ਤਿਰਹਾਈ ਮੇਰੇ ਦੋਸਤੋ ਇਹ ਕਿਹੀ ਰੁਤਾਈ ਮੇਰੇ ਦੋਸਤੋ ਯਾਦਾਂ ਦੇ ਅਸਮਾਨੋਂ ਸੂਰਜ ਬਿਰਹਾ ਅੱਗ ਵਰਸਾਵੇ ਤਨ ਨੂੰ ਲੱਗੇ ਰੋਗ ਵਲੜੇ ਕੌਣ ਤਬੀਬ ਹਟਾਵੇ ਅੱਜ ਹੱਡਾਂ ਦੀ ਸ਼ਕਤੀ ਸਾਰੀ ਗਰਜ਼ਾਂ ਚੂਸ ਮੁਕਾਈ ਮੇਰੇ ਦੋਸਤੋ ਇਹ ਕਿਹੀ ਰੁਤਾਈ ਮੇਰੇ ਦੋਸਤੋ ਖੂਨ ਖੂਨ ਦਾ ਵੈਰੀਏ ਅਤੇ ਕੀ ਲੱਗੇ ਹਮਸਾਇਆ ਖੂਨ ਖੂਨ ਦਾ ਵੈਰੀਏ ਅਤੇ ਕੀ ਲੱਗੇ ਹਮਸਾਇਆ ਹਰ ਇੱਕ ਸ਼ਰ੍ਹਾਂ ਇਹ ਹੱਕ ਸਮਝਦੀ ਖਾਣਾ ਹੱਕ ਪਰਾਇਆ ਅੱਜ ਮਿਲਣੀ ਦੇ ਵਿਹੜੇ ਆ ਕੇ ਯਾਰ ਚੁਆਤੀ ਲਾਈ ਮੇਰੇ ਦੋਸਤੋ ਇਹ ਕਿਹੀ ਰੁਤਾਈ ਮੇਰੇ ਦੋਸਤੋ ਸਾਹਾਂ ਦਾ ਮੁੱਲ ਧਾਰਨ ਉਹੀ ਦਮ ਜਿਨ੍ਹਾਂ ਦੇ ਪੱਲੇ ਸਾਹਾਂ ਦਾ ਮੁੱਲ ਧਾਰਨ ਉਹੀ ਦਮ ਜਿਨ੍ਹਾਂ ਦੇ ਪੱਲੇ ਆਸ਼ਕ ਢੇਰੀ ਢਾ ਕੇ ਬੈਠੇ ਹੁਣ ਕੋਈ ਵੱਸ ਨਾ ਚੱਲੇ ਦਿੱਤਿਆਂ ਜਾਨ ਨਹੀਂ ਬਣਦਾ ਸੌਦਾ ਅੰਤਾਂ ਦੀ ਮਹਿੰਗਾਈ ਮੇਰੇ ਦੋਸਤੋ ਇਹ ਕਿਹੀ ਰੁਤਾਈ ਮੇਰੇ ਦੋਸਤੋ ਪੰਛੀ ਚਹਿਕਣ ਫੁੱਲ ਵੀ ਟਹਿਕਣ ਫਿਰ ਵੀ ਦਿਸੇ ਉਦਾਸੀ ਪੰਛੀ ਚਹਿਕਣ ਫੁੱਲ ਵੀ ਟਹਿਕਣ ਫਿਰ ਵੀ ਦਿਸੇ ਉਦਾਸੀ ਗਿਣਤੀ ਦੇ ਕੁਝ ਬੰਦਿਆਂ ਹਿੱਸੇ ਆਈ ਸਾਰੀ ਹਾਸੀ ਕੌਣ ਸੁਣੇ ਜੇ ਪਿੰਜਰੇ ਪੰਛੀ ਪਾਵੇ ਹਾਲ ਦੁਹਾਈ ਮੇਰੇ ਦੋਸਤੋ ਇਹ ਕਿਹੀ ਰੁਤਾਈ ਮੇਰੇ ਦੋਸਤੋ ਜੰਮਿਆ ਨਹੀਂ ਜੋ ਇਸ ਸਮੇਂ ਦੀ ਤੋਰ ਨੂੰ ਰੋਕਾਂ ਪਾਵੇ ਜੰਮਿਆ ਨਹੀਂ ਜੋ ਇਸ ਸਮੇਂ ਦੀ ਤੋਰ ਨੂੰ ਰੋਕਾਂ ਪਾਵੇ ਬਦਲੇ ਹਰ ਇੱਕ ਰੁੱਤ ਸੁਨੇਹੜਾ ਫਿਰ ਕੋਈ ਨਵਾਂ ਲਿਆਵੇ
ਬੈਠੇ ਹੋਏ ਆ ਇਸ ਸਹਾਰੇ ਹੁਣ ਤੱਕ ਆਸ ਲਗਾਈ ਮੇਰੇ ਦੋਸਤੋ ਇੱਕ ਹੀ ਰੁੱਤ ਆਈ ਮੇਰੇ ਦੋਸਤੋ ਕੁੱਲ ਧਰਤੀ ਕੁਮਲਾਈ ਮੇਰੇ ਦੋਸਤੋ ਧੰਨਵਾਦ ਕਵਿਤਾ ਹੈ ਲੋਕਾਂ ਵੇ ਮੈਂ ਹੱਸ ਹੱਸ ਦਰਦ ਹੰਡਾਵਾਂ ਪੀੜਾਂ ਮੇਰੀਆਂ ਮਹਿਰਮ ਹੋਈਆਂ ਦੁੱਖ ਬਣੇ ਨੇ ਸਾਥੀ ਪੀੜਾਂ ਮੇਰੀਆਂ ਮਹਿਰਮ ਹੋਈਆਂ ਦੁੱਖ ਬਣੇ ਨੇ ਸਾਥੀ ਮੇਰੇ ਸਾਹਾਂ ਦੇ ਵਿੱਚ ਤੇਰੀ ਸੱਜਰੀ ਯਾਦ ਗੁਆਚੀ ਕਿਤ ਵੱਲ ਵੇਖਾਂ ਕਿਸ ਤੋਂ ਪੁੱਛਾਂ ਕੌਣ ਦਿਸ਼ਾ ਵੱਲ ਜਾਵਾਂ ਲੋਕਾਂ ਵੇ ਮੈਂ ਹੱਸ ਹੱਸ ਦਰਦ ਹੰਡਾਵਾਂ ਜੀਵਨ ਦੇ ਲਈ ਪਲ ਪਲ ਜੂਝਾਂ ਜੂਝਣ ਦਾ ਨਾਂ ਜੀਵਨ ਜੀਵਨ ਦੇ ਲਈ ਪਲ ਪਲ ਜੂਝਾਂ ਜੂਝਣ ਦਾ ਨਾਂ ਜੀਵਨ ਆਲਸ ਮਾਰੇ ਕਈ ਨਿਕਰਮੀ ਘੁੱਟ ਫਿਕਰਾਂ ਦੇ ਪੀਵਨ ਫੁੱਲਾਂ ਵਾਂਗ ਰਾਤ ਨੂੰ ਰੋਵਾਂ ਦਿਨ ਨੂੰ ਮਹਿਕ ਖਿੰਡਾਵਾਂ ਲੋਕਾਂ ਵੇ ਮੈਂ ਹੱਸ ਹੱਸ ਦਰਦ ਹੰਡਾਵਾਂ ਅੱਜ ਮੇਰੇ ਅੰਗਾਂ 'ਚੋਂ ਨਿਕਲਣ ਚੀਸਾਂ ਬਲਦੀਆਂ ਲਾਟਾਂ ਹੌਕਿਆਂ ਦੇ ਨਾਲ ਜਾਪੇ ਜਿੱਦਾਂ ਅੰਬਰ ਕੁੱਲ ਤੋਂ ਅੱਖਾਂ ਮੂੰਹ ਨਿਰਸ਼ਬਦ ਨਾ ਅੱਖੀਆਂ ਬੋਲਣ ਚਿਹਰਾ ਨਾ ਮੁਰਝਾਵਾਂ ਲੋਕਾਂ ਵੇ ਮੈਂ ਹੱਸ ਹੱਸ ਦਰਦ ਹੰਡਾਵਾਂ ਆਓ ਵੇ ਕੋਈ ਮੇਰੇ ਦਿਲ ਦੀ ਪੁੱਛੇ ਦਰਦ ਕਹਾਣੀ ਕਿਤ ਵਿਦ ਪਾਵਾਂ ਪੂਰਨ ਹੋਵੇ ਮੇਰੀ ਰੀਝ ਨਿਮਾਣੀ ਦਰਦ ਦਿਲਾਂ ਦੇ ਸਮਝਣ ਵਾਲਾ ਹੋਵੇ ਕੋਈ ਸੁਣਾਵਾਂ ਲੋਕਾਂ ਵੇ ਮੈਂ ਹੱਸ ਹੱਸ ਦਰਦ ਹੰਡਾਵਾਂ ਲੋਕਾਂ ਵੇ ਮੈਂ ਹੱਸ ਹੱਸ ਦਰਦ ਹੰਡਾਵਾਂ ਧੰਨਵਾਦ ਕਵਿਤਾ ਦਾ ਸਿਰਲੇਖ ਹੈ ਸੁੱਖ ਹੋਵੇ ਦਿਨ ਰਾਤ ਨਵੇਂ ਸਾਲ ਤੈਨੂੰ ਜੀ ਆਇਆ ਪਾ ਝੋਲੀ ਇੱਕ ਦਾਤ ਨਵੇਂ ਸਾਲ ਤੈਨੂੰ ਜੀ ਆਇਆ ਪਾ ਝੋਲੀ ਇੱਕ ਦਾਤ ਚੌਂ ਤਰਫੋਂ ਵਾਰ ਠੰਡੀ ਆਵੇ ਸੁੱਖ ਹੋਵੇ ਦਿਨ ਰਾਤ ਨੰਨੇ ਬੋਟਾਂ 'ਤੇ ਨਾ ਝਪਟੇ ਦਿਨ ਦੀ ਵੀ ਕੋਈ ਬਾਜ਼ ਖੰਭੀ ਡੋਰੇ ਪਾ ਕੇ ਕੋਈ ਮਿੱਥੇ ਨਾ ਪਰਵਾਜ਼ ਝਾੜ ਦਵੇ ਗਮੀਆਂ ਦਾ ਧੂੜਾ ਖੁਸ਼ੀਆਂ ਦੀ ਬਰਸਾਤ ਸੁੱਖ ਹੋਵੇ ਦਿਨ ਰਾਤ ਕਲੀਆਂ ਨਾ ਅੱਧ ਖਿੜੀਆਂ ਟੁੱਟਣ ਮਹਿਕ ਕੋਈ ਨਾ ਰੋਕੇ ਤਨ ਨਾ ਹਿਜਰਾਂ ਦੇ ਵਿੱਚ ਪੁੱਜਣ ਦਿਲ ਨਾ ਹੋਵਣ ਟੋਟੇ ਡੀਕੇ ਇੱਕੋ ਸਾਹ ਹਨੇਰੇ ਤੇਰੀ ਸ਼ੁਭ ਪ੍ਰਭਾਤ ਸੁੱਖ ਹੋਵੇ ਦਿਨ ਰਾਤ ਧਰਮ ਅਤੇ ਜਾਤ ਸ਼੍ਰੇਣੀ ਅੰਦਰ ਸਾਨੂੰ ਕੋਈ ਨਾ ਵੰਡੇ ਸ਼ਾਂਤੀ ਦੇ ਰਾਹਾਂ ਵਿੱਚ ਕੋਈ ਨਾ ਖਿਡਾਵੇ ਕੰਡੇ ਅਗਨ ਸ਼ਸਤਰਾਂ ਦੀ ਦਬ ਦਈਏ ਵਿਗਿਆਨੀ ਸੌਗਾਤ ਸੁੱਖ ਹੋਵੇ ਦਿਨ ਰਾਤ ਮਿੱਟ ਜਾਣ ਕੁੱਲ ਤਰੇੜਾਂ ਪੈ ਜਾਏ ਘੁੱਟ ਕੇ ਫਿਰ ਕਿਲ ਪਕੜੀ ਮਿੱਟ ਜਾਣ ਕੁੱਲ ਤਰੇੜਾਂ ਪੈ ਜਾਏ ਘੁੱਟ ਕੇ ਫਿਰ ਗਲਵੱਕੜੀ ਇੱਕ ਦੂਜੇ ਦੀ ਰਾਖੀ ਖਾਤਰ ਬੰਨਣ ਹਿਰਦਿਓਂ ਰੱਖੜੀ ਹੋਰ ਨਾ ਖੂਨ ਮੇਰੇ 'ਤੇ ਡੋਲੋ ਧਰਤ ਕਰੇ ਵਰਲਾਪ ਸੁੱਖ ਹੋਵੇ ਦਿਨ ਰਾਤ ਝਮ ਝਮ ਕਰਕੇ ਵਗਣ ਸਾਡੀਆਂ ਪੰਜ ਨਦੀਆਂ ਦੇ ਪਾਣੀ ਦਿਸਦੇ ਰਹਿਣ ਮਾਣਦੇ ਮੌਜਾਂ ਸਾਰੇ ਮੇਲੀ ਹਾਣੀ ਗਰੇਵਾਲ ਵਿਸ਼ਵਾਸ ਸਾਡੇ ਦਾ ਕੋਈ ਕਰੇ ਨਾ ਘਾਤ ਚੌਂ ਤਰਫੋਂ ਵਾਰ ਠੰਡੀ ਆਵੇ ਸੁੱਖ ਹੋਵੇ ਦਿਨ ਰਾਤ ਚੌਂ ਤਰਫੋਂ ਵਾਰ ਠੰਡੀ ਆਵੇ ਸੁੱਖ ਹੋਵੇ ਦਿਨ ਰਾਤ ਧੰਨਵਾਦ ਕਵਿਤਾ ਹੈ ਬਣਨੀ ਕਦੇ ਅੰਗਾਰੇ ਨਵਾਂ ਸਾਲ ਇੱਕ ਨਵਾਂ ਸੁਨੇਹਾ ਲੈ ਕੇ ਜੱਗ 'ਤੇ ਆਇਆ ਤਨ 'ਤੇ ਲੱਗਾ ਪਿਛਲੇ ਸਾਲ ਦਾ ਸਾਰਾ ਘੱਟਾ ਲਾਇਆ ਸੁਪਨੇ ਨਵੇਂ ਉਲੀਕੇ ਹੋਏ ਸਾਕਾਰ ਕਰਨ ਲਈ ਤੁਰਨਾ
ਮਰਦਾਂ ਦਾ ਕੰਮ ਅੱਗੇ ਵਧਣਾ ਕਦੇ ਨਾ ਪਿੱਛੇ ਮੁੜਨਾ ਔਕੜ ਵਿੱਚੋਂ ਹਿੰਮਤ ਮਿਲਦੀ ਮਿਹਨਤ ਵਿੱਚੋਂ ਜੇਰਾ ਹਰ ਇੱਕ ਕਦਮ ਜੂਝ ਕੇ ਵਧਣਾ ਮੰਜ਼ਿਲ ਦੇ ਵੱਲ ਮੇਰਾ ਵੀਅਤਨਾਮ ਦੇ ਲੋਕਾਂ ਦੀ ਰੱਤ ਡੁੱਲੀ ਮਹਿਕਾਂ ਉੜੀਆਂ ਨਿਕਸਨ ਦੇ ਕੱਦਾਵਰ ਫੌਜੀ ਹਿੱਕ ਡਾਹ ਰੋਕਣ ਕੁੜੀਆਂ ਲੋਕ ਕਰੋੜਾਂ ਨੰਗੇ ਫਿਰਦੇ ਭੁੱਖੇ ਤੇ ਤਿਰਹਾਏ ਅਸੀਂ ਚੰਦ ਤੇ ਜੀਵਨ ਭਾਲਣ ਰੋਕਟ ਕਈ ਕਲਾਏ ਖੂਨ ਸਾਡਾ ਚੂਸ ਕੇ ਲੈ ਗਈ ਅੰਤਾਂ ਦੀ ਮਹਿੰਗਾਈ ਸਦਾ ਗਰੀਬਾਂ ਦਾ ਗਲ ਵੱਢੇ ਇਹ ਸਾਮਰਾਜ ਕਸਾਈ ਮੋਗੇ ਦੇ ਵਿੱਚ ਨਾਲ ਗੋਲੀਆਂ ਜਿਹੜੇ ਮੁੰਡੇ ਮਾਰੇ ਉਹਨਾਂ ਦੀ ਇਹ ਚੁੱਪ ਕੁਰਬਾਨੀ ਬਣਨੀ ਕਦੇ ਅੰਗਿਆਰੇ ਹੱਕ ਦੀ ਗੱਲ ਜਾਂ ਸੱਚ ਦੀ ਗੱਲ ਵੀ ਜਦ ਵੀ ਸੰਘੀ ਘੁੱਟੀ ਉਹ ਗੱਲ ਕੁਝ ਸਮੇਂ ਦੇ ਪਿੱਛੋਂ ਲਾਵਾ ਬਣ ਕੇ ਫੁੱਟੀ ਦੇਸ਼ ਮੇਰੇ ਦੀ ਵਾਗਡੋਰ ਨੂੰ ਪਕੜਨ ਵਾਲੇ ਲੋਕੋ ਇਹ ਲੋਕਾਂ ਦੀਆਂ ਮੰਗਾਂ ਬਾਰੇ ਕਦੇ ਰੱਤੀ ਤਾਂ ਸੋਚੋ ਨਵੀਂ ਸਾਲ ਆ ਤੈਨੂੰ ਆਪਣੀ ਗੋਦੀ ਵਿੱਚ ਬਹਾਵਾਂ ਆਪਣੇ ਮਨ ਦੀਆਂ ਗੱਲਾਂ ਤੇਰੇ ਕੰਨਾਂ ਦੇ ਵਿੱਚ ਪਾਵਾਂ ਹੋਰਾਂ ਸਾਲਾਂ ਵਾਂਗੂ ਯਾਰਾ ਕਿਤੇ ਨਾ ਕਰੀਂ ਤਬਾਹੀ ਮਾਨੁਖਤਾ ਦੇ ਮੱਥੇ ਉੱਤੇ ਨਾ ਤੂੰ ਮਲੀ ਸਿਆਹੀ ਦੇ ਬਲ ਤੇਰੇ ਬਾਂਕੇ ਪੁੱਤਰ ਜੂਝਣ ਨਾਲ ਬੁਲਾਵਾਂ ਆ ਮੈਂ ਤੇਰੇ ਰਾਹਾਂ ਦੇ ਵਿੱਚ ਚਾਹ ਦੇ ਫੁੱਲ ਵਿਛਾਵਾਂ ਆ ਮੈਂ ਤੇਰੇ ਰਾਹਾਂ ਦੇ ਵਿੱਚ ਚਾਹ ਦੇ ਫੁੱਲ ਵਿਛਾਵਾਂ ਧੰਨਵਾਦ ਕਵਿਤਾ ਹੈ ਉਡੀਕ ਰੀਝਾਂ ਥੱਕ ਗਈਆਂ ਪੈਂਡਿਆਂ ਨੂੰ ਮਾਰ ਮਾਰ ਕੇ ਮੇਰੀ ਜਿੰਦੜੀ ਦੇ ਬੁੱਟੜੇ ਨੂੰ ਸੋਕਾ ਖਾ ਗਿਆ ਦਰਦ ਗਿਰਜਾਂ ਵਾਂਗ ਬੈਠਾ ਕੇ ਟਾਹਣੀਆਂ 'ਤੇ ਜਾਂ ਇੱਕ ਇੱਕ ਪੱਤਾ ਸੁੱਕਾ ਬਿਰਛ ਮੁਰਝਾ ਗਿਆ ਮੇਰੇ ਆਸਾਂ ਦੇ ਤਾਂ ਤੰਦ ਸਦਾ ਟੁੱਟ ਟੁੱਟ ਜਾਣ ਮੇਰੇ ਖਿਆਲਾਂ ਦਾ ਤਰਕਲਾ ਤਾਂ ਹੋਇਆ ਹੀ ਰਿਹਾ ਮੇਰੇ ਮੇਲ ਦੀ ਪਿਆਲੀ ਜ਼ਹਿਰ ਹਿਜ਼ਰਾਂ ਨੇ ਘੋਲੀ ਅੱਲੇ ਜ਼ਖਮਾਂ 'ਤੇ ਅੱਕ ਦੁੱਧ ਚੋਇਆ ਵੀ ਗਿਆ ਵਾਛਾਂ ਅੱਡ ਕੇ ਖਲੋਤੀ ਕਾਲੀ ਰਾਤ ਡੈਣਾ ਵਾਂਗ ਕਾਲੇ ਚੋਰਾਂ ਵਾਂਗ ਲੈ ਗਈ ਨੀਂਦ ਨੂੰ ਚੁਰਾ ਕੇ ਤੇ ਸੌਣ ਬਦਲੋਟੀਆਂ 'ਚ ਸੁਪਨਿਆਂ ਦੇ ਝੁੰਡਾਏ ਅੱਖਾਂ ਖੋਲਾਂ ਨੱਸ ਜਾਣ ਅੱਖੀਆਂ ਚੁਰਾ ਕੇ ਤੇ ਹਿੱਕੜੀ 'ਤੇ ਪੌੜ ਰੱਖ ਭੱਜੇ ਨੇ ਸਮੇਂ ਦੇ ਘੋੜੇ ਕੱਖ ਕਾਨਿਆਂ ਵਾਂਗੂ ਭਰ ਕਾਲਜੇ 'ਚ ਰੁਕ ਗਏ ਇਉਂ ਅਣਹੋਣੀ ਕੀਤੀ ਮੇਰੇ ਨਾਲ ਹੋਣੀਆਂ ਨੇ ਫਿਰ ਵੀ ਦਿਹਾੜੇ ਯਾਦਾਂ ਤੇਰੀਆਂ 'ਚ ਪੁੱਗ ਗਏ ਮੇਰੇ ਦਿਲ 'ਤੇ ਸਰਾਂ 'ਚੋਂ ਮੋਤੀ ਡੁੱਲ ਡੁੱਲ ਜਾਣ ਕੋਈ ਹੰਸ ਮਨ ਸਰਾਂ ਦਾ ਜੇ ਆ ਕੇ ਚੁਗ ਲਏ ਅੱਜ ਸਬਰ ਦੇ ਸਾਗਰੀ ਤੂਫਾਨ ਆ ਗਿਆ ਪੀ ਪੀ ਡੀਕਾਂ ਲਾ ਕੇ ਮੇਰੀਆਂ ਉਡੀਕਾਂ ਜੁਗ ਗਏ ਨੈਣਾ ਨਦੀਆਂ ਦੇ ਬੰਨੇ ਤੋੜੇ ਜਾਣ ਬੁੱਝ ਕੇ ਤੇ ਹਰੀਆਂ ਹੋ ਜਾਣ ਮਤੇ ਔੜਾਂ ਪਿੱਛੋਂ ਰੱਕੜਾਂ ਖਾ ਗਏ ਨੇ ਚੋਰੇ ਪਈਆਂ ਝੁਰੜੀਆਂ ਨੇ ਚਿਹਰੇ ਉੱਤੇ ਸਿਵਿਆਂ 'ਚ ਧੁੱਖਦੇ ਨੇ ਜਿੱਦਾਂ ਹੱਡ ਲੱਕੜਾਂ ਸਿਵਿਆਂ 'ਚ ਧੁੱਖਦੇ ਨੇ ਜਿੱਦਾਂ ਹੱਡ ਲੱਕੜਾਂ ਧੰਨਵਾਦ ਕਵਿਤਾ ਦਾ ਸਿਰਲੇਖ ਹੈ ਰਾਤਾਂ ਚਾਨਣੀਆਂ ਨੀਲੇ ਨੀਲੇ ਅੰਬਰ ਵਿੱਚੋਂ ਝਰ ਝਰ ਪੈਂਦੀ ਮਧੁਰ ਚਾਨਣੀ ਨੀਲੇ ਨੀਲੇ ਅੰਬਰ ਵਿੱਚੋਂ ਝਰ ਝਰ ਪੈਂਦੀ ਮਧੁਰ ਚਾਨਣੀ ਜਿਉਂ ਬਿਰਹੋਂ ਦੇ ਹਨੇਰੇ ਅੰਦਰ ਯਾਦਾਂ ਦੀਪ ਜਗਾਏ ਡੁਬਕੂ ਡੁਬਕੂ ਕਰਦੇ ਤਾਰੇ ਜਾਗੋ ਮਿੱਟੀ ਅੰਦਰ ਪ੍ਰੇਮ ਕਹਾਣੀ ਸੁਣਦਾ ਸੁਣਦਾ ਜਿੱਦਾਂ ਕੋਈ ਉਂਗਲਾਏ ਚਿੱਟੇ ਚਿੱਟੇ ਬੱਦਲਾਂ ਤਾਈਂ ਦੇਂਦੀ ਹਵਾ ਹੁਲਾਰੇ ਚਿੱਟੇ ਚਿੱਟੇ ਬੱਦਲਾਂ ਤਾਈਂ ਦੇਂਦੀ ਹਵਾ ਹੁਲਾਰੇ ਜਿੱਦਾਂ ਕੋਈ ਮੁਟਿਆਰ ਖਲੋਤੀ ਪੱਲੂ ਨੂੰ ਲਹਿਰਾਏ ਬੱਦਲਾਂ ਉੱਪਰ ਚੰਨ ਖਲੋਤਾ ਸੁਣਦਾ ਪ੍ਰੇਮ ਹੁੰਗਾਰੇ ਪਹਿਰੇਦਾਰ ਰਾਤ ਦਾ ਜਿੱਦਾਂ ਚੀਤਾਂ ਨੂੰ ਕੰਨ ਲਾਏ ਠੰਡੀ ਠੰਡੀ ਪੌਣ ਦਾ ਬੁੱਲਾ ਮਸਤ ਰਾਗਨੀ ਛੇੜੇ ਅੰਗ ਅੰਗ ਵਿੱਚੋਂ ਟੁੰਬ ਟੁੰਬ ਕੇ ਤੇ ਸੁੱਤੀਆਂ ਕਲਾਂ ਜਗਾਏ
ਐਪਰ ਰਾਹੀ ਦੂਰ ਮੰਜ਼ਿਲ ਦਾ ਬੈਠਾ ਆਸ ਸਹਾਰੇ ਥੱਕਾ ਟੁੱਟਾ ਹਾਲੀ ਜਿੱਦਾਂ ਛਾਵੇਂ ਬਹਿ ਸਸਤਾਏ ਇੱਕ ਇੱਕ ਕਰਕੇ ਗਮ ਨਹੀਂ ਮੁੱਕਣੇ ਸੋਚਣ ਦਾ ਨਹੀਂ ਵੇਲਾ ਗਮ ਚਟੂਰੀ ਲੱਸੀ ਦੀ ਨੂੰ ਇੱਕੋ ਡੀਕ ਚੜਾਏ ਨਿਰ ਆਸ਼ਾ ਨੂੰ ਸੁੱਟਣਾ ਪੈਣਾ ਇਸ ਤਰ੍ਹਾਂ ਪਛਵਾੜੇ ਹਾਲੀ ਜਿਉਂ ਜੁੱਤੀ ਦੀ ਮਿੱਟੀ ਸੋਟੀ ਨਾਲ ਗਿਰਾਏ ਮੁੜ ਨਾ ਆਉਣ ਹਨੇਰੀਆਂ ਰਾਤਾਂ ਮੁੜ ਨਾ ਪੈਣ ਵਿਛੋੜੇ ਮੁੜ ਨਾ ਤੱਤੀ ਲੂਹ ਦਾ ਬੁੱਲਾ ਮੰਡਲ ਨੂੰ ਗਰਮਾਏ ਛਾਲਾ ਰਹਿਣ ਚਾਨਣੀਆਂ ਰਾਤਾਂ ਚਾਵਾਂ ਤਾਈਂ ਉਭਾਰਨ ਪ੍ਰੇਮ ਲਗਨ ਵਿੱਚ ਟੁਰਿਆਂ ਰਾਹੀਆਂ ਨੂੰ ਚੰਨ ਪੰਧ ਵਿਖਾਏ ਨੀਲੇ ਨੀਲੇ ਅੰਬਰ ਵਿੱਚੋਂ ਝਰ ਝਰ ਪੈਂਦੀ ਮਧੁਰ ਚਾਨੀ ਜਿਉਂ ਬਿਰਹੋਂ ਦੇ ਹਨੇਰੇ ਅੰਦਰ ਯਾਦਾਂ ਦੀਪ ਜਗਾਏ ਜਿਉਂ ਬਿਰਹੋਂ ਦੇ ਹਨੇਰੇ ਅੰਦਰ ਯਾਦਾਂ ਦੀਪ ਜਗਾਏ। ਧੰਨਵਾਦ। ਕਵਿਤਾ ਦਾ ਸਿਰਲੇਖ ਹੈ ਇੱਕ ਮੁਖੜਾ। ਇੱਕ ਮੁਖੜਾ ਲੈ ਚਾਨਣ ਜਿਸ ਤੋਂ ਪਸਰਣ ਹਰ ਥਾਂ ਲੋਆਂ ਇੱਕ ਮੁਖੜਾ ਲੈ ਚਾਨਣ ਜਿਸ ਤੋਂ ਪਸਰਣ ਹਰ ਥਾਂ ਲੋਆਂ ਸੁੱਖ ਸ਼ਾਂਤੀ ਅਤੇ ਮਧੁਰ ਮਿਲਣ ਦੀਆਂ ਆਉਂਦੀਆਂ ਨੇ ਕਨਸੋਆਂ ਇੱਕ ਮੁਖੜਾ ਮੈਂ ਵਾਰਾਂ ਜਿਸ ਤੋਂ ਲੱਖਾਂ ਸੋਣ ਸਵੇਰੇ ਉਹ ਫੁੱਲਾਂ ਨੂੰ ਵੰਡਦਾ ਸੂਖਮ ਖੇੜਾ ਅਤੇ ਖੁਸ਼ਬੂਆਂ ਇੱਕ ਮੁਖੜਾ ਹੈ ਜਿਸ ਦੀ ਲਾਲੀ ਵਾਹ ਵਿੱਚ ਲਾਲ ਖਿਲਾਰੇ ਵਿੱਚ ਖੰਡਾਂ ਬ੍ਰਹਿਮੰਡਾਂ ਦੇ ਵਿੱਚ ਦੀਪਾਂ ਮੰਡਲਾਂ ਲੋਆਂ ਇੱਕ ਮੁਖੜਾ ਜਿਸ ਦੇ ਨਕਸ਼ਾਂ 'ਚੋਂ ਨਕਸ਼ੇ ਕਈ ਉਗੜੇ ਵਨ ਦੱਸੋਏ ਕਿੰਝ ਰਾਜ ਬਣਾਵਾਂ ਦੱਸੋਏ ਕਿੰਝ ਰਾਜ ਬਣਾਵਾਂ ਕਿਸ ਥਾਂ ਜਾਏ ਲੁਕੋਵਾਂ ਇੱਕ ਮੁਖੜਾ ਜਿਹਦੇ ਨੈਣਾਂ ਵਿੱਚ ਚਮਕ ਬਿਜਲੀਆਂ ਵਾਲੀ ਨਸਿਆਂ ਦੂਰ ਹਨੇਰੇ ਤਾਈਂ ਮਿਲਣ ਨਾ ਕਿਧਰੇ ਢੋਵਾਂ ਇੱਕ ਮੁਖੜਾ ਨਹੀਂ ਮੈਨੂੰ ਜਾਪਣ ਕੋਟਾਂ ਸੰਖਾਂ ਮੁਖੜੇ ਜੋ ਮੰਜ਼ਿਲ ਵੱਲ ਵੱਧਦੇ ਜਾਂਦੇ ਲੈ ਲੈ ਉਸ ਤੋਂ ਸੋਵਾਂ ਇਸ ਮੁਖੜੇ ਦੀ ਛੋਹ ਮਿਲਣੀ ਕਿਸ ਭਾਗੀ ਭਰੇ ਦਿਹਾੜੇ ਰੀਝਾਂ ਸਧਰਾਂ ਆਸਾਂ ਦੇ ਨਾਲ ਤੇਲ ਬੂਹੇ 'ਤੇ ਚੋਆਂ ਇਸ ਮੁਖੜੇ ਦੀ ਛੋਹ ਮਿਲਣੀ ਕਿਸ ਭਾਗੀ ਭਰੇ ਦਿਹਾੜੇ ਰੀਝਾਂ ਸਧਰਾਂ ਆਸਾਂ ਦੇ ਨਾਲ ਤੇਲ ਬੂਹੇ 'ਤੇ ਚੋਆਂ। ਧੰਨਵਾਦ। ਕਵਿਤਾ ਦਾ ਸਿਰਲੇਖ ਹੈ ਕਿਤ ਵੱਲ ਮੋੜ ਮੁਹਾਰਾ ਤੁਰਿਆ। ਰਾਤ ਹਨੇਰੀ ਡਰ ਪਿਆ ਲੱਗਦਾ ਯਾਦਾਂ ਤੇਰੀਆਂ ਆਈਆਂ ਹੋ ਰਾਤ ਹਨੇਰੀ ਡਰ ਪਿਆ ਲੱਗਦਾ ਯਾਦਾਂ ਤੇਰੀਆਂ ਆਈਆਂ ਹੋ ਸੁੱਤੇ ਹੋਏ ਅਰਮਾਨ ਜਾਗ ਪਏ ਲੈ ਲੈ ਕੇ ਅੰਗੜਾਈਆਂ ਹੋ ਕਿਸ ਗੱਲੋਂ ਤੂੰ ਬੇਮੁੱਖ ਹੋਇਆ ਇਹ ਕਈਆਂ ਚਤਰਾਈਆਂ ਹੋ ਕਿਤ ਵੱਲ ਮੋੜ ਮੁਹਾਰਾਂ ਤੁਰਿਆ ਚਿੱਠੀਆਂ ਲਿਖ ਨਾ ਪਾਈਆਂ ਹੋ ਪਲ ਪਲ ਪਿੱਛੋਂ ਰਾਹ ਪਈ ਤੱਕਦੀ ਅੱਖੀਆਂ ਤਲੇ ਵਿਛਾਈਆਂ ਹੋ ਵਗ ਵਗ ਹੰਝੂ ਕੱਪੜੇ ਸਿੰਜ ਗਏ ਨਜ਼ਰਾਂ ਗਈਆਂ ਤਿਰਹਾਈਆਂ ਹੋ ਕਾਂ ਕਾਂ ਬੋਲ ਬਨੇਰੇ ਉੱਤੇ ਦਿੱਤੀਆਂ ਕਾਗ ਦੁਹਾਈਆਂ ਹੋ ਲੈ ਜਾ ਮੇਰਾ ਸੁਨੇਹੜਾ ਕਾਗਾ ਚੂਰੀਆਂ ਕੁੱਟ ਕੁੱਟ ਪਾਈਆਂ ਹੋ ਹੀਰ ਕਹੇ ਮੇਰਾ ਰਾਂਝਾ ਰੁੱਸਿਆ ਮਿੰਨਤਾਂ ਲੱਖ ਮਨਾਈਆਂ ਹੋ ਅੰਗ ਵਿਭੂਤ ਰਮਾ ਕੇ ਟੁਰਿਆ ਮੁੰਦਰਾਂ ਕੰਨ ਵਿੱਚ ਪਾਈਆਂ ਹੋ ਮਹੀਂਵਾਲ ਨੇ ਪੱਟ ਚੀਰਿਆ ਦੁਨੀਆਂ ਦਵੇ ਦੁਹਾਈਆਂ ਹੋ ਸ਼ੀਰੀ ਪਿੱਛੇ ਪੱਥਰਾਂ ਵਿੱਚੋਂ ਨਹਿਰਾਂ ਕਿਸੇ ਵਗਾਈਆਂ ਹੋ ਨਵਾਂ ਜ਼ਮਾਨਾ ਨਵੇਂ ਫੇਰ ਨੇ ਕਦਰਾਂ ਵੀ ਬਦਲਾਈਆਂ ਹੋ ਦੁੱਧ ਪੀਣੇ ਸਭ ਮਜਨੂੰ ਬਣ ਗਏ ਚੁੱਕੀਆਂ ਸਭੇ ਸੱਚਾਈਆਂ ਹੋ ਦੱਸ ਹੁਣ ਕਿਸ ਲਈ ਮੁਖੜਾ ਮੋੜੇ ਕਰਨਾ ਬੇਪਰਵਾਹੀਆਂ ਹੋ ਵਿੱਚ ਮੰਝਧਾਰ ਫਸਾ ਕੇ ਤੁਰਨਾ ਰੀਤਾਂ ਕਿਨੇ ਸਿਖਾਈਆਂ ਹੋ ਉਹੀ ਹਿਜ਼ਰ ਦੀ ਸਾਰ ਜਾਣਦਾ ਲੱਗੀਆਂ ਜਿਹਨੂੰ ਜੁਦਾਈਆਂ ਹੋ
ਸੜ ਸੜ ਬੁੱਝਣਾ ਬੁੱਝ ਬੁੱਝ ਸੜਨਾ ਅੱਗ ਨਾਲ ਟੱਕਰਾਂ ਲਾਈਆਂ ਤੂੰ ਸੜ ਸੜ ਬੁੱਝਣਾ ਬੁੱਝ ਬੁੱਝ ਸੜਨਾ ਅੱਗ ਨਾਲ ਟੱਕਰਾਂ ਲਾਈਆਂ ਹੋ। ਧੰਨਵਾਦ। ਅਗਲਾ ਪੈਰਾ ਮਾਸ ਚੜੇ ਚੜ ਪਿੰਜਰ ਹੋਇਆ ਹੱਡੀਆਂ ਵੀ ਖੜਕਾਈਆਂ ਹੋ ਪਲਕੂ ਨਾ ਮਿਲਦੇ ਕਲਯੁਗ ਹੁੰਦਾ ਰੁੱਤਾਂ ਕਿਵੇਂ ਵਿਹਾਈਆਂ ਹੋ ਸੌਣ ਮਹੀਨਾ ਘਟਾ ਕਾਲੀਆਂ ਇੱਦਾਂ ਚੜ ਚੜ ਆਈਆਂ ਹੋ ਦੱਬੀਆਂ ਯਾਦਾਂ ਸੀਨੇ ਵਿੱਚੋਂ ਉੱਠੀਆਂ ਵਾਂਗ ਸ਼ੁਦਾਈਆਂ ਹੋ ਹਿੱਕੜੀ ਵਿੱਚੋਂ ਕਸਕਾਂ ਉੱਠੀਆਂ ਭਾਰੂ ਨੇ ਉਭਰਾਈਆਂ ਹੋ ਸਾਂਭ ਸੰਭਲ ਸ਼ੁਭ ਗੰਧੀਆਂ ਇੱਥੇ ਤੇਰੇ ਲਈ ਛੁਪਾਈਆਂ ਹੋ ਹੁਸਨ ਜਵਾਨੀ ਚਾਰ ਦਿਨਾਂ ਦੀ ਦੋ ਦਿਨ ਦੀਆਂ ਰੁਸ਼ਨਾਈਆਂ ਹੋ ਵਿੱਚ ਉਡੀਕਾਂ ਹਾਵੀ ਹੋ ਗਈ ਅੱਖੀਆਂ ਵੀ ਪੱਥਰਾਈਆਂ ਹੋ ਕਿਸ ਵੇਲੇ ਦੀਆਂ ਲਾਮਾਂ ਮੁਕੀਆਂ ਫੌਜਾਂ ਘਰ ਨੂੰ ਧਾਈਆਂ ਹੋ ਕਿਸ ਤੱਤੇ ਤੇਰਾ ਰਸਤਾ ਡੱਕਿਆ ਕਿਸਨੇ ਬੰਦਸ਼ਾਂ ਲਾਈਆਂ ਹੋ ਨਾ ਜਾਂਦੇ ਸਿਰਨਾਵਾਂ ਦੱਸਿਆ ਦੇ ਗਿਆ ਭੁੱਲ ਭੁਲਾਈਆਂ ਹੋ ਪੰਛੀ ਦਿਲ ਦੇ ਮੀਤ ਬੜੇ ਨੇ ਪਾਤੀਆਂ ਜਿਨ੍ਹਾਂ ਪੁਚਾਈਆਂ ਹੋ ਨਣਦ ਲੜੇ ਸੱਸ ਮਿਹਣੇ ਦਿੰਦੀ ਸਹੁਰੇ ਅੱਤਾਂ ਚਾਈਆਂ ਹੋ ਇੱਕ ਤੇਰੇ ਲਈ ਸੋਹਣਿਆਂ ਚੰਨਾਂ ਜਗ ਦੀਆਂ ਝੱਲਾਂ ਬੁਰਾਈਆਂ ਹੋ ਕੀ ਇਹੋ ਜਿਹਾ ਪਾਪ ਹੋ ਗਿਆ ਭੁੱਲਾਂ ਨਹੀਂ ਬਖਸ਼ਾਈਆਂ ਹੋ ਪਹੁੰਚਣ ਸਾਰ ਸੁਨੇਹੜਾ ਮੇਰਾ ਆਜਾ ਦਿਲ ਦਿਆ ਸਾਈਆਂ ਹੋ ਕਿਤ ਵੱਲ ਮੋੜ ਮੁਹਾਰਾਂ ਤੁਰਿਆ ਚਿੱਠੀਆਂ ਲਿਖ ਨਾ ਪਾਈਆਂ ਹੋ ਵਗ ਵਗ ਹੰਝੂ ਕੱਪੜੇ ਸਿੰਜ ਗਏ ਨਜ਼ਰਾਂ ਗਈਆਂ ਤਿਹਾਈਆਂ ਹੋ ਵਗ ਵਗ ਹੰਝੂ ਕੱਪੜੇ ਸਿੰਜ ਗਏ ਨਜ਼ਰਾਂ ਗਈਆਂ ਤਿਹਾਈਆਂ ਹੋ। ਧੰਨਵਾਦ। ਕਵਿਤਾ ਦਾ ਸਿਰਲੇਖ ਹੈ ਮੈਂ ਪੰਜਾਬ ਵਲੂੰਦਰ ਹੋਇਆ ਵਿਹੜੇ ਵਿੱਚ ਹੁਣ ਚੁਗਣ ਨਾ ਚੋਗਾ ਕਿਤੇ ਗੁਟਾਰਾਂ ਚਿੜੀਆਂ ਵਸਦੇ ਰਸਤੇ ਘਰਾਂ ਦੇ ਰਹਿੰਦੇ ਬੂਹੇ ਬੰਦ ਬਾਰੀਆਂ ਭਿੜੀਆਂ ਪਿੰਡਾਂ ਵਿਚਲੇ ਘਰਾਂ 'ਤੇ ਬਹਿ ਕੇ ਉੱਲੂ ਦਿਨੇ ਹੀ ਬੋਲਣ ਫਿਰਨੀ ਉਤਲੇ ਘਰ ਨਹੀਂ ਲੱਗਦੇ ਰੋਹੀ ਰੱਕੜ ਚਿੜੀਆਂ ਪਿਆਰਾਂ ਦੇ ਬੋਲਾਂ ਤਰਸਣ ਢਿੱਡੋਂ ਰੱਜੇ ਲੋਕੀ ਸੁਪਨਿਆਂ ਦਾ ਕੀ ਮਹਿਲ ਬਣੇਗਾ ਨੀਹਾਂ ਹੀ ਜਦ ਤਿੜੀਆਂ ਖੁਸ਼ੀਆਂ ਦੀ ਬਾਰਾਤ ਨਾ ਕਿਧਰੇ ਨਾ ਭੰਗੜੇ ਨਾ ਵਾਜੇ ਸ਼ੋਕ ਸਮਾਗਮ ਬੰਦ ਤੇ ਧਰਨੇ ਨਵੇਂ ਸਿਆਪੇ ਸਿੜੀਆਂ ਬੱਚਿਓ ਚੁੱਪ ਬਾਹਰ ਨਹੀਂ ਜਾਣਾ ਨਾ ਨੱਚੋ ਨਾ ਗਾਓ ਫੁੱਲ ਮੁਕਾ ਲਏ ਤੋੜਨਗੇ ਹੁਣ ਇਹ ਕਲੀਆਂ ਅੱਧ ਖਿੜੀਆਂ ਭੈਣਾਂ ਰੱਬ ਤੋਂ ਮੰਗਣ ਵੱਸੇ ਰੰਗੀ ਬਾਬਲ ਵਿਹੜਾ ਪੁੱਤਰਾਂ ਦੀ ਨਿਗਤਾ ਨੂੰ ਤਰਸਣ ਮਾਵਾਂ ਦੀਆਂ ਹਿੱਕੜੀਆਂ ਕਿਹਦੇ ਕੋਲ ਉਲਾਂਭਾ ਦੇਈਏ ਦੁਖੜਾ ਕਿਸ ਨੂੰ ਦੱਸੀਏ ਸਾਹਾਂ ਨਾਲ ਲੰਘਾਈਆਂ ਘੜੀਆਂ ਸਾਥੋਂ ਦੂਰ ਵਿਛੜੀਆਂ ਘਰ ਦੇ ਵਿੱਚ ਕਰੋਲਾ ਦੇ ਕੇ ਲੱਭੋ ਨਕਸ਼ ਗੁਆਚੇ ਮੜੀਆਂ ਦੇ ਵਿੱਚ ਜਾ ਕੇ ਕਿਧਰੇ ਮਿਲਦੀਆਂ ਨਹੀਂ ਜਿੰਦੜੀਆਂ ਬੌੜੋ ਵੇ ਕੋਈ ਜ਼ਖਮਾਂ ਉੱਤੇ ਫੇਹਾ ਪਿਆਰ ਦਾ ਰੱਖੋ ਮੈਂ ਪੰਜਾਬ ਵਲੂੰਦਰ ਹੋਇਆ ਕੱਢ ਰਿਹਾ ਲਿਲਕੜੀਆਂ ਮੈਂ ਪੰਜਾਬ ਵਲੂੰਦਰ ਹੋਇਆ ਕੱਢ ਰਿਹਾ ਲਿਲਕੜੀਆਂ। ਕਵਿਤਾ ਦਾ ਸਿਰਲੇਖ ਹੈ ਕਿਸ ਨਾਲ ਦਰਦ ਵੰਡਾਵਾਂ ਕਿੱਧਰੋਂ ਲੂ ਦੇ ਬੁੱਲੇ ਆਏ ਵਗੀਆਂ ਕਹਿਰ ਹਵਾਵਾਂ ਕਿੱਧਰੋਂ ਲੂ ਦੇ ਬੁੱਲੇ ਆਏ ਵਗੀਆਂ ਕਹਿਰ ਹਵਾਵਾਂ ਕਿਰਪਾਨਾਂ ਤਰਸ਼ੂਲਾਂ ਲੈ ਕੇ ਗਲ ਨੂੰ ਆਈਆਂ ਬਾਹਾਂ ਘੁੱਗ ਵਾਸਤੇ ਪੰਜਾਬ ਨੂੰ ਲੱਗੀਆਂ ਕਿਸ ਭੈੜੇ ਦੀਆਂ ਨਜ਼ਰਾਂ ਹਰ ਹਰ ਕਰਕੇ ਲੰਘਦਾ ਕੋਈ ਮਸਾਂ ਹੀ ਦਿਨ ਸੁਖਾਵਾਂ ਸਭ ਸੋਚਾਂ ਦੇ ਪੁਰਜ਼ੇ ਲੱਗਦਾ ਘਸ ਕੇ ਢਿੱਲੇ ਹੋਏ
ਜੀਭਾਂ ਦੇ ਉੱਤੇ ਆ ਬੈਠਾ ਚੁੱਪ ਦਾ ਹੁਣ ਪਰਛਾਵਾਂ। ਰਿਸ਼ਤਿਆਂ ਦੀ ਗੰਢ ਖੁੱਲ੍ਹ ਗਈ ਆਕੇ ਜਿੱਦਾਂ ਵਿੱਚ ਚੁਰਾਹੇ ਤਿੜ ਤਿੜ ਕਰਕੇ ਟੁੱਟ ਗਈਆਂ ਨੇ ਸਭੋ ਹੀ ਪਰੰਪਰਾਵਾਂ। ਇੱਕੋ ਮਾਂ ਪਿਓ ਜਾਏ ਹੋ ਗਏ ਇੰਨੇ ਖੂਨ ਤਿਹਾਏ ਖਿੱਚ ਲਈ ਲਕੀਰ ਵਿਚਾਲੇ ਆਪਣੇ ਭੈਣ ਭਰਾਵਾਂ। ਲਿਖਤਾਂ ਦੇ ਵਿੱਚ ਸਿਆਹੀ ਦੀ ਥਾਂ ਇੰਨਾ ਖੂਨ ਖਿਲਰਿਆ ਦਰਲ ਦਰਲ ਅੱਖਾਂ 'ਚੋਂ ਪਾਣੀ ਪੜ ਕੇ ਨਿੱਤ ਵਗਾਵਾਂ। ਰਾਹ ਵਿੱਚ ਜਾਂਦਾ ਕੋਈ ਨਿਰਦੋਸ਼ਾ ਗੋਲੀ ਲੱਗੀ ਮੋਇਆ ਦਿਨੇ ਰਾਤ ਮੈਂ ਵਿਆਕੁਲ ਹੋਇਆ ਉਸਦਾ ਦਰਦ ਹੰਡਾਵਾਂ। ਬੰਦੂਕਾਂ ਦੇ ਪਹਿਰੇ ਥੱਲੇ ਨੇਤਾ ਤੁਰਦੇ ਸੌਂਦੇ ਚੰਗੀ ਚੀਜ਼ ਨੂੰ ਪੈਂਦੀਆਂ ਕਹਿੰਦੇ ਦੂਰੋਂ ਹੈਨ ਬੁਲਾਵਾਂ। ਹਰ ਕੋਈ ਚੁੱਪ ਹੈ ਆਪਣੇ ਅੰਦਰ ਬੋਝ ਉਠਾਈ ਫਿਰਦਾ ਹੈ ਸੱਚੀ ਗੱਲ ਨੂੰ ਮਿਲੇ ਹੁੰਗਾਰਾ ਕਿੱਧਰੋਂ ਟਾਵਾਂ ਟਾਵਾਂ। ਖੜਕੇ ਜਾਂ ਬੂਹੇ ਦਾ ਕੁੰਡਾ ਕਾਲਿੰਗ ਬੈਲ ਜਾਂ ਵੱਜੇ ਖੜਕੇ ਜਾਂ ਬੂਹੇ ਦਾ ਕੁੰਡਾ ਕਾਲਿੰਗ ਬੈਲ ਜਾਂ ਵੱਜੇ ਹਰ ਕੋਈ ਸੋਚੇ ਬੂਹਾ ਖੋਲਣ ਚੰਗਾ ਮੈਂ ਨਾ ਜਾਵਾਂ। ਘਰੋਂ ਕੰਮ 'ਤੇ ਜਾਣ ਲੱਗਿਆਂ ਹਰ ਬੰਦਾ ਕਹੇ ਟਾਟਾ ਪਤਾ ਨਹੀਂ ਸ਼ਾਮੀ ਮੈਂ ਵਾਪਸ ਆਵਾਂ ਜਾਂ ਨਾ ਆਵਾਂ। ਹੱਟੀਆਂ ਦੇ ਵਿੱਚ ਰੋਣ ਵਾਲੀਏ ਜੱਟ ਖੇਤਾਂ ਵਿੱਚ ਰੋਂਦੇ ਕਾਮਾਂ ਕਹੇ ਮੈਂ ਸਭ ਤੋਂ ਔਖਾ ਕਿਸ ਨੂੰ ਹਾਲ ਸੁਣਾਵਾਂ। ਦੁੱਧ ਰੋਟੀ ਸਬਜ਼ੀ ਨਾ ਲੱਭੇ ਭੁੱਖੇ ਮਰਨਾ ਚੰਗਾ ਕਰਫਿਊ ਦਾ ਨਾਂ ਸੁਣ ਕੇ ਡਰਦੇ ਕਰਫਿਊ ਦਾ ਨਾਂ ਸੁਣ ਕੇ ਭਰਦੇ ਲੋਕ ਗਜ਼ ਗਜ਼ ਆਵਾਂ। ਉਹਨਾਂ ਨੂੰ ਮੈਂ ਕੀ ਕੁਝ ਦੱਸਾਂ ਕਿਹੜੀ ਗੱਲ ਸਮਝਾਵਾਂ। ਹਿੱਟ ਲਿਸਟਾਂ ਹੱਥਾਂ ਵਿੱਚ ਲੈ ਕੇ ਭਾਲਣ ਜੋ ਸਿਰਨਾਵਾਂ। ਗਰੇਵਾਲ ਦੁੱਖ ਸੁਣਨੇ ਵਾਲਾ ਮਹਿਰਮ ਕੋਈ ਨਹੀਂ ਮਿਲਦਾ ਕਿਸ ਦੇ ਕੋਲ ਕਰਾਂ ਗੱਲ ਬਹਿ ਕੇ ਕਿਸ ਨਾਲ ਦਰਦ ਵੰਡਾਵਾਂ। ਕਿਸ ਦੇ ਕੋਲ ਕਰਾਂ ਗੱਲ ਬਹਿ ਕੇ ਕਿਸ ਨਾਲ ਦਰਦ ਵੰਡਾਵਾਂ। ਧੰਨਵਾਦ। 1947 ਦੇਸ਼ ਵੰਡ ਸਮੇਂ ਹੋਏ ਫਸਾਦਾਂ ਵਿੱਚ ਮੇਰੇ ਪਿੰਡ ਫੱਲੇਵਾਲ ਦੇ ਮੁਸਲਮਾਨ ਭਰਾਵਾਂ ਨੂੰ ਪੂਰੀ ਸੁਰੱਖਿਆ ਦੇ ਕੇ ਕੈਂਪਾਂ 'ਚ ਅਹਿਮਦਗੜ੍ਹ ਪਹੁੰਚਾਇਆ। ਨਾਲ ਦੇ ਪਿੰਡ ਜੁੜਾਹਾਂ ਤੋਂ ਜ਼ਖਮੀ ਮੁਸਲਮਾਨ ਲਿਆ ਕੇ ਇਲਾਜ ਕਰਕੇ ਅਹਿਮਦਗੜ੍ਹ ਕੈਂਪ ਪਹੁੰਚਾਏ। ਇਹ ਕਵਿਤਾ ਹੈ ਮੇਰੇ ਪਿੰਡ ਦੀ ਵਾਹ ਨੂੰ। 47 ਦੀ ਅੱਗ ਵਿੱਚ ਰਿਹਾ ਸੀ ਸੀਤਲ ਫੱਲੇਵਾਲ ਕਨ੍ਹੱਈਆ ਬਣ ਕੇ ਬੋੜਿਆ ਆਪਣੇ ਆਲ ਦੁਆਲ। ਫੂਲਗਿਰੀ ਦੀ ਕੁੱਟੀ ਹੈ ਜੂੜੇ ਵਾਲਾ ਸਾਧ ਦੂਰੋਂ ਰੋਗੀ ਆਉਂਦੇ ਕੱਟਣ ਰੋਗ ਅਸਾਧ। ਮੇਰੇ ਪਿੰਡ ਦੀ ਵਾਹ ਨੂੰ ਇੱਕ ਹੀ ਲੱਗਾ ਰੋਗ ਵੈਦਾਂ ਵੀ ਸਿਰ ਵੇਰੇ ਫੇਰਿਆ ਵਧਣ ਲੱਗਾ ਸੋਗ। ਟਹਿਣਾ ਤਿੜ ਤਿੜ ਟੁੱਟੀਆਂ ਸੂਲਾਂ ਬਿੰਨੇ ਪੱਤ ਰਿਸ਼ਤੇ ਵੈਰੀ ਹੋ ਗਏ ਪਾਣੀ ਹੋ ਗਈ ਰੱਤ। ਹੱਟੀ ਭੱਠੀ ਦਰਵਾਜ਼ਿਆਂ ਉੱਤੇ ਸੁੰਨ ਮਸਾਣ ਖੁੰਡਾਂ 'ਤੇ ਨਾ ਰੌਣਕਾਂ ਜੰਝਾਂ ਵਾਂਗ ਮਕਾਨ। ਬੋੜ ਇਕੱਲੇ ਛੂਕਦੇ ਭੰਗੜਾ ਗਿੱਧਾ ਬੰਦ ਹੁਣ ਨਾ ਕੋਈ ਵੇਖਦਾ ਕੋਠੇ ਚੜ੍ਹ ਕੇ ਚੰਦ। ਬੁੱਢੇ ਖੂਹ 'ਤੇ ਬੈਠਦੇ ਬੁੱਢੇ ਬੜੇ ਉਦਾਸ ਇਹ ਕੁਝ ਪੈਣਾ ਵੇਖਣਾ ਕੀਤੀ ਕਦੇ ਨਾ ਆਸ। ਹੀਰਾਂ ਸਾਹਿਬਾਂ ਸੋਹਣੀਆਂ ਰਾਂਝੇ ਮਿਰਜ਼ੇ ਮਹੀਵਾਲ ਇਸ਼ਕ ਦੀ ਚੱਲੇ ਬਾਤ ਨਾ ਹਾਲੋਂ ਹੋਏ ਬਿਹਾਲ। ਨਾ ਹੁਣ ਢੱਕੀ ਰਹਿ ਗਈ ਨਾ ਹੀ ਠੁੱਲਾ ਸਾਧ। ਨਾ ਹੁਣ ਢੱਕੀ ਰਹਿ ਗਈ ਨਾ ਹੀ ਠੁੱਲਾ ਸਾਧ ਰਾਜ਼ੀ ਰਹੋ ਕਿਸ ਆਖਣਾ ਰਹਿ ਗਈ ਖਾਲੀ ਯਾਦ। ਲੋਹੜੀ 'ਤੇ ਹੁਣ ਮੁੱਢਣਾ ਬਲਦੇ ਸੋਲ ਸਰੀਰ ਹੋਲੀ ਖੇਡਣ ਖੂਨ ਦੀ ਲਾਉਂਦਾ ਕੌਣ ਅਬੀਰ।
ਚਸ਼ਮਾ ਆਬੇ ਹਯਾਤ ਦਾ ਪੈਰੇ ਮਲਕੁਤ ਮੌਤ ਕਹਿਣ ਸਿਆਣੇ ਕਿਸੇ ਨੂੰ ਰਿਹਾ ਨਾ ਰੱਬ ਦਾ ਖੌਫ ਲੋਕਾਂ ਤਾਈਂ ਯਾਦ ਨੇ ਅੱਜ ਤੱਕ ਉਹ ਤਿਉਹਾਰ ਜਗਰਾਵਾਂ ਦੀ ਰੌਸ਼ਨੀ ਮੇਲਾ ਭਰੇ ਛਪਾਰ ਡਾਕਟਰ ਅਮਰਨਾਥ ਜਾਂ ਪੰਡਿਤ ਰਾਮ ਜੀ ਦਾਸ ਮਿਲਦਾ ਮੋਹਨ ਸਿੰਘ ਨਾ ਰਹਿੰਦੇ ਬੜੇ ਉਦਾਸ ਪਿੰਡ ਦਾ ਪਾਣੀ ਉਹੀ ਹੈ ਉਹੀ ਟੋਬੇ ਖਾਲ ਬੀਹੀਆਂ ਦੇ ਵਿੱਚ ਖੇਡਦੇ ਨੰਗ ਧੜੰਗੇ ਬਾਲ ਤੜਕੇ ਭਾਈ ਬੋਲਦਾ ਜਾਗੋ ਵੱਜ ਗਏ ਚਾਰ ਅੰਮ੍ਰਿਤ ਵੇਲੇ ਗੁਰਮੁਖੋ ਉੱਠੋ ਕਰੋ ਵਿਹਾਰ ਸੱਥਾਂ ਦੇ ਵਿੱਚ ਬੈਠ ਕੇ ਪੜ੍ਹਨ ਜਦੋਂ ਅਖਬਾਰ ਤੜਪਣ ਚੜਿਆ ਹੋਂਦਾ ਤਿੰਨ ਭੱਠ ਜਿਵੇਂ ਬੁਖਾਰ ਸੁਰਖੀਆਂ ਖੂਨ 'ਚ ਰੰਗੀਆਂ ਖਬਰਾਂ ਮੌਤ ਲੜੀ ਹਿੰਸਾ ਲੁੱਟ ਖੋਹ ਕਤਲ ਦੀ ਲੱਗੀ ਜਿਵੇਂ ਝੜੀ ਮੇਰੇ ਮਨ 'ਤੇ ਬੋਝ ਹੈ ਚੜਿਆ ਲੱਖ ਮਣਾ ਚੜਿਆ ਮੈਨੂੰ ਤਾਪ ਹੈ ਹੂੰਗਾ ਕਿਵੇਂ ਬਣਾ ਚੜਿਆ ਮੈਨੂੰ ਤਾਪ ਹੈ ਹੂੰਗਾ ਕਿਵੇਂ ਬਣਾ ਧੰਨਵਾਦ ਕਵਿਤਾ ਦਾ ਸਿਰਲੇਖ ਹੈ ਕੰਡਿਆਂ ਉੱਤੇ ਗੁਜ਼ਾਰੀ ਰਾਤ ਦਿਨ ਨੂੰ ਕਿਧਰੇ ਚੈਨ ਨਹੀਂ ਮਿਲਦਾ ਨੀਂਦ ਨਾ ਆਉਂਦੀ ਸਾਰੀ ਰਾਤ ਦਿਨ ਨੂੰ ਕਿਧਰੇ ਚੈਨ ਨਹੀਂ ਮਿਲਦਾ ਨੀਂਦ ਨਾ ਆਉਂਦੀ ਸਾਰੀ ਰਾਤ ਗੱਦਿਆਂ ਉੱਤੇ ਸੌਂ ਕੇ ਲੱਗੇ ਕੰਡਿਆਂ ਉੱਤੇ ਗੁਜ਼ਾਰੀ ਰਾਤ ਹਰ ਇੱਕ ਦਰ ਨੂੰ ਲੱਗੇ ਤਾਲੇ ਦਿਲ ਦਾ ਸਹਿਮ ਗਿਆ ਨਾ ਹਾਲੇ ਸਾਰਾ ਟੱਬਰ ਕੰਬ ਕੰਬ ਉੱਠੇ ਖੜਕੇ ਜਦ ਵੀ ਬਾਰੀ ਰਾਤ ਟੀਵੀ ਬੰਦ ਕੋਈ ਸਾਹ ਨਾ ਕੱਢੇ ਕੁੱਤੇ ਮਾਰ ਘਰਾਂ 'ਚੋਂ ਕੱਢੇ ਜ਼ੋਰ ਘੁਰਾੜੇ ਮਾਰੀ ਜਾਂਦਾ ਫਸ ਗਿਆ ਸੀ ਪਟਵਾਰੀ ਰਾਤ ਦਾਦੀ ਹੁਣ ਕੋਈ ਬਾਤ ਨਾ ਪਾਵੇ ਆ ਗਏ ਭੂਤ ਦੇ ਦਵੇ ਡਰਾਵੇ ਬੱਚੇ ਕੁਝ ਵੀ ਸਮਝ ਨਾ ਸਕਣ ਹੋ ਗਈ ਕਿਉਂ ਹੈ ਭਾਰੀ ਰਾਤ ਕੋਮਲ ਸੁੰਦਰ ਨਾਜ਼ੁਕ ਕੁੜੀਆਂ ਬੁੱਕਲਾਂ ਵਿੱਚ ਘੁੱਟ ਬੈਠਣ ਬੁੜੀਆਂ ਕੋਮਲ ਸੁੰਦਰ ਨਾਜ਼ੁਕ ਕੁੜੀਆਂ ਬੁੱਕਲਾਂ ਵਿੱਚ ਘੁੱਟ ਬੈਠਣ ਬੁੜੀਆਂ ਸੋਹਣੀ ਸ਼ੈ ਨੂੰ ਬਿੱਜ ਨਾ ਪੈ ਜੇ ਬਣ ਜੇ ਨਾ ਹੈਂਸਿਆਰੀ ਰਾਤ ਨਵਾਂ ਟਰੈਕਟਰ ਜਾਂ ਮਾਰੂਤੀ ਲੈ ਕੇ ਹਾਲਤ ਹੋਈ ਕਸੂਤੀ ਨਵਾਂ ਟਰੈਕਟਰ ਜਾਂ ਮਾਰੂਤੀ ਲੈ ਕੇ ਹਾਲਤ ਹੋਈ ਕਸੂਤੀ ਦਿਨ ਨੂੰ ਇਹਨਾਂ 'ਤੇ ਚੜ੍ਹ ਨਹੀਂ ਸਕਦੇ ਮੌਤ ਦੀ ਹੈ ਅਸਵਾਰੀ ਰਾਤ ਦੁਸ਼ਮਣ ਦੀ ਕੋਈ ਸਮਝ ਨਾ ਆਵੇ ਕਿੱਥੋਂ ਆਵੇ ਕੌਣ ਬੁਲਾਵੇ ਆਪਣੇ ਤਾਂ ਇੱਦਾਂ ਨਹੀਂ ਕਰਦੇ ਦਿਨ ਨੂੰ ਹੋ ਜਾਏ ਤਾਰੀ ਰਾਤ ਨਕਲੀ ਜਿਹੇ ਹਥਿਆਰ ਦਿਖਾ ਕੇ ਸੋਨਾ ਨਕਦੀ ਲੈ ਗਏ ਆ ਕੇ ਪਲ ਵਿੱਚ ਸੀ ਮਿੱਟੀ ਵਿੱਚ ਮਿਲ ਗਈ ਪੁਸ਼ਤਾਂ ਦੀ ਸਰਦਾਰੀ ਰਾਤ ਇਹ ਨਿਰਨਾਇਕ ਅਜਬ ਘੜੀ ਹੈ ਅੱਗ ਘਰਾਂ ਵਿੱਚ ਆਉਣ ਵੜੀ ਹੈ ਗਰੇਵਾਲ ਇੰਜ ਅੰਦਰ ਵੜ ਕੇ ਜਾਣੀ ਨਹੀਂ ਗੁਜ਼ਾਰੀ ਰਾਤ ਗਰੇਵਾਲ ਇੰਜ ਅੰਦਰ ਵੜ ਕੇ ਜਾਣੀ ਨਹੀਂ ਗੁਜ਼ਾਰੀ ਰਾਤ ਧੰਨਵਾਦ ਸਰਦਾਰ ਹਰਦੇਵ ਸਿੰਘ ਗਰੇਵਾਲ ਦੀ ਪੁਸਤਕ ਪੌਣਾ ਦਾ ਸੰਗੀਤ ਦੀ ਕਵਿਤਾ ਹੈ ਜਾਗੋ ਲੋਕੋ ਅੱਧੀ ਰਾਤ ਪੈਰ ਦੇ ਤੜਕੇ ਜਦੋਂ ਕੋਚਰੀ ਬੋਲੇ ਸੁੱਤੇ ਪਿਆਂ ਚੈਨ ਆਵੇ ਪਲ ਪਲ ਦੀ ਚਿੱਤ ਡੋਲੇ ਘੁੱਗ ਵਾਸਤੇ ਪੰਜਾਬ 'ਚ ਤੁਰੀਆਂ ਚਾਰੋਂ ਤਰਫ ਮਕਾਣਾ ਨਜ਼ਰ ਨਾ ਆਉਂਦੇ ਕਿਧਰੇ ਭੰਗੜੇ ਨਾ ਗਿੱਧੇ ਨਾ ਢੋਲੇ ਘੁੱਟਵੇਂ ਵਾਤਾਵਰਨ 'ਚ ਰਹਿਣਾ ਕੈਦ ਬਰਾਬਰ ਲੱਗਦਾ ਹੈ ਸੁਣ ਕੇ ਅਤੇ ਅਣਹੋਣੀਆਂ ਗੱਲਾਂ ਹੋ ਗਏ ਸੜ ਕੇ ਕੋਲੇ ਸ਼ਾਂਤੀ ਦੀ ਗੱਲ ਸਮਝ ਇਹਨਾਂ ਨੂੰ
ਆਉਣੋਂ ਜਮਾਂ ਹੀ ਰਹਿ ਗਈ। ਗੋਲੀਆਂ ਦੀ ਠੂਹ ਠਾਹ ਨੇ ਕਰਤੇ ਕੰਨ ਇਹਨਾਂ ਦੇ ਬੋਲੇ, ਖੁੰਡ ਅਤੇ ਦਰਵਾਜ਼ੇ ਭੱਠੀਆਂ ਹੋਏ ਵਾਂਗ ਮਸਾਣਾ, ਖੁੰਡ ਅਤੇ ਦਰਵਾਜ਼ੇ ਭੱਠੀਆਂ ਹੋਏ ਵਾਂਗ ਮਸਾਣਾ, ਮਹਿਲਾਂ ਵਰਗੇ ਵਸਦੇ ਘਰਨੇ ਬਣ ਗਏ ਖੰਡਰ ਖੋਲੇ, ਬੁੱਢੇ ਸਾਊ ਇੱਜ਼ਤ ਲੈ ਕੇ ਬੈਠੇ ਅੰਦਰ ਵੜ ਕੇ, ਬੰਦੂਕਾਂ ਕੰਬਾਈਨਾਂ ਲੈ ਕੇ ਫਿਰਨ ਭੂਤਰੇ ਟੋਲੇ। ਉਸੇ ਦਾ ਨਾਂ ਹਿੱਟ ਲਿਸਟ ਵਿੱਚ ਦਰਜ ਤੁਰਤ ਹੋ ਜਾਂਦਾ ਹੈ, ਜਿਹੜਾ ਗੱਲ ਅਕਲ ਦੀ ਆਖੇ ਜਾਂ ਫਿਰ ਮੂਹਰੋਂ ਬੋਲੇ। ਸੁਣ ਕੇ ਦਰਦ ਕਹਾਣੀ ਕਜਲਾ ਪਾਣੀ ਪਾਣੀ ਹੋਇਆ, ਸੁਣ ਕੇ ਦਰਦ ਕਹਾਣੀ ਕਜਲਾ ਪਾਣੀ ਪਾਣੀ ਹੋਇਆ, ਹੰਝੂ ਵਗ ਵਗ ਪੀਲੇ ਪੈ ਗਏ ਸੋਹਣੇ ਨੈਣ ਮਮੂਲੇ। ਨੇਤਾਵਾਂ ਨੇ ਤਾਣੀ ਐਸੀ ਆਪਸ ਵਿੱਚ ਉਲਝਾਈ, ਬੁਰੀ ਤਰ੍ਹਾਂ ਹਨ ਫਸ ਗਏ ਇਸ ਵਿੱਚ ਸਾਰੇ ਲੋਕੀ ਭੋਲੇ। ਡੋਡੀ ਅਤੇ ਫੁੱਲਾਂ ਦੀ ਗੱਲ ਤਾਂ ਦੂਰ ਦੁਰੇਡੇ ਲੱਗਦੀ, ਡੋਡੀ ਅਤੇ ਫੁੱਲਾਂ ਦੀ ਗੱਲ ਤਾਂ ਦੂਰ ਦੁਰੇਡੇ ਲੱਗਦੀ, ਆਸ ਕਰੂੰਬਲ ਫੁੱਟਣੋਂ ਪਹਿਲਾਂ ਟਾਹਣ ਹੀ ਗਏ ਮਧੋਲੇ। ਜਾਗੋ ਲੋਕੋ ਸੇਕ ਤੁਸਾਂ ਨੂੰ ਅਜੇ ਨਹੀਂ ਅਨੁਭਵ ਹੋਇਆ, ਜਾਗੋ ਲੋਕੋ ਸੇਕ ਤੁਸਾਂ ਨੂੰ ਅਜੇ ਨਹੀਂ ਅਨੁਭਵ ਹੋਇਆ, ਵਰਦੇ ਪਏ ਨੇ ਬਾਹਰ ਵੇਖੋ ਕਿੱਦਾਂ ਅੱਗ ਦੇ ਗੋਲੇ। ਗਰੇਵਾਲ ਉਹਨਾਂ ਦੀ ਗਰਦਨ ਧੜਤੇ ਕਦ ਤੱਕ ਰਹਿਣੀ, ਗਰੇਵਾਲ ਉਹਨਾਂ ਦੀ ਗਰਦਨ ਧੜਤੇ ਕਦ ਤੱਕ ਰਹਿਣੀ, ਅੱਖਾਂ ਮੀਟੀ ਖੈਰ ਮਨਾਉਂਦੇ ਜਦੋਂ ਕਬੂਤਰ ਗੋਲੇ, ਅੱਖਾਂ ਮੀਟੀ ਖੈਰ ਮਨਾਉਂਦੇ ਜਦੋਂ ਕਬੂਤਰ ਗੋਲੇ। ਧੰਨਵਾਦ। ਕਵਿਤਾ ਦਾ ਸਿਰਲੇਖ ਹੈ ਚੱਲਦਾ ਭਾਰਤ ਕਿਸ ਤਰ੍ਹਾਂ। ਡਿੱਗੇ ਭਵਨ ਬਹੁ ਮੰਜ਼ਲੇ, ਬੰਬਈ ਬੰਬੋ ਬੰਬ। ਡਿੱਗੇ ਭਵਨ ਬਹੁ ਮੰਜ਼ਲੇ, ਬੰਬਈ ਬੰਬੋ ਬੰਬ। ਹੋਏ ਧਮਾਕੇ ਕਹਿਰ ਦੇ, ਗਿਆ ਕਲਕੱਤਾ ਕੰਬ। ਮੈਮਨ ਭਾਈ ਔ ਗਏ ਜਦੋਂ ਉਡਾਰੀ ਮਾਰ, ਰਾਖੇ ਪਿੱਛੋਂ ਅਮਨ ਦੇ ਉੱਚੀ ਪਾਉਂਦੇ ਡੰਡ। ਜੇਬ 'ਚ ਉਹਦੇ ਬੰਗਾਲ ਦੀ ਪੁਲਿਸ ਅਤੇ ਸਰਕਾਰ, ਇਸ ਲਈ ਜਾਨ 'ਚ ਰਸ਼ੀਦ ਦੀ ਖੜੀ ਹੈ ਜਿੱਥੋਂ ਆਰੰਭ। ਜਹਾਜ਼ ਉਧਾਲੇ ਬਣ ਗਏ ਹਨ ਬੱਚਿਆਂ ਦੀ ਖੇਡ, ਖੁਦੋ ਲੱਕ ਨਾਲ ਬੰਨ ਕੇ ਹੀਰੋ ਬਣਨ ਮਲੰਗ। ਲੱਗੀ ਅੱਗ ਅਯੁੱਧਿਆ ਧੁਆਂਖਾ ਸਾਰਾ ਦੇਸ਼, ਭਾਂਬੜ ਬਣੇ ਅੰਗਾਰ ਨੇ ਡਾਰਾਂ ਬਣ ਗਏ ਖੰਭ। ਪੰਜਾਬ ਅਤੇ ਕਸ਼ਮੀਰ ਦੀ ਲੱਗੀ ਸਿਰੇ ਨਾ ਗੱਲ, ਪੁਲਿਸ ਖਾੜਕੂ ਦੋਏ ਹੀ ਖੂਨ ਬਹਾ ਗਏ ਹੰਭ। ਬੋਫਜ਼ ਤੋਪਾਂ ਹਜ਼ਮ ਨੇ ਸ਼ੇਅਰ ਸਕੈਂਡਲ ਸਾਫ, ਇੱਥੇ ਕੋਈ ਚੋਰ ਨਹੀਂ ਸਾਧੂ ਕੁੱਲ ਕੁਟੰਬ। ਝਾੜ ਤੋਂ ਭੂਰਾ ਲਾਉਣ ਨੂੰ ਝਾਰਖੰਡੀਏ ਫਿਰਨ, ਬੋਡੋ ਅਲਫਾ ਗੋਰਖੇ ਮੰਗਦੇ ਵੱਖਰੇ ਖੰਡ। ਇਹਨਾਂ ਤਿਲਾਂ ਵਿੱਚ ਤੇਲ ਨਹੀਂ ਰਹੇ ਨੇ ਇਹ ਕੀ ਭਾਲ, ਕੇਂਦਰ ਨਹੀਂ ਹੈ ਕਿਸੇ ਨੂੰ ਅੱਜ ਤੱਕ ਪਾਈ ਖੰਡ। ਨਾਇਕ ਦੀ ਨਾ ਇੱਕ ਸੁਣੀ ਕੀਤੀ ਕੁਰਸੀ ਚਿੱਤ, ਪਾਵਰਫੁੱਲ ਪਾਵਾਰ ਹੈ ਕੋਈ ਨਾ ਸਕਦਾ ਖੰਘ। ਜੈ ਲਲਿਤਾ ਕਰਵਾ ਗਈ ਜੈ ਜੈ ਚਾਰੇ ਤਰਫ, ਕਾਂਗਰਸ ਦੇ ਗੱਠਜੋੜ ਦੀ ਖੋਲ ਚੁਰਾਹੇ ਗੰਢ। ਸੂਰਜ ਕੁੰਡ ਵਿੱਚ ਰਾਓ ਦਾ ਸੂਰਜ ਸਿਖਰ ਰਿਹਾ, ਲੱਗੇ ਨਿਸ਼ਾਨੇ ਤੀਰ ਨਾ ਲੱਗੀ ਅਰਜਨ ਕੰਡ। ਸਾਲ 'ਚ ਬਣ ਗਏ ਯੁੱਗ ਪੁਰਸ਼ ਗਿੱਲ ਅਤੇ ਬੇਅੰਤ,
ਅਕਾਲੀ ਹਾਲੀ ਲੜ ਰਹੇ ਗਏ ਕਾਫਲੇ ਲੰਘ ਸਦਨੀ ਪੱਗਾਂ ਲਹਿੰਦੀਆਂ ਮਾਂ ਭੈਣ ਹੋਈ ਇੱਕ ਗੋਲੀ ਗੈਸ ਤਿਆਰ ਹੈ ਲੱਗ ਜਾਂਦੇ ਪ੍ਰਤੀਬੰਧ ਥਾਂ ਥਾਂ ਹੈ ਸਿਰ ਚੁੱਕਿਆ ਖੇਤਰ ਜਾਤੀ ਧਰਮ ਸਿਰਫ ਭੁਲੇਖਾ ਪਲਮ ਦਾ ਕੋਈ ਨਾ ਇੱਕ ਅਖੰਡ ਨਾ ਕਾਨੂੰਨ ਵਿਵਸਥਾ ਨਾ ਸਰਕਾਰ ਨਾ ਤੇਜ ਚੱਲਦਾ ਭਾਰਤ ਕਿਸ ਤਰ੍ਹਾਂ ਦੁਨੀਆ ਕੁੱਲ ਅਚੰਭ ਹਰ ਸ਼ੈ ਮਹਿੰਗੀ ਹੋ ਗਈ ਸਸਤੇ ਟੀਵੀ ਕਾਰ ਲੋਕਾਂ ਪੱਖੀ ਬਜਟ ਦਾ ਮੋਹ ਹੋ ਗਿਆ ਭੰਗ ਗਰੇਵਾਲ ਰਹੇ ਜਾਗਨੇ ਗੂੜੀ ਨੀਂਦ ਤਿਆਗ ਹੋਰ ਨਹੀਂ ਚੱਲ ਸਕਦਾ ਲੋਕਾਂ ਦੇ ਨਾਲ ਦੰਬ ਹੋਰ ਨਹੀਂ ਚੱਲ ਸਕਦਾ ਲੋਕਾਂ ਦੇ ਨਾਲ ਦੰਬ ਧੰਨਵਾਦ ਕਵਿਤਾ ਦਾ ਸਿਰਲੇਖ ਹੈ ਸਦਰਾਂ ਲਹੂ ਲੁਹਾਣ ਵੀ ਲਾ ਲਓ ਸਮਾਂ ਬਹੁਤ ਹੀ ਮਾੜਾ ਆਇਆ ਲੈ ਕੇ ਕੂੜ ਤੂਫਾਨ ਵੀ ਲਾ ਲਓ ਘਰ ਘਰ ਦੇ ਵਿੱਚ ਰੋਣਾ ਛਿੜਿਆ ਮੁੱਠੀ ਦੇ ਵਿੱਚ ਜਾਨ ਵੀ ਲਾ ਲਓ ਪਾਪ ਦੇ ਬੋਝੇ ਦਿਨ ਦਿਨ ਦੂਣੇ ਚੌਣੇ ਹੁੰਦੇ ਜਾਣ ਵੀ ਲਾ ਲਓ ਭਗਵੇਂ ਭੇਸ 'ਚ ਡਾਕੂ ਫਿਰਦੇ ਸਾਧੂ ਬਣੇ ਸ਼ੈਤਾਨ ਵੀ ਲਾ ਲਓ ਮੰਦਰਾਂ 'ਚੋਂ ਰੱਬ ਚੋਰੀ ਹੋ ਗਿਆ ਖਾਲੀ ਟਲ ਖੜਕਾਉਣ ਵੀ ਲਾ ਲਓ ਮਨ ਕਾਲੇ ਤਨ ਉਜਲੇ ਦਿਸਦੇ ਬਹੁਤ ਭੁਲੇਖੇ ਪਾਉਣ ਵੀ ਲਾ ਲਓ ਮੂਹੀ ਰਾਮ ਤੇ ਛੁਰੀ ਬਗਲ ਵਿੱਚ ਲੱਗੇ ਦਾ ਚਲਾਉਣ ਵੀ ਲਾ ਲਓ 84 ਥਾਂ 99 ਦੇ ਅੱਜ ਗੇੜ ਚਗੋਤੇ ਖਾਣ ਵੀ ਲਾ ਲਓ ਰੋਬ ਨਾਲ ਉਗਰਾਹੀ ਹੁੰਦੀ ਕਿਹੜਾ ਕਰਦਾ ਦਾਨ ਵੀ ਲਾ ਲਓ ਦੁੱਧ ਦੀਆਂ ਨਦੀਆਂ ਵਾਲੀ ਧਰਤੀ ਨਸ਼ਿਆਂ ਵਿੱਚ ਗਲਤਾਨ ਵੀ ਲਾ ਲਓ ਸਭ ਦੇ ਚਾਅ ਧੁਆਂਖੇ ਗਏ ਤੇ ਸਦਰਾਂ ਲਹੂ ਲੁਹਾਣ ਵੀ ਲਾ ਲਓ ਕਿਹੜਾ ਰੱਬ ਕੁਰਸੀ 'ਤੇ ਬੈਠਾ ਲੈਂਦਾ ਇਮਤਿਹਾਨ ਵੀ ਲਾ ਲਓ ਗਊਆਂ ਵਰਗੇ ਸਾਊ ਬੰਦੇ ਸਭ ਕੁਝ ਸਹਿੰਦੇ ਜਾਣ ਵੀ ਲਾ ਲਓ ਘੁਣਦੇ ਵਾਂਗੂ ਫਿਕਰ ਇਹਨਾਂ ਨੂੰ ਲੱਗੇ ਅੰਦਰੋਂ ਖਾਣ ਵੀ ਲਾ ਲਓ ਮੈਨੂੰ ਇਹਨਾਂ ਕੱਖਾਂ ਅੰਦਰ ਛੁਪਿਆ ਦਿਸੇ ਤੂਫਾਨ ਵੀ ਲਾ ਲਓ ਜਦ ਕਦੇ ਵੀ ਰੋਹ ਇਹਨਾਂ ਦਾ ਲੱਗਾ ਤਿੱਖੇ ਸਾਣ ਵੀ ਲਾ ਲਓ ਤਦ ਇਹ ਸ਼ਾਂਤੀ ਪੂਜਕ ਧਰਤੀ ਹੋ ਜਾਊ ਲਹੂ ਲੁਹਾਣ ਵੀ ਲਾ ਲਓ ਕੁਰਸੀਆਂ ਉੱਤੇ ਬੈਠੇ ਹਾਕਮ ਵੇਲੇ ਵਕਤ ਬਚਾਉਣ ਵੀ ਲਾ ਲਓ ਪਤਾ ਨਹੀਂ ਕਦ ਲੋਕ ਇਹਨਾਂ ਦੀਆਂ ਐਸ਼ਾਂ ਰੇਤ ਰਲਾਉਣ ਵੀ ਲਾ ਲਓ ਜਾਗ ਪਏ ਨੇ ਲੋਕ ਉਹਨਾਂ ਨੇ ਦੁਸ਼ਮਣ ਲਏ ਪਛਾਣ ਵੀ ਲਾ ਲਓ ਹਨੇਰੇ ਦੇ ਵਿੱਚ ਰੱਖ ਨਹੀਂ ਸਕਦੇ ਉਹਨਾਂ ਨੂੰ ਧਨਵਾਨ ਵੀ ਲਾ ਲਓ ਕਿਰਤ ਕਮਾਈ ਕਰਨੇ ਵਾਲੇ ਰੁਲਦੇ ਵਿੱਚ ਜਹਾਨ ਵੀ ਲਾ ਲਓ ਇਹ ਜ਼ੁਲਮ ਹੁਣ ਚੱਲ ਨਹੀਂ ਸਕਦਾ ਸਮੇਂ ਦਾ ਸੱਚ ਫੁਰਮਾਨ ਵੀ ਲਾ ਲਓ ਇਹ ਜ਼ੁਲਮ ਹੁਣ ਚੱਲ ਨਹੀਂ ਸਕਦਾ ਸਮੇਂ ਦਾ ਸੱਚ ਫੁਰਮਾਨ ਵੀ ਲਾ ਲਓ ਧੰਨਵਾਦ 84 ਤੋਂ ਬਾਅਦ ਕਲਕੱਤੇ 'ਚੋਂ ਸਿੱਖਾਂ ਦੇ ਹੋ ਰਹੇ ਪਲਾਇਨ ਨੂੰ ਵੇਖ ਕੇ ਇਹ ਕਵਿਤਾ ਸਾਰਾ ਹਿੰਦੁਸਤਾਨ ਸਾਡਾ ਆਪਣਾ ਭੱਜੇ ਜਾਣ ਪੰਜਾਬੀ ਆਪਣੇ ਦੇਸ਼ ਨੂੰ ਇਸ ਵਿੱਚ ਬੜੀ ਖਰਾਬੀ ਮੇਰੇ ਮਿੱਤਰੋ ਚੱਕਣਾ ਕਦਮ ਸ਼ਤਾਬੀ ਚੰਗੀ ਗੱਲ ਨਹੀਂ ਹੁੰਦੀ ਹੈ ਬਰਬਾਦੀ ਇਸ ਵਿੱਚ ਅੰਤ ਨੂੰ ਅਸੀਂ ਹੈ ਲਈ ਆਜ਼ਾਦੀ ਜਾਨਾਂ ਵਾਰ ਕੇ ਹੁਣੇ ਕਰਨ ਉਪਾਧੀ ਸਾਡੇ ਨਾਲ ਹੀ ਚਾਂਗਰਾਂ ਪਾਉਣ ਫਸਾਦੀ ਬੇਹੱਦ ਭੂਤਰੇ ਚੁੱਪ ਅਸਾਨੇ ਸਾਧੀ ਸਮਾਂ ਗੰਭੀਰ ਹੈ ਇਹ ਕਿਨੇ ਕਰਾਇਆ ਕਾਹਤੋਂ ਹੋ ਗਿਆ ਜਾਵੇ ਕਿਵੇਂ ਬਚਾਇਆ ਅੱਜ ਹੁਣ ਕੌਮ ਨੂੰ ਸਭ ਕੁਝ ਅਸੀਂ ਗਵਾਇਆ ਬਚਿਆ ਕੱਖ ਨਹੀਂ
ਹੁਣ ਨਾ ਜੇ ਸਮਝਾਇਆ ਆਪਣੇ ਆਪ ਨੂੰ, ਜੇ ਨਾ ਸਾਣ 'ਤੇ ਲਾਇਆ ਆਪਣੀ ਸੋਚ ਨੂੰ, ਜੇ ਨਾ ਹੁਣ ਨਰਮਾਇਆ ਆਪਣੇ ਜੋਸ਼ ਨੂੰ, ਜੇ ਨਾ ਸਥਿਰ ਬਣਾਇਆ ਆਪਣੇ ਹੋਸ਼ ਨੂੰ, ਜੇ ਨਾ ਹੁਣ ਬਦਲਾਇਆ ਆਪਣੇ ਤੌਰ ਨੂੰ, ਜੇ ਨਾ ਹੁਣ ਬਦਲਾਇਆ ਆਪਣੇ ਤੌਰ ਨੂੰ, ਜੇ ਨਾ ਸਾਨੂੰ ਥਿਆਇਆ ਵਿਰਸਾ ਆਪਣਾ, ਹੋਣਾ ਫਿਰ ਸਫਾਇਆ ਕਿਹੜਾ ਰੋਕ ਲਓ। ਸਾਰਾ ਹਿੰਦੁਸਤਾਨ ਸਾਡਾ ਆਪਣਾ, ਇਸੇ ਦੀ ਸੰਤਾਨ ਸਾਰੇ ਅਸੀਂ ਹਾਂ। ਸਾਡਾ ਇਮਤਿਹਾਨ ਹੁਣ ਹੈ ਹੋ ਰਿਹਾ, ਪਹਿਲਾਂ ਵਾਲੀ ਸ਼ਾਨ ਅਸਾਂ ਦੀ ਹੋਏਗੀ। ਲੱਗੇ ਕਿਉਂ ਘਬਰਾਣ, ਪਹਿਲੀ ਸੱਟ ਹੀ ਦਿੱਤਾ ਹੈ ਬਲੀਦਾਨ ਨੌਵੇਂ ਗੁਰੂ ਨੇ। ਦਸਮ ਪਿਤਾ ਦਾ ਅਹਿਸਾਨ ਕਿਵੇਂ ਇਹ ਭੁੱਲਣਗੇ, ਸਰਬੰਸ ਜਿਨ੍ਹਾਂ ਨੇ ਦਾਨ ਕੀਤਾ ਇਹਨਾਂ ਲਈ, ਖਾਲਸਾ ਪੰਥ ਮਹਾਨ ਜਿਨ੍ਹਾਂ ਨੇ ਸਾਜਿਆ, ਜਿਸ ਨੇ ਆਪਣੀ ਜਾਨ ਤਲੀ 'ਤੇ ਰੱਖ ਕੇ ਰੱਖੀ ਸਦਾ ਹੈ ਆਨ ਭਾਰਤ ਵਰਸ਼ ਦੀ। ਹੁਣ ਵੀ ਸਾਡਾ ਤਾਨ ਨਹੀਂ ਹੈ ਘੱਟ ਗਿਆ, ਕੇਵਲ ਕੁਛ ਅਣਜਾਣ ਭੁਲੇਖੇ ਪੈ ਗਏ। ਉਹਨੇ ਸਿਆਸਤਦਾਨ, ਅਸੀਂ ਤੇ ਸੰਤ ਹਾਂ, ਉਹਨੇ ਹੁਕਮਰਾਨ, ਉਹਨਾਂ ਦਾ ਜ਼ੋਰ ਹੈ, ਉਹਨੇ ਨੀਤੀਵਾਨ, ਚਾਲਾਂ ਚੱਲਦੇ ਸਾਡੇ ਸਭ ਵਿਦਵਾਨ, ਬੜੇ ਨੇ ਅੰਦਰੀ ਅਕਲ ਨਾਲ ਟਕਰਾਣ ਦਿਨ ਤੇ ਰਾਤ, ਚਾਲਾਂ ਨਾਲ ਢਹਿ ਜਾਣ ਉਹਨਾਂ ਤੋਂ ਸਹਿਜ ਹੀ। ਜੇ ਨਾ ਇਹ ਰੁਝਾਨ ਅਸਾਂ ਨੇ ਰੋਕਿਆ, ਜੇ ਨਾ ਸੱਚ ਜ਼ੁਬਾਨ ਅਸਾਂ ਦੀ ਕਹਿ ਸਕੀ, ਜੇ ਨਾ ਭਵਿਸ਼ ਦਾ ਧਿਆਨ ਅਸਾਂ ਨੇ ਰੱਖਿਆ, ਡਾਂਗਾਂ ਨਾਲ ਗਿਆਨ ਅਸਾਂ ਜੇ ਮਾਪਿਆ, ਤੇ ਪੂਜਾ ਦਾ ਧਾਨ ਰਹੇ ਡੱਕਾਰ ਦੇ, ਗੁਰੂਆਂ ਦੇ ਫੁਰਮਾਨ ਬਣਾ ਲਏ ਲੋਟ ਦੇ, ਸਿੱਖੀ ਦੇ ਅਨੁਮਾਨ ਆਪ ਹੀ ਘੜ ਲਏ, ਸੇਵਾ ਕਿਰਤ ਕਮਾਨ ਵਿਰਲੇ ਸਿੱਖ ਹੀ, ਬਣ ਗਏ ਧਰਮ ਸਥਾਨ ਅੱਡੇ ਕੂੜ ਦੇ, ਗੁਰੂ ਘਰ ਦਾ ਸਨਮਾਨ ਰਿਹਾ ਨਾ ਰੱਤੇ ਵੀ, ਇਸੇ ਲਈ ਨੁਕਸਾਨ ਅਸਾਂ ਦਾ ਹੋ ਰਿਹਾ। ਕੁਫਰ ਦੇ ਭਰੇ ਜਹਾਜ਼ ਨੇ ਅੰਤ ਨੂੰ ਡੁੱਬਣਾ, ਹੋਣਾ ਨਹੀਂ ਮੁਥਾਜ ਅਸਾਂ ਨੇ ਕਿਸੇ ਦਾ, ਆਪਣੇ ਸਾਰੇ ਕਾਜ ਨੇ ਆਪ ਸਵਾਰਨੇ, ਰੱਖਣੀ ਆਪਣੀ ਲਾਜ ਤੁਸਾਂ ਨੇ ਆਪ ਹੈ, ਸਾਡੇ ਸਿਰ 'ਤੇ ਤਾਜ ਜਿੱਤ ਦਾ ਟਿਕੇਗਾ, ਸਾਡੇ ਸਿਰ 'ਤੇ ਤਾਜ ਜਿੱਤ ਦਾ ਟਿਕੇਗਾ। ਧੰਨਵਾਦ। ਪੌਣਾ ਦਾ ਸੰਗੀਤ ਪੁਸਤਕ ਦੀ ਕਵਿਤਾ ਹੈ ਉੱਡਣਾ ਸੱਪ ਸਿਆਸਤ। ਸਿਆਸਤ ਸੱਪ ਹੈ ਉੱਡਣਾ, ਜ਼ਹਿਰੀ ਕਹਿਰ ਭੁਜੰਗ, ਮੁੜ ਨਾ ਪਾਣੀ ਮੰਗਦਾ ਜਿਸ ਨੂੰ ਮਾਰੇ ਡੰਗ। ਜਿਸ ਨੂੰ ਮਾਰੇ ਡੰਗ ਉਹ ਨਾ ਮੰਗਦਾ ਪਾਣੀ, ਸਾਰਾ ਜੀਵਨ ਨੇਤਾਵਾਂ ਦਾ ਭਰਦਾ ਪਾਣੀ। ਨੇਤਾ ਕਿੰਨਾ ਮਹਾਨ ਹੈ, ਕਰੇ ਨਾ ਕੋਈ ਇਤਬਾਰ, ਪਤਾ ਨਹੀਂ ਕਦ ਇਸਨੇ ਜਾਣਾ ਡੰਗ ਹੈ ਮਾਰ। ਲੈਣੀ ਵੋਟ ਤਾਂ ਕਹਿਣਗੇ ਚਾਚਾ ਤਾਇਆ ਬਾਪ, ਲੰਘੀ ਚੋਣ ਤਰੀਕ ਤੋਂ ਬਣ ਬੈਠਣ ਖੁਦ ਬਾਪ। ਸਾਰੇ ਜੱਗ ਫੈਲਾ ਰਹੇ ਸਿਆਸਤਦਾਨ ਨੇ ਕਹਿਰ, ਕੋਈ ਮਾਂਦਰੀ ਇਹਨਾਂ ਦੀ ਕੀਲ ਸਕੇ ਨਾ ਜ਼ਹਿਰ। ਕਬਜ਼ੇ ਵਿੱਚ ਨੇ ਕਰ ਲਏ ਇਹਨਾਂ ਧਰਮ ਸਥਾਨ, ਪਾਣੀ ਭਰਦਾ ਇਹਨਾਂ ਦਾ ਤੱਕਿਆ ਹੈ ਭਗਵਾਨ। ਕਰਨਾ ਕਤਲੇਆਮ ਹੈ ਕਿਧਰੇ ਲਾਉਣੀ ਅੱਗ, ਘਪਲਾ ਵੱਡਾ ਕੋਈ ਦਿਸੇ ਲਾਉਣੀ ਕਿਸੇ ਦੀ ਪੱਗ। ਹਾਜ਼ਰ ਨੇ ਹੱਥ ਜੋੜ ਕੇ ਸੁਗੜ ਸਿਆਸਤਦਾਨ, ਰੋਜ਼ੀ ਰੋਟੀ ਗਬਨ ਤੇ ਕਰਪਸ਼ਨ ਹੈ ਜਿੰਦ ਜਾਨ, ਜ਼ਹਿਰ ਹੈ ਬੀਜੀ ਜਾ ਰਹੀ ਹੇਰਾ ਫੇਰੀ ਖਾਦ, ਫਸਲ ਬੜੀ ਭਰਪੂਰ ਹੈ ਖਾਂਦੇ ਨਾਲ ਸੁਆਦ, ਫਸਲ ਬੜੀ ਭਰਪੂਰ ਹੈ ਖਾਂਦੇ ਨਾਲ ਸੁਆਦ। ਧੰਨਵਾਦ। ਕਵਿਤਾ ਦਾ ਸਿਰਲੇਖ ਹੈ ਗਬਰੂ ਰਣ ਵਿੱਚ ਆਏ। ਕੌਣ ਆਪਣੀ ਮਾਂ ਨੂੰ ਰੱਖੂ
ਪਹਿਨਾ ਕੇ ਜੰਜੀਰਾਂ ਕੌਣ ਕਿਸੇ ਦੇ ਹੱਥ ਵਿੱਚ ਦੇਊ ਆਪਣੀਆਂ ਤਕਦੀਰਾਂ ਕੋਈ ਹੱਲ ਨਜ਼ਰ ਨਾ ਆਵੇ ਕੁੱਲ ਨੇਤਾ ਘਬਰਾਏ ਤਲੀਆਂ ਉੱਤੇ ਸੀਸ ਟਿਕਾ ਕੇ ਗੱਭਰੂ ਰਣ ਵਿੱਚ ਆਏ ਊਧਮ ਸਿੰਘ ਕਰਤਾਰ ਸਰਾਭਾ ਭਗਤ ਸਿੰਘ ਜੈ ਸੂਰੇ ਊਧਮ ਸਿੰਘ ਕਰਤਾਰ ਸਰਾਭਾ ਭਗਤ ਸਿੰਘ ਜੈ ਸੂਰੇ ਲਾੜੀ ਮੌਤ ਵਿਆਹਣ ਖਾਤਰ ਜ਼ਿੱਦ ਜ਼ਿੱਦ ਹੋਏ ਮੂਹਰੇ ਫਾਂਸੀ ਦੇ ਰੱਸਿਆਂ ਨੂੰ ਚੁੰਮ ਕੇ ਖੂਬ ਹੱਸੇ ਮੁਸਕਾਏ ਤਲੀਆਂ ਉੱਤੇ ਸੀਸ ਟਿਕਾ ਕੇ ਗੱਭਰੂ ਰਣ ਵਿੱਚ ਆਏ ਅਮਰੀਕਾ ਵਿੱਚ ਗਦਰ ਪਾਰਟੀ ਇਹਨਾਂ ਜਦੋਂ ਬਣਾਈ ਗੋਰੇ ਸ਼ਾਹੀ ਥਰ ਥਰ ਕੰਬੀ ਸਹਿਮੀ ਤੇ ਮੁਰਝਾਈ ਛੱਡ ਕੇ ਸਾਰੀ ਐਸ਼ੋ ਇਸ਼ਰਤ ਪ੍ਰੇਮ ਗਲੀ ਵਿੱਚ ਆਏ ਤਲੀਆਂ ਉੱਤੇ ਸੀਸ ਟਿਕਾ ਕੇ ਗੱਭਰੂ ਰਣ ਵਿੱਚ ਆਏ ਕਾਮਾਂ ਗਾਟਾ ਮਾਰੂ ਸ਼ਿਪ ਲੈ ਬਜ ਬਜ ਘਾਟ ਤੇ ਆਏ ਹਿੱਕਾਂ ਡਾ ਕੇ ਲੜ ਗਏ ਸੂਰੇ ਨਾ ਸਹਿਮੇ ਘਬਰਾਏ ਅੱਜ ਵੀ ਯਾਦ ਉਹਨਾਂ ਦੀ ਅੰਦਰ ਮੇਲੇ ਜਾਣ ਲਗਾਏ ਤਲੀਆਂ ਉੱਤੇ ਸੀਸ ਟਿਕਾ ਕੇ ਗੱਭਰੂ ਰਣ ਵਿੱਚ ਆਏ ਸੁੱਟਣ ਵਾਲੇ ਸ਼ੇਰ ਪੰਜਾਬੀ ਬੰਬ ਬਣਾਉਣ ਬੰਗਾਲੀ ਕੰਬ ਗਈ ਸੀ ਗੋਰਾ ਸ਼ਾਹੀ ਨਾਉ ਸੁਣ ਬੱਬਰ ਅਕਾਲੀ ਆਪਣੀ ਤਾਕਤ ਬਾਝੋਂ ਕਿਹੜਾ ਤੁਹਾਨੂੰ ਰਾਜ ਸੰਭਾਏ ਤਲੀਆਂ ਉੱਤੇ ਸੀਸ ਟਿਕਾ ਕੇ ਗੱਭਰੂ ਰਣ ਵਿੱਚ ਆਏ ਸ਼ਾਂਤੀ ਦੇ ਨਾਲ ਕਿਹੜਾ ਕਹਿੰਦਾ ਆਈ ਏ ਆਜ਼ਾਦੀ ਪੰਜਾਬ ਅਤੇ ਬੰਗਾਲ ਦੇ ਹੋਈ ਘਰ ਘਰ ਵਿੱਚ ਬਰਬਾਦੀ ਰਾਜ ਸਿੰਘਾਸਣ ਉੱਤੇ ਬੈਠਣ ਦੂਜੇ ਤੀਜੇ ਆਏ ਤਲੀਆਂ ਉੱਤੇ ਸੀਸ ਟਿਕਾ ਕੇ ਗੱਭਰੂ ਰਣ ਵਿੱਚ ਆਏ ਅੱਜ ਹੁਣ ਸਾਨੂੰ ਹੱਕਾਂ ਖਾਤਰ ਕਰਨੀ ਪਵੇ ਲੜਾਈ ਅੱਜ ਹੁਣ ਸਾਨੂੰ ਹੱਕਾਂ ਖਾਤਰ ਕਰਨੀ ਪਵੇ ਲੜਾਈ ਨੇਤਾ ਉੱਚੇ ਉੱਪਰ ਬੈਠੇ ਕਰਕੇ ਹੋਰ ਪੜ੍ਹਾਈ ਸਾਡੀ ਇਹ ਆਵਾਜ਼ ਉਹਨਾਂ ਦੇ ਕੰਨਾਂ ਤੀਕ ਨਾ ਜਾਏ ਤਲੀਆਂ ਉੱਤੇ ਸੀਸ ਟਿਕਾ ਕੇ ਗੱਭਰੂ ਰਣ ਵਿੱਚ ਆਏ ਭੁੱਖ ਗਰੀਬੀ ਤੰਗੀ ਸਾਰੇ ਅੰਤਾਂ ਦੀ ਮੰਦਹਾਲੀ ਭੁੱਖ ਗਰੀਬੀ ਤੰਗੀ ਸਾਰੇ ਅੰਤਾਂ ਦੀ ਮੰਦਹਾਲੀ ਮਹਿੰਗਾਈ ਨੇ ਰਹਿੰਦੀ ਖੂੰਹਦੀ ਲੈ ਆਉਂਦੀ ਕੰਗਾਲੀ ਜਿਹਨਾਂ ਇਹਦਾ ਹੱਲ ਸੋਚਿਆ ਸਭ ਨੂੰ ਨਾ ਖਾ ਜਾਏ ਤਲੀਆਂ ਉੱਤੇ ਸੀਸ ਟਿਕਾ ਕੇ ਗੱਭਰੂ ਰਣ ਵਿੱਚ ਆਏ ਤਲੀਆਂ ਦੇ ਉੱਤੇ ਸੀਸ ਟਿਕਾ ਕੇ ਗੱਭਰੂ ਰਣ ਵਿੱਚ ਆਏ ਧੰਨਵਾਦ ਕਵਿਤਾ ਹੈ ਲੇਖੇ ਵਤਨਾਂ ਦੇ ਗਦਰ ਲਹਿਰ ਦੀ ਵੰਗਾਰ ਸਾਨੂੰ ਵਰ ਦੇਵੇ ਭਗਵਾਨ ਲੇਖੇ ਵਤਨਾਂ ਦੇ ਲੱਗ ਜਾਵੇ ਜਿੰਦ ਜਾਨ ਲੇਖੇ ਵਤਨਾਂ ਦੇ ਸਾਡੇ ਰਗ ਰਗ ਵਿੱਚ ਖੂਨ ਜਿਹੜਾ ਵਗਦਾ ਇਸੇ ਦੀ ਹੀ ਮਿੱਟੀ ਪਾਣੀ ਹਵਾ 'ਚੋਂ ਉਪਜਦਾ ਕਿਉਂ ਨਾ ਇਸ ਦੇਸ਼ ਦੀ ਕਹਾਣੀ ਨੂੰ ਪਲਟ ਦੇਈਏ ਲਾ ਕੇ ਸਭ ਆਪਣਾ ਤਾਨ ਲੇਖੇ ਵਤਨਾਂ ਦੇ ਲੱਗ ਜਾਵੇ ਜਿੰਦ ਜਾਨ ਇਹਦੇ ਗੱਲ ਪਈਆਂ ਨਾ ਜ਼ੰਜੀਰਾਂ ਦੇਖ ਸਕੀਏ ਇਹਦੇ ਤਨ ਉੱਤੇ ਨਾ ਇਹ ਲੀਰਾਂ ਦੇਖ ਸਕੀਏ ਸਾਡੇ ਪੈਸੇ ਉੱਤੇ ਆ ਕੇ ਗੈਰ ਪਏ ਐਸ਼ਾਂ ਸਾਡੇ ਉੱਤੇ ਹੁਕਮ ਚਲਾਣ ਲੇਖੇ ਵਤਨਾਂ ਦੇ ਲੰਘ ਜਾਵੇ ਜਿੰਦ ਜਾਨ ਅਸੀਂ ਅੱਜ ਤਾਂਡਵ ਦਾ ਨਾਚ ਇੱਥੇ ਨੱਚਣਾ ਅਸੀਂ ਅੱਜ ਦੇਸ਼ ਸ਼ਮਾਂ ਉੱਤੇ ਇੱਥੇ ਮੱਚਣਾ ਕੌਣ ਜਿਹੜਾ ਸਾਡਿਆਂ ਇਰਾਦਿਆਂ ਨੂੰ ਠੱਲ ਪਾਵੇ ਚਲੇ ਹਾਂ ਸ਼ਹੀਦੀਆਂ ਪਾਣ ਲੇਖੇ ਵਤਨਾਂ ਦੇ ਲੱਗ ਜਾਵੇ ਜਿੰਦ ਜਾਨ ਅਸੀਂ ਮਿੱਟੀ ਦੇਸ਼ ਦੀ ਨੂੰ ਸੋਨੇ ਦੇ ਭਾਵ ਤੋਲਣਾ ਅਸੀਂ ਹੁਣ ਗੋਰਿਆਂ ਨੂੰ ਮਿੱਟੀ ਵਿੱਚ ਰੋਲਣਾ ਆ ਕੇ ਜੋ ਬਿਜਲੀਆਂ ਨੇ ਘਰ ਸਾਡਾ ਫੂਕਿਆ ਏ ਕਿਉਂ ਨਾ ਉਹ ਖੁਦ ਸੜ ਜਾਣ ਲੇਖੇ ਵਤਨਾਂ ਦੇ ਲੱਗ ਜਾਵੇ ਜਿੰਦ ਜਾਨ ਆਓ ਜਿਨ੍ਹਾਂ ਜਾਨ ਤੋਂ ਪਿਆਰਾ ਦੇਸ਼ ਰੱਖਣਾ ਆਓ ਜਿਨ੍ਹਾਂ ਮੌਤ ਦਾ ਨਜ਼ਾਰਾ ਅੱਜ ਚੱਖਣਾ ਸੀਸ ਧਰ ਤਲੀ ਉੱਤੇ ਆਉਣ ਗਰੇਵਾਲ ਜਿਹੜੇ ਉਹੀਓ ਹੀ ਮਰਤਬੇ ਪਾਣ ਲੇਖੇ ਵਤਨਾਂ ਦੇ ਲੱਗ ਜਾਵੇ ਜਿੰਦ ਜਾਨ ਲੇਖੇ ਵਤਨਾਂ ਦੇ ਲੱਗ ਜਾਵੇ ਜਿੰਦ ਜਾਨ
ਲਿਖੇ ਵਤਨਾਂ ਦੇ ਧੰਨਵਾਦ। ਤਾਂ ਦਾ ਸਿਰਲੇਖ ਹੈ ਤੁਰ ਪਏ ਵਰਨ ਆਜ਼ਾਦੀ। ਭਾਰਤ ਤੇ ਜਿਉਂ ਅਮਰ ਵੇਲ ਸੀ ਛਾ ਗਏ ਕੁੱਲ ਫਰੰਗੀ, ਉੱਠੇ ਫੇਰ ਅਣਖੀਲੇ ਗੱਭਰੂ, ਲੱਗੀ ਗੱਲ ਨਾ ਚੰਗੀ, ਇਸ ਜੀਨ ਤੋਂ ਮਰਨਾ ਚੰਗਾ, ਕਸਮ ਉਹਨਾਂ ਨੇ ਖਾਧੀ। ਤਲੀਆਂ ਉੱਤੇ ਸੀਸ ਟਿਕਾ ਕੇ ਤੁਰ ਪਏ ਵਰਨ ਆਜ਼ਾਦੀ। ਵਿੱਚ ਵਿਦੇਸ਼ਾਂ ਜਾ ਕੇ ਤੱਕਿਆ ਲੈਂਦੇ ਲੋਕ ਨਜ਼ਾਰੇ, ਹਿੱਕਾਂ ਵਿੱਚ ਭਾਂਬੜ ਬਣ ਮੱਚੇ, ਦੱਬੇ ਹੋਏ ਅੰਗਿਆਰੇ, ਆਓ ਚਾ ਮਰਨੇ ਦਾ ਜਿਸਨੂੰ, ਕਰਦੇ ਫਿਰ ਮੁਨਾਦੀ। ਤਲੀਆਂ ਉੱਤੇ ਸੀਸ ਟਿਕਾ ਕੇ ਤੁਰ ਪਏ ਵਰਨ ਆਜ਼ਾਦੀ। ਪਹਿਲਾਂ ਆਸ ਜੀਣ ਦੀ ਛੱਡੋ, ਜੇ ਕੁਛ ਚਾਹੋ ਪਾਉਣਾ, ਭਾਰਤ ਦੇ ਗਲ ਵਿੱਚੋਂ ਸੰਗਲ ਦੇ ਕੇ ਜਾਨਾ ਲਾਉਣਾ। ਵੇਖ ਨਹੀਂ ਹੁੰਦੀ ਭਾਰਤ ਵਰਸ਼ ਦੀ ਸਾਥੋਂ ਹੁਣ ਬਰਬਾਦੀ। ਤਲੀਆਂ ਉੱਤੇ ਸੀਸ ਟਿਕਾ ਕੇ ਤੁਰ ਪਏ ਵਰਨ ਆਜ਼ਾਦੀ। ਸ਼ਾਂਤੀ ਅਤੇ ਅਹਿੰਸਾ ਦਾ ਨਾਂ ਸੁਣ ਕੇ ਯੋਧੇ ਹਰਖੇ, ਲਾ ਲਓ ਕਹਿੰਦੇ ਤੰਦ, ਚੱਕ ਦਿਓ ਪਰੇ ਨਜ਼ਰ ਤੋਂ ਚਰਖੇ, ਬਾਤਾਂ ਨਾਲ ਵਸ ਨਹੀਂ ਹੁੰਦੇ ਭੂਤ ਲੱਤਾਂ ਦੇ ਆਦੀ। ਤਲੀਆਂ ਉੱਤੇ ਸੀਸ ਟਿਕਾ ਕੇ ਤੁਰ ਪਏ ਵਰਨ ਆਜ਼ਾਦੀ। ਲੱਟ ਲੱਟ ਬਲਦੀ ਸ਼ਮਾਂ ਦੇ ਉੱਤੇ ਸੜ ਗਏ ਫੇਰ ਪਤੰਗੇ, ਚਾੜ ਦਿੱਤੇ ਬਿਨ ਟਿਕਟੋਂ ਗੱਡੀ ਗੋਰੇ ਦੁਸ਼ਟ ਲਫੰਗੇ, ਫਾਂਸੀ ਦੇ ਰੱਸੇ ਗਲ ਪਾ ਕੇ ਕਰਦੇ ਹੱਸ ਹੱਸ ਸ਼ਾਦੀ। ਤਲੀਆਂ ਉੱਤੇ ਸੀਸ ਟਿਕਾ ਕੇ ਤੁਰ ਪਏ ਵਰਨ ਆਜ਼ਾਦੀ। ਜਿਨ੍ਹਾਂ ਨੂੰ ਸੀ ਕਹਿੰਦੇ ਨੇਤਾ, ਕੁਝ ਕੁ ਭੂਤਰੇ ਛੋਰੇ, ਉਹਨਾਂ ਨੇ ਕੁੱਟਮਾਰ ਭਜਾਏ ਹੈਂਕੜਬਾਜ਼ੀ ਗੋਰੇ, ਚੁੱਕ ਲਏ ਜਦ ਹਥਿਆਰ ਇਹਨਾਂ ਨੇ, ਬਣੀ ਉਹਨਾਂ ਨੂੰ ਭਾ ਦੀ। ਤਲੀਆਂ ਉੱਤੇ ਸੀਸ ਟਿਕਾ ਕੇ ਤੁਰ ਪਏ ਵਰਨ ਆਜ਼ਾਦੀ। ਲੋਕਾਂ ਦੇ ਦਿਲ ਦੀ ਧੜਕਣ ਨੇ ਭਗਤ ਕਰਤਾਰ ਸਰਾਭੇ, ਭੁੱਲ ਸਕਦੇ ਨਾ ਕਦੇ ਵੀ ਸਾਨੂੰ ਸੂਰੇ ਗਦਰੀ ਬਾਬੇ, ਕਾਮਾ ਗਾਟਾ ਮਾਰੂ ਸਾਵੇਂ, ਲੋੜ ਨਾ ਹੋਰ ਗਵਾ ਦੀ। ਤਲੀਆਂ ਉੱਤੇ ਸੀਸ ਟਿਕਾ ਕੇ ਤੁਰ ਪਏ ਵਰਨ ਆਜ਼ਾਦੀ। ਊਧਮ ਸਿੰਘ ਐਡਵਾਇਰ ਸੋਧਿਆ ਜਾ ਕੇ ਤੇ ਵਿੱਚ ਲੰਡਨ, ਮਿੰਮਾਂ ਸਣੇ ਭਾਜੜਾਂ ਪਈਆਂ ਬੱਗੜ ਥਰ ਥਰ ਕੰਬਣ, ਇਹਨਾਂ ਸਿਰ ਫਿਰਿਆਂ ਨੂੰ ਦਿੱਤੀ ਕਹਿੰਦੇ ਗੁੜਤੀ ਕਾਹਦੀ। ਤਲੀਆਂ ਉੱਤੇ ਸੀਸ ਟਿਕਾ ਕੇ ਤੁਰ ਪਏ ਵਰਨ ਆਜ਼ਾਦੀ। ਗਰੇਵਾਲ ਨੂੰ ਕਵਿਤਾ ਰਾਹੀਂ ਐਸੀ ਲਹਿਰ ਚਲਾ ਦੇ, ਠੰਡਾ ਖੂਨ ਹੋਇਆ ਲੋਕਾਂ ਦਾ ਕੇਰਾਂ ਫਿਰ ਗਰਮਾ ਦੇ, ਲੈ ਕੇ ਨਵੇਂ ਸੁਨੇਹੇ ਆਵੇ ਕਿਰਨ ਹਰ ਇੱਕ ਊਸ਼ਾ ਦੀ। ਤਲੀਆਂ ਉੱਤੇ ਸੀਸ ਟਿਕਾ ਕੇ ਤੁਰ ਪਏ ਵਰਨ ਆਜ਼ਾਦੀ। ਤਲੀਆਂ ਉੱਤੇ ਸੀਸ ਟਿਕਾ ਕੇ ਤੁਰ ਪਏ ਵਰਨ ਆਜ਼ਾਦੀ। ਧੰਨਵਾਦ। ਕਵਿਤਾ ਹੈ ਬਸੰਤ। ਅੱਜ ਆਈ ਰੁੱਤ ਬਸੰਤ ਦੀ, ਲੈ ਗੋਦ ਬਹਾਰਾਂ, ਸੁਰ ਕਰੀਆਂ ਕੁੱਲ ਕਾਇਨਾਤ ਨੇ ਖੁਸ਼ੀਆਂ ਦੀਆਂ ਤਾਰਾਂ, ਹਨ ਅਰਸ਼ੋਂ ਵਸੀਆਂ ਰਹਿਮਤਾਂ ਬੰਨ ਬੰਨ ਕੇ ਧਾਰਾਂ, ਕਣਕਾਂ ਛੋਲੇ ਤੋਰੀਏ ਹੋਏ ਬੇਸ਼ੁਮਾਰਾਂ, ਸਰਵਾਂ ਖੂਬ ਖਲੋਤੀਆਂ ਹਨ ਬੰਨ ਕਤਾਰਾਂ, ਜਿਉਂ ਲਈ ਸੁਨਹਿਰੀ ਚੁੰਨੀਆਂ ਹੋਵਣ ਮੁਟਿਆਰਾਂ, ਜਾਂ ਕਿਧਰੋਂ ਪੰਛੀ ਆ ਗਏ ਡਾਰਾਂ ਦੀਆਂ ਡਾਰਾਂ, ਜਾਂ ਪਰੀਆਂ ਆਣ ਖਲੋਤੀਆਂ ਕੁਝ ਕਰਨ ਵਿਚਾਰਾਂ, ਲੈ ਚੱਲੀਏ ਚੁੱਕ ਸਵਰਗ ਨੂੰ ਅੱਜ ਆ ਬਹਾਰਾਂ। ਅੱਜ ਪੱਤਾ ਪੱਤਾ ਟਹਿਕਿਆ ਟਹਿਕੀ ਹਰ ਡਾਲੀ, ਤੱਕ ਹੋ ਗਏ ਬਾਗੋ ਬਾਗ ਨੇ ਬਾਗਾਂ ਦੇ ਮਾਲੀ, ਠੰਡਾ ਮਾਰੀ ਪਈ ਸੀ ਜੋ ਧਰਤ ਜੰਗਾਲੀ, ਅੱਜ ਚਾਰੇ ਪਾਸੇ ਉਸ 'ਤੇ ਛਾਈ ਹਰਿਆਲੀ, ਫਸਲਾਂ ਲੈ ਲੈ ਕਰਦੀਆਂ ਜਦ ਦੇਣ ਦਿਖਾਲੀ, ਆ ਜਾਵੇ ਮੂੰਹ ਦੇ ਜੱਟ 'ਤੇ ਆ ਜਾਵੇ ਮੂੰਹ 'ਤੇ ਜੱਟ ਦੇ ਤਦ ਗਿੱਠ ਗਿੱਠ ਲਾਲੀ, ਹੈ ਸਭ ਥਾਂ ਨਜ਼ਰੀ ਆ ਰਹੀ ਰੌਣਕ ਖੁਸ਼ਹਾਲੀ, ਜਾਂਦੀ ਨਹੀਂ ਹੁਣ ਹਵਾ ਤੋਂ ਵੀ ਮਹਿਕ ਸੰਭਾਲੀ, ਹਨ ਰੁੱਤ ਰੰਗੀਲੀ ਵਿੱਚ ਵੀ ਕੁਝ ਆਪਣੇ ਝੇੜੇ, ਅੱਜ ਤੱਕੋ ਸਾਡੇ ਫਰਜ਼ ਵੀ ਹਨ ਬਣਦੇ ਜਿਹੜੇ, ਕੋਈ ਲੁੱਟਣਾ ਚਾਹੇ ਅਸਾਂ ਦੇ ਖੁਸ਼ੀਆਂ 'ਤੇ ਖੇੜੇ, ਜਾਂ ਸੁੱਟੇ ਪਲੀਤਾ ਅੱਗ ਦਾ ਕੋਈ ਸਾਡੇ ਵਿਹੜੇ,
ਉਹ ਜਾਊ ਕਿੱਦਾਂ ਬਚ ਕੇ ਜੋ ਸਾਨੂੰ ਛੇੜੇ ਜੇ ਬੋਲੀ ਮਜ਼ਹਬ ਪ੍ਰਾਂਤ ਦੇ ਲੈ ਛੇੜ ਬਖੇੜੇ ਫਿਰ ਹੋਰ ਜ਼ਰੂਰੀ ਮਾਮਲੇ ਕਦ ਜਾਣ ਨਿਬੇੜੇ ਹਰ ਪ੍ਰਾਣੀ ਸੋਚੇ ਦੇਸ਼ ਨੂੰ ਮੈਂ ਖੁਦ ਸ਼ਿੰਗਾਰਾਂ ਹਰ ਗੱਭਰੂ ਆਖੇ ਦੇਸ਼ ਤੋਂ ਮੈਂ ਜਿੰਦੜੀ ਵਾਰਾਂ ਜੇ ਦੇਸ਼ ਹੈ ਤਾਂ ਫਿਰ ਆਉਣੀਆਂ ਹਰ ਸਾਲ ਬਹਾਰਾਂ ਜੇ ਦੇਸ਼ ਤਾਂ ਸਾਡੇ ਵਾਸਤੇ ਸੁੱਖ ਚੈਨ ਹਜ਼ਾਰਾਂ ਆਓ ਆਪਣੇ ਦੇਸ਼ ਦੀਆਂ ਅੱਜ ਲਈਏ ਸਾਰਾਂ ਰਹਿਣ ਹਮੇਸ਼ਾ ਹੱਸਦੀਆਂ ਇੱਥੇ ਗੁਲਜ਼ਾਰਾਂ ਰਹਿਣ ਹਮੇਸ਼ਾ ਹੱਸਦੀਆਂ ਇੱਥੇ ਗੁਲਜ਼ਾਰਾਂ ਧੰਨਵਾਦ ਕਵਿਤਾ ਦਾ ਸਿਰਲੇਖ ਹੈ ਵਿਹੜੇ ਵਿੱਚ ਮਿੱਤਰਾਂ ਦੇ ਜਿੱਥੇ ਵੀ ਬੈਠੇ ਨੇ ਮਿੱਤਰ ਰਹਿਣ ਸੁੱਖਾਂ ਵਿੱਚ ਵਸਦੇ ਖੁਸ਼ੀਆਂ ਵਿੱਚ ਰਹਿਣ ਸਦਾ ਪਾਉਂਦੇ ਭੰਗੜੇ ਨੱਚਦੇ ਹੱਸਦੇ ਗੱਲ ਸੱਚੀ ਲੋਕਾਂ ਦੀ ਹੁੰਦੀਆਂ ਯਾਰਾਂ ਨਾਲ ਬਹਾਰਾਂ ਵਿਹੜੇ ਵਿੱਚ ਮਿੱਤਰਾਂ ਦੇ ਖਿੜੀਆਂ ਰਹਿਣ ਸਦਾ ਗੁਲਜ਼ਾਰਾਂ ਬੱਚਿਆਂ ਨਾਲ ਰਹਿਣ ਸਦਾ ਮਾਵਾਂ ਦੀਆਂ ਝੋਲੀਆਂ ਭਰੀਆਂ ਇਹ ਚਾਨਣ ਮਾਪਿਆਂ ਦਾ ਸਾਰੇ ਘਰਾਂ ਦੀਆਂ ਫੁੱਲ ਝੜੀਆਂ ਸਭ ਨੂੰ ਸੰਤਾਨ ਵੱਲੋਂ ਆਵਣ ਠੰਡੀਆਂ ਸੀਤ ਫੁਹਾਰਾਂ ਵਿਹੜੇ ਵਿੱਚ ਮਿੱਤਰਾਂ ਦੇ ਖਿੜੀਆਂ ਰਹਿਣ ਸਦਾ ਗੁਲਜ਼ਾਰਾਂ ਇੱਕ ਮਾਂ ਦੇ ਪੇਟੋਂ ਨਹੀਂ ਲੈਣਾ ਮੁੜ ਕੇ ਜਨਮ ਭਰਾਵਾ ਇਹਨੂੰ ਕੌਣ ਸ਼ਰੀਕ ਕਹੇ ਭਾਈ ਹਨ ਭਾਈਆਂ ਦੀਆਂ ਬਾਹਾਂ ਘੱਟ ਹੈ ਨਹੀਂ ਭਾਈਆਂ ਤੋਂ ਦੁੱਖ ਵਿੱਚ ਲੈਣ ਜੋ ਸੱਜਣ ਸਾਰਾਂ ਵਿਹੜੇ ਵਿੱਚ ਮਿੱਤਰਾਂ ਦੇ ਖਿੜੀਆਂ ਰਹਿਣ ਸਦਾ ਗੁਲਜ਼ਾਰਾਂ ਮਿੱਟ ਜਾਣ ਜੜ੍ਹਾਂ ਤੋਂ ਹੀ ਕੋਝੀ ਨਫ਼ਰਤ ਕੀਨੇ ਸਾੜੇ ਕੁਰਸੀ ਦੇ ਲਾਲਚ ਲਈ ਐਵੇਂ ਜਾਣ ਨਾ ਲੋਕ ਉਜਾੜੇ ਕੀ ਲੈਣਾ ਝਗੜਿਆਂ ਤੋਂ ਰਹੀਏ ਮਿਲ ਕੇ ਨਾਲ ਪਿਆਰਾਂ ਵਿਹੜੇ ਵਿੱਚ ਮਿੱਤਰਾਂ ਦੇ ਖਿੜੀਆਂ ਰਹਿਣ ਸਦਾ ਗੁਲਜ਼ਾਰਾਂ ਦੁਨੀਆਂ ਵਿੱਚ ਹਰ ਥਾਂ 'ਤੇ ਸ਼ਾਂਤੀ ਰਹੇ ਜੰਗ ਨਾ ਲੱਗੇ ਪਿਆਰਾਂ ਦੀ ਵਾਜ਼ੂਰੀ ਮਾਰ ਕੇ ਖੂਬ ਫਰਾਟੇ ਵੱਗੇ ਇਹ ਘੁੱਗੀਆਂ ਅਮੰਦੀਆਂ ਉੱਚੀਆਂ ਉੱਡਣ ਬੰਨ ਕੇ ਡਾਰਾਂ ਵਿਹੜੇ ਵਿੱਚ ਮਿੱਤਰਾਂ ਦੇ ਖਿੜੀਆਂ ਰਹਿਣ ਸਦਾ ਗੁਲਜ਼ਾਰਾਂ ਨਿੱਤ ਹੋਣ ਸ਼ਗਨ ਰੋਕਾਂ ਇੱਥੇ ਢੁੱਕਣ ਚੜ੍ਹਨ ਬਰਾਤਾਂ ਜਾਗੋ ਅਤੇ ਗਿੱਧਿਆਂ ਨਾਲ ਲੰਘਣ ਵਾਂਗ ਦੀਵਾਲੀ ਰਾਤਾਂ ਕੱਢਣ ਮੇਲ ਨਾਨਕੇ ਵੀ ਆਪਣੀਆਂ ਸਭੇ ਗੁੱਬ ਗੁਬਾਰਾਂ ਵਿਹੜੇ ਵਿੱਚ ਮਿੱਤਰਾਂ ਦੇ ਖਿੜੀਆਂ ਰਹਿਣ ਸਦਾ ਗੁਲਜ਼ਾਰਾਂ ਸਿਰ ਉੱਚਾ ਕਰਕੇ ਅਤੇ ਰੰਗੀ ਵਸਣ ਪੰਜਾਬੀ ਸੂਰੇ ਇਹ ਤੁਰਨ ਜਿੱਧਰ ਨੂੰ ਵੀ ਹਰ ਪਲ ਰਹੇ ਸਫਲਤਾ ਮੂਹਰੇ ਉੱਡਣ ਉੜਨ ਖਟੋਲਿਆਂ ਅਤੇ ਘੂਕਣ ਵਿਹੜਿਆਂ ਦੇ ਵਿਚਕਾਰਾਂ ਵਿਹੜੇ ਵਿੱਚ ਮਿੱਤਰਾਂ ਦੇ ਖਿੜੀਆਂ ਰਹਿਣ ਸਦਾ ਗੁਲਜ਼ਾਰਾਂ ਜਗ ਦੇਖੇ ਇਹਨਾਂ ਨੂੰ ਪੀਂਦੇ ਖਾਂਦੇ ਹੱਸਦੇ ਗਾਉਂਦੇ ਨਿੱਤ ਲੱਗਣ ਮਹਿਫਿਲਾਂ 'ਤੇ ਖੁਸ਼ੀਆਂ ਹਰ ਪਲ ਰਹਿਣ ਮਨਾਉਂਦੇ ਗਰੇ ਵਾਲੇ ਬਖਸ਼ਿਸ਼ ਰਹੇ ਜਿੱਧਰ ਜਾਣ ਉੱਧਰ ਪਾਉਂ ਵਾਰਾਂ ਵਿਹੜੇ ਵਿੱਚ ਮਿੱਤਰਾਂ ਦੇ ਖਿੜੀਆਂ ਰਹਿਣ ਸਦਾ ਗੁਲਜ਼ਾਰਾਂ ਵਿਹੜੇ ਵਿੱਚ ਮਿੱਤਰਾਂ ਦੇ ਖਿੜੀਆਂ ਰਹਿਣ ਸਦਾ ਗੁਲਜ਼ਾਰਾਂ ਧੰਨਵਾਦ ਕਵਿਤਾ ਹੈ ਮਸ਼ੀਨਾਂ ਬੋਲਣਗੀਆਂ ਵੋਟ ਗਿਣਤੀ ਸਮੇਂ ਨੇਤਾਵਾਂ ਦੀ ਗਠੜੀ ਅੱਜ ਚੁਰਾਹੇ ਖੋਲਣਗੀਆਂ ਬੰਦਾ ਨਾ ਕੋਈ ਪੀਰ ਪੈਗੰਬਰ ਮਸ਼ੀਨਾਂ ਬੋਲਣਗੀਆਂ ਤੁਰੀਆਂ ਕਾਰਾਂ ਦੀਆਂ ਵਹੀਰਾਂ ਵੱਡੇ ਜਲਸੇ ਅਤੇ ਤਕਰੀਰਾਂ ਅੱਜ ਦੇ ਦਿਨ ਵੋਟਰ ਦੇ ਮਨ ਦੀ ਪੀੜਾ ਟੋਲਣਗੀਆਂ ਬੰਦਾ ਨਾ ਕੋਈ ਪੀਰ ਪੈਗੰਬਰ ਮਸ਼ੀਨਾਂ ਬੋਲਣਗੀਆਂ ਸਬਜ਼ ਬਾਗ ਵੀ ਬੜੇ ਦਿਖਾਏ ਨੋਟਾਂ ਦੇ ਵੀ ਮੀਂਹ ਵਰਸਾਏ ਵੋਟਰ ਦੀ ਇਹ ਸੋਚ ਨੂੰ ਰਿੜਕਣ ਅਤੇ ਕਰੋਲਣਗੀਆਂ ਬੰਦਾ ਨਾ ਕੋਈ ਪੀਰ ਪੈਗੰਬਰ ਮਸ਼ੀਨਾਂ ਬੋਲਣਗੀਆਂ ਰਾਜ ਨਸ਼ੇ ਨੇ ਜੋ ਚੰਬਲਾਇਆ ਜਨਤਾ ਨੂੰ ਜਿਸ ਠੁੱਡ ਦਿਖਾਇਆ ਹੋਣਾ ਉਹਦਾ ਜ਼ਰੂਰ ਸਫਾਇਆ ਰਗੜ ਮਧੋਲਣਗੀਆਂ
ਬੰਦਾ ਨਾ ਕੋਈ ਪੀਰ ਪੈਗੰਬਰ ਮਸ਼ੀਨਾਂ ਬੋਲਣਗੀਆਂ ਰੋਬ ਡਰਾਵਾ ਜ਼ੋਰ ਨਾ ਚੱਲੇ ਹਥਿਆਰ ਕੋਈ ਵੀ ਹੋਰ ਨਾ ਚੱਲੇ ਇੱਕ ਥਾਪੜ ਕੇ ਦੇਣ ਫੈਸਲਾ ਰੱਤੀ ਨਾ ਡੋਲਣਗੀਆਂ ਬੰਦਾ ਨਾ ਕੋਈ ਪੀਰ ਪੈਗੰਬਰ ਮਸ਼ੀਨਾਂ ਬੋਲਣਗੀਆਂ ਇੱਕ ਹੀ ਜੇਤੂ ਬਾਕੀ ਹਾਰਨ ਹਾਰੇ ਹੱਥ ਮੱਥੇ 'ਤੇ ਮਾਰਨ ਜੇਤੂਆਂ ਦੇ ਘਰ ਖੁਸ਼ੀਆਂ ਆ ਕੇ ਰੰਗ ਘੋਲਣਗੀਆਂ ਬੰਦਾ ਨਾ ਕੋਈ ਪੀਰ ਪੈਗੰਬਰ ਮਸ਼ੀਨਾਂ ਬੋਲਣਗੀਆਂ ਜੇਤੂਆਂ ਦਾ ਵੀ ਉਹੀ ਹਾਲ ਥੱਕਿਆ ਘੋੜਾ ਢਿਚਕੂ ਚਾਲ ਇਹਨਾਂ ਦੀਆਂ ਕਿਸ਼ਤੀਆਂ ਆਪੇ ਉਲਟਣ ਡੋਲਣਗੀਆਂ ਬੰਦਾ ਨਾ ਕੋਈ ਪੀਰ ਪੈਗੰਬਰ ਮਸ਼ੀਨਾਂ ਬੋਲਣਗੀਆਂ ਇਹ ਗੱਲ ਬਾਬੇ ਖੂਬ ਕਹੀ ਨਾਨਕਾ ਉੜਕ ਸੱਚ ਰਹੀ ਸੱਚ ਤਰਾਜੂ ਜੌਹਰੀ ਵਾਂਗੂ ਪੂਰਾ ਤੋਲਣਗੀਆਂ ਬੰਦਾ ਨਾ ਕੋਈ ਪੀਰ ਪੈਗੰਬਰ ਮਸ਼ੀਨਾਂ ਬੋਲਣਗੀਆਂ ਬੰਦਾ ਨਾ ਕੋਈ ਪੀਰ ਪੈਗੰਬਰ ਮਸ਼ੀਨਾਂ ਬੋਲਣਗੀਆਂ ਧੰਨਵਾਦ ਪੌਣਾਂ ਦਾ ਸੰਗੀਤ ਪੁਸਤਕ ਹਰਦੇਵ ਸਿੰਘ ਗਲਵਾਲ ਦੁਆਰਾ ਲਿਖਿਤ ਦੀ ਕਵਿਤਾ ਹੈ ਸਰਦਾਰੀ ਕਲਕੱਤੇ ਦੀ ਖੂਬ ਪ੍ਰਾਹੁਣ ਚਾਰੀ ਹੈ ਕਲਕੱਤੇ ਦੀ ਇਸੇ ਵਿੱਚ ਸਰਦਾਰੀ ਹੈ ਕਲਕੱਤੇ ਦੀ ਧਰਤੀ ਹੇਠਾਂ ਰੇਲ ਜਦੋਂ ਦੀ ਚੱਲੀ ਹੈ ਵਾਹ ਵਾਹ ਲਿੱਟ ਸਵਾਰੀ ਹੈ ਕਲਕੱਤੇ ਦੀ ਕੁੱਲ ਬੰਗਾਲੀ ਚਾਹੁਣ ਨੌਕਰੀ ਦਫ਼ਤਰ ਦੀ ਲੇਬਰ ਕੁੱਲ ਬਿਹਾਰੀ ਹੈ ਕਲਕੱਤੇ ਦੀ ਸਰਦਾਰਾਂ ਨੇ ਬਹੁਤੀ ਕਰਕੇ ਸਾਂਭੀ ਹੋਈ ਬੱਸ ਟੈਕਸੀ ਲਾਰੀ ਹੈ ਕਲਕੱਤੇ ਦੀ ਇੱਥੇ ਆ ਕੇ ਪੁੱਤਰ ਭਾਲਦੇ ਮਾਪਿਆਂ ਨੂੰ ਮਿੱਟੀ ਇੰਨੀ ਭਾਰੀ ਹੈ ਕਲਕੱਤੇ ਦੀ ਮਰਦ ਇਸ ਥਾਂ ਨਾਰਾਂ ਵਰਗੇ ਹੋ ਗਏ ਨੇ ਮਰਦਾਂ ਵਰਗੀ ਨਾਰੀ ਹੈ ਕਲਕੱਤੇ ਦੀ ਕਲਕੱਤੇ ਦੀ ਖੱਟੀ ਇੱਥੇ ਰਹਿੰਦੀ ਹੈ ਇਹ ਵੀ ਖਾਸ ਬਿਮਾਰੀ ਹੈ ਕਲਕੱਤੇ ਦੀ ਗਰੇਵਾਲ ਕੁਝ ਬੰਦਿਆਂ ਰਲ ਕੇ ਕੀਤੀ ਹੋਈ ਦੂਸ਼ਿਤ ਚਾਰ ਦੀਵਾਰੀ ਹੈ ਕਲਕੱਤੇ ਦੀ ਗਰੇਵਾਲ ਕੁਝ ਬੰਦਿਆਂ ਰਲ ਕੇ ਕੀਤੀ ਹੋਈ ਦੂਸ਼ਿਤ ਚਾਰ ਦੀਵਾਰੀ ਹੈ ਕਲਕੱਤੇ ਦੀ ਧੰਨਵਾਦ ਪੌਣਾ ਦਾ ਸੰਗੀਤ ਪੁਸਤਕ ਦੀ ਕਵਿਤਾ ਹੈ ਵਾਹ ਕਲਕੱਤਿਆ ਬੱਲੇ ਕਲਕੱਤਿਆ ਵੀ ਵਾਹ ਕਲਕੱਤਿਆ ਦਿਲਾਂ ਦੇ ਬੇਤਾਜ ਬਾਦਸ਼ਾਹ ਕਲਕੱਤਿਆ ਤਿੰਨ ਸਦੀਆਂ ਦੇ ਬਾਅਦ ਅਜੇ ਵੀ ਜਵਾਨ ਤੂੰ ਵੰਡੇ ਅਨਮੋਲ ਖੇੜੇ ਖੁਸ਼ੀ ਮੁਸਕਾਨ ਤੂੰ ਮੰਗਦਾ ਹਰੇਕ ਦਾ ਤੂੰ ਭਲਾ ਕਲਕੱਤਿਆ ਬੱਲੇ ਕਲਕੱਤਿਆ ਵੀ ਵਾਹ ਕਲਕੱਤਿਆ ਸੜਕਾਂ 'ਤੇ ਗੱਡੀਆਂ ਦੀ ਪੂਰੀ ਭਰਮਾਰ ਹੈ ਧਰਤੀ ਦੇ ਹੇਠ ਰੇਲ ਖਾਸ ਚਮਤਕਾਰ ਹੈ ਹਾਵੜਾ ਪੁੱਲ ਤੇਰਾ ਮੁੱਖ ਰਾਹ ਕਲਕੱਤਿਆ ਬੱਲੇ ਕਲਕੱਤਿਆ ਵੀ ਵਾਹ ਕਲਕੱਤਿਆ ਭਰ ਭਰ ਝੋਲੀਆਂ ਤੋਂ ਵੰਡੇ ਖੁਸ਼ਹਾਲੀਆਂ ਜਿਨ੍ਹਾਂ ਨੂੰ ਜੁਗਤ ਦਾਤਾਂ ਉਹਨਾਂ ਨੇ ਸੰਭਾਲੀਆਂ ਦੱਸੇ ਤੂੰ ਤਰੱਕੀਆਂ ਦਾ ਰਾਹ ਕਲਕੱਤਿਆ ਬੱਲੇ ਕਲਕੱਤਿਆ ਵੀ ਵਾਹ ਕਲਕੱਤਿਆ ਸੋਨੇ ਜਿਹੀ ਮਿੱਟੀ ਤੇਰੀ ਅੰਮ੍ਰਿਤ ਪਾਣੀ ਹੈ ਤੇਰੇ ਉੱਤੇ ਰਹਿਮਤਾਂ ਦੀ ਵੱਖਰੀ ਲਾਸਾਨੀ ਤੇਰੇ ਉੱਤੇ ਰਹਿਮਤਾਂ ਦੀ ਵਰਖਾ ਲਾਸਾਨੀ ਹੈ ਪਾਇਆ ਨਹੀਂ ਤੇਰਾ ਕਿਸੇ ਥਾਂ ਕਲਕੱਤਿਆ ਬੱਲੇ ਕਲਕੱਤਿਆ ਬਈ ਵਾਹ ਕਲਕੱਤਿਆ ਗੋਦੜੀ ਦੇ ਵਿੱਚ ਤੂੰ ਛੁਪਾਏ ਹੋਏ ਲਾਲ ਨੇ ਮਿਹਨਤੀ ਅਤੇ ਸੂਝਵਾਨ ਲੈਂਦੇ ਭਾਲ ਨੇ ਤੇਰਾ ਹੈ ਵਪਾਰ ਸਾਰਾ ਖਰਾ ਕਲਕੱਤਿਆ ਬੱਲੇ ਕਲਕੱਤਿਆ ਬਈ ਵਾਹ ਕਲਕੱਤਿਆ ਵੱਖ ਵੱਖੋ ਵੱਖ ਥਾਂ ਤੋਂ ਆਏ ਵਾਸੀ ਤੇਰੇ ਨਿਆਰੇ ਨੇ ਸਕੇ ਪੁੱਤਰਾਂ ਤੋਂ ਵੱਧ ਰੱਖੇ ਤੂੰ ਪਿਆਰੇ ਨੇ ਤੂੰ ਹੈ ਪ੍ਰਤੀਪਾਲਕ ਖੁਦਾ ਕਲਕੱਤਿਆ ਬੱਲੇ ਕਲਕੱਤਿਆ ਬਈ ਵਾਹ ਕਲਕੱਤਿਆ ਪੰਜਾਬ ਨਾਲ ਜੁੜਿਆ ਤੂੰ GT ਰੋਡ ਨਾਲ ਹੈ ਪੰਜਾਬ ਅਤੇ ਬੰਗਾਲ ਦੀ ਤੂੰ ਮੇਲ ਦੀ ਮਿਸਾਲ ਹੈ ਕਰ ਸਕੂ ਕੋਈ ਨਾ ਜੁਦਾ ਕਲਕੱਤਿਆ ਬੱਲੇ ਕਲਕੱਤਿਆ ਬਈ ਵਾਹ ਕਲਕੱਤਿਆ ਮਾਂ ਦੀ ਗੋਦ ਵਾਲਾ ਨਿੱਘ ਦੇਵੇ ਗਰੇਵਾਲ ਤੂੰ ਸਭ ਕਾਸੇ ਵਿੱਚ ਤੂੰ
बेजोड़ है कमाल तू, रहे इसे तरह ही तू सदा कलकत्या, बल्ले कलकत्या बेवा कलकत्या, बल्ले कलकत्या बेवा कलकत्या। धन्यवाद। कविता है मेरे शहर विच। एक बार आओ मेरे शहर विच, फेरा तो पाओ मेरे शहर विच, कदे जान नू चित करना नहीं, समा कुछ लगाओ मेरे शहर विच। दर उत्ते आई मेहमान वेख के, चढ़ जांदा चाओ मेरे शहर विच, स्वागत तुहाडे करेगा सदा, निग्गा सुभाओ मेरे शहर विच। चलो चल छेती ते भज नस है, ना भोरा ठहराओ मेरे शहर विच। किसी वेले शांति तो मिलती ही नहीं, दिमागी तनाओ मेरे शहर विच। जलूस नारेबाजी मुजाहरे ते बंद है जन्मिया, घिराओ मेरे शहर विच। हत्थां ते सरों दी तां की गल है, सोना उगाओ मेरे शहर विच। तुहानू किसे किस्म दी भुख है, वह भी मिटाओ मेरे शहर विच। गंगा नहाणू कोई कई तरसदे पए, घरे गंगा नहाओ मेरे शहर विच। फुटपाथ तुहाडे ने जो जी करे, फुटपाथ तुहाडे ने जो जी करे, दुकान घर बनाओ मेरे शहर विच। किते जो किसे मुल लभदी नहीं, मित्रता हंडाओ मेरे शहर विच। वधिया भाईचारा सांझ ते मिलाप, स्नेह सद पाओ मेरे शहर विच। भारत दी राजधानी रहे, हुण भी नहीं कटाओ मेरे शहर विच। तू है लड़ाई तुसी ही कहो, तू है लड़ाई तुसी ही कहो, तुसी अखवाओ मेरे शहर विच। 2454-2404 ते फोन ता लगाओ मेरे शहर विच। गरेवाल तुहानू डिके पिया, आओ यार आओ मेरे शहर विच, आओ यार आओ मेरे शहर विच। धन्यवाद। सरदार हरदेव सिंह गरेवाल की पुस्तक पौणा दा संगीत दी अखीरली कविता है कलकत्ता मेरा शहर। कलकत्ता मेरा शहर, जागदा अठो पैर, चलदा अपनी डगर, बा हुशियार बा खबर। कला संगीत नृत नाट साहित दी सिखर दुपहर, वलवलियां दा एवरेस्ट, भावनावां दा समुंदर, रस गुलाई बोल मिष्टी, जादुई कहर नजर। सोनार बंगला दी है कलगी, प्यार मत्ता महानगर, मिलन ना किधरे ए रूहां, बेगर्ज हमदर्द मित्र। जोश ते संग्राम जन्मे, हुगली दी हर लहर, कलकत्ता है मेरा खुदा, कलकत्ता मेरा जोर जर। ए है मेरा राजदा, ए है मेरा हम सफर, कलकत्ता मेरा शहर, जागदा ठो पहर। कलकत्ता मेरा शहर, जागदा अठो पहर। धन्यवाद। सरदार हरदेव सिंह गरेवाल की पुस्तक पौणा दा संगीत समर्पण है पंजाबी साहित सभा कलकत्ता ते मेरी कविता नू हुंगारा ते हुलारा देण वाले पाठकां, हौसला वधाऊ मित्रां, समूह कलकत्ता वसदे पंजाबियों नूं जिन्हां मैनूं हमेशा रजवां प्यार ते सत्कार दिता। पहली गज़ल है कोज कला कूड़ दूर इत्थों किधरे भजा, रूप जिंदगी दा होर भी निखार के विखा।
ਕੱਢ ਸਦਰਾਂ ਤੇ ਚਾਵਾਂ ਨਾਲ ਇਹਦੀ ਫੁਲਕਾਰੀ ਕੱਢ ਸਦਰਾਂ ਤੇ ਚਾਵਾਂ ਨਾਲ ਇਹਦੀ ਫੁਲਕਾਰੀ ਪਵੇ ਬਾਗ ਦਾ ਭੁਲੇਖਾ ਫੁੱਲ ਬੂਟੇ ਐਸੇ ਪਾ ਜ਼ਿੰਦਾ ਦਿਲੀ ਦਾ ਹੀ ਨਾਮ ਹੁੰਦਾ ਜ਼ਿੰਦਗੀ ਹਜ਼ੂਰ ਜ਼ਿੰਦਾ ਦਿਲੀ ਦਾ ਹੀ ਨਾਮ ਹੁੰਦਾ ਜ਼ਿੰਦਗੀ ਹਜ਼ੂਰ ਇਹਦੇ ਮਾਨਣ ਤੇ ਜੀਣ ਦਾ ਅਨੋਖਾ ਹੀ ਮਜ਼ਾ ਪਾਸੇ ਸੁਪਨਿਆਂ ਦੇ ਸੁਰਗਾਂ ਤੇ ਜੰਨਤਾਂ ਨੂੰ ਛੱਡ ਪਾਸੇ ਸੁਪਨਿਆਂ ਦੇ ਸੁਰਗਾਂ ਤੇ ਜੰਨਤਾਂ ਨੂੰ ਛੱਡ ਹੂਰਾਂ ਐਸ਼ ਦੀ ਨਹੀਂ ਘਾਟ ਖੁਦ ਜੰਨਤ ਸਜਾ ਜਿਨ੍ਹਾਂ ਸਮਝਿਆ ਹੈ ਧਰਤੀ ਤੇ ਸਿਰਜਿਆ ਸੁਰਗ ਬਾਕੀ ਲੱਗਦੇ ਨੇ ਜਿਵੇਂ ਭੋਗ ਰਹੇ ਨੇ ਸਜ਼ਾ ਰੋਣੀ ਸੂਰਤ ਨੂੰ ਤੱਕ ਆਵੇ ਹੋਰਾਂ ਨੂੰ ਵੀ ਰੋਣ ਵਿਹੜੇ ਖੁਸ਼ ਦਿਲਾਂ ਦੇ ਰਹਿਣ ਹਾਸੇ ਮਜਲਸਾਂ ਸਦਾ ਕਿਹਦੀ ਭਾਲ ਵਿੱਚ ਤੀਰਥਾਂ ਦਿਓਰਿਆਂ 'ਤੇ ਘੁੰਮੇ ਉਹਦਾ ਤੇਰੇ ਵਿੱਚ ਵਾਸ ਤੂੰ ਤਾਂ ਖੁਦ ਹੈ ਖੁਦਾ ਜਾਤਾਂ ਧਰਮਾਂ ਅਤੇ ਦੇਸਾਂ ਦੀਆਂ ਕਾਹਦੀਆਂ ਲਕੀਰਾਂ ਸਾਰੀ ਦੁਨੀਆ ਦੇ ਸਾਂਝੇ ਖੇਤ ਸਾਗਰ ਦਰਿਆ ਗਰੇਵਾਲ ਵੇਖੀ ਕਿਤੇ ਥਿੜਕ ਜਾਣ ਪੈਰ ਗਰੇਵਾਲ ਵੇਖੀ ਕਿਤੇ ਥਿੜਕ ਜਾਣ ਪੈਰ ਯਾਰ ਭਰ ਦਿੰਦੇ ਕਈ ਵਾਰ ਫਾਲਤੂ ਹਵਾ ਯਾਰ ਭਰ ਦਿੰਦੇ ਕਈ ਵਾਰ ਫਾਲਤੂ ਹਵਾ ਧੰਨਵਾਦ ਦੂਸਰੀ ਗਜ਼ਲ ਕਦਮ ਕਦਮ 'ਤੇ ਠੋਕਰ ਹੈ ਦੁਸ਼ਵਾਰੀ ਹੈ ਕਦਮ ਕਦਮ 'ਤੇ ਠੋਕਰ ਹੈ ਦੁਸ਼ਵਾਰੀ ਹੈ ਇਹਦੇ ਨਾਲ ਜੂਝਣਾ ਹੀ ਸਰਦਾਰੀ ਹੈ ਕਿਸਮਤ ਨੂੰ ਤਾਂ ਉਹੀ ਬੰਦੇ ਕੋਸ ਰਹੇ ਜਿਨ੍ਹਾਂ ਡਰ ਕੇ ਹਿੰਮਤ ਆਪਣੀ ਹਾਰੀ ਹੈ ਝੂਠ ਫਰੇਬ ਕੁਰਪਸ਼ਨ ਹਰ ਥਾਂ ਭਾਰੂ ਹੈ ਝੂਠ ਫਰੇਬ ਕੁਰਪਸ਼ਨ ਹਰ ਥਾਂ ਭਾਰੂ ਹੈ ਸੱਚ ਧਰਮ ਨੇ ਦੂਰ ਉਡਾਰੀ ਮਾਰੀ ਹੈ ਕੰਮ ਕਰਨ ਦੀ ਲੋੜ ਨਹੀਂ ਹੈ ਐਸ਼ਾ ਨੇ ਕੰਮ ਕਰਨ ਦੀ ਲੋੜ ਨਹੀਂ ਹੈ ਐਸ਼ਾ ਨੇ ਆਂਚ ਨਹੀਂ ਆਉਂਦੀ ਕੁਰਸੀ ਜੇ ਸਰਕਾਰੀ ਹੈ ਸਾਰੇ ਚਾਹ ਤੇ ਸ਼ੌਕ ਨੇ ਦੱਬ ਕੇ ਰਹਿ ਜਾਂਦੇ ਸਿਰ 'ਤੇ ਪੈਂਦੀ ਜਦ ਕੋਈ ਜ਼ਿੰਮੇਵਾਰੀ ਹੈ ਪਹਿਲੀ ਪੈਸੇ ਦੇ ਕੇ ਰੁਲਣ ਵਿਦੇਸ਼ਾਂ ਵਿੱਚ ਪਹਿਲੀ ਪੈਸੇ ਦੇ ਕੇ ਰੁਲਣ ਵਿਦੇਸ਼ਾਂ ਵਿੱਚ ਮਜਬੂਰੀ ਹੈ ਤੰਗੀ ਬੇਰੁਜ਼ਗਾਰੀ ਹੈ ਸੁੱਖ ਵਿੱਚ ਆ ਕੇ ਸਾਰੇ ਨੇੜੇ ਬਹਿੰਦੇ ਨੇ ਦੁੱਖ ਵਿੱਚ ਦੇਖੇ ਜਾਂਦੀ ਮਾਰ ਉਡਾਰੀ ਹੈ ਸਿਰ 'ਤੇ ਚੜ ਕੇ ਬੋਲ ਰਹੀ ਮੱਕਾਰੀ ਹੈ ਬਚ ਕੇ ਲੰਘ ਜਾਣਾ ਵੀ ਇੱਕ ਹੁਸ਼ਿਆਰੀ ਹੈ ਜਿਹੜਾ ਮਿਲਦਾ ਉਸਨੂੰ ਕਰਦੇ ਖੁਸ਼ ਜਾਓ ਜਿਹੜਾ ਮਿਲਦਾ ਉਸਨੂੰ ਕਰਦੇ ਖੁਸ਼ ਜਾਓ ਗਰੇਵਾਲ ਇਹ ਹੋ ਗਈ ਦੁਨੀਆਦਾਰੀ ਹੈ ਗਰੇਵਾਲ ਇਹ ਹੋ ਗਈ ਦੁਨੀਆਦਾਰੀ ਹੈ ਧੰਨਵਾਦ ਤੀਸਰੀ ਗਜ਼ਲ ਇਹ ਰੁੱਤਾਂ ਵਾਂਗ ਬਦਲੀ ਹੋ ਰਹੇ ਸੰਸਾਰ ਦੇ ਰਿਸ਼ਤੇ ਇਹ ਰੁੱਤਾਂ ਵਾਂਗ ਬਦਲੀ ਹੋ ਰਹੇ ਸੰਸਾਰ ਦੇ ਰਿਸ਼ਤੇ ਕਿ ਟੁੱਟਦੇ ਜਾ ਰਹੇ ਹੁਣ ਤਾਂ ਹਰ ਇੱਕ ਪਰਿਵਾਰ ਦੇ ਰਿਸ਼ਤੇ ਰੁਪਈਆ ਡਿੱਗ ਰਿਹਾ ਅਤੇ ਚੜ੍ਹ ਰਿਹਾ ਹੈ ਪੌਂਡ ਅਤੇ ਡਾਲਰ ਰੁਪਈਆ ਡਿੱਗ ਰਿਹਾ ਅਤੇ ਚੜ੍ਹ ਰਿਹਾ ਹੈ ਪੌਂਡ ਅਤੇ ਡਾਲਰ ਇਹ ਤਾਈਓ ਭਾਲਦੇ ਲੋਕ ਸਮੁੰਦਰੋਂ ਪਾਰ ਦੇ ਰਿਸ਼ਤੇ ਘਰਾਣਾ ਖਾਨਦਾਨੀ ਯੋਗਤਾ ਹੁਣ ਕੌਣ ਪੁੱਛਦਾ ਹੈ ਘਰਾਣਾ ਖਾਨਦਾਨੀ ਯੋਗਤਾ ਹੁਣ ਕੌਣ ਪੁੱਛਦਾ ਹੈ ਕਿ ਸਿਰਜੇ ਜਾ ਰਹੇ ਦੌਲਤ ਅਤੇ ਕੋਠੀ ਕਾਰ ਦੇ ਰਿਸ਼ਤੇ ਸ਼ਰੀਕਾ ਗੁਆਂਢ ਪੱਤੀ ਪਿੰਡ ਕੋਈ ਯਾਦ ਨਹੀਂ ਕਰਦਾ ਜੋ ਸ਼ਹਿਰੀ ਜਾ ਵਸੇ ਸਮਝਣ ਨੇ ਸਭ ਬੇਕਾਰ ਦੇ ਰਿਸ਼ਤੇ ਨਾ ਭੂਆ ਕੋਲ ਹੁਣ ਕੋਈ ਅਤੇ ਨਾ ਹੀ ਨਾਨਕੀ ਜਾਂਦਾ
ਰਹੇ ਨਾ ਨਿੱਘ ਦੇ ਰਿਸ਼ਤੇ, ਰਹੇ ਨਾ ਪਿਆਰ ਦੇ ਰਿਸ਼ਤੇ, ਜੋ ਪੁਸ਼ਤਾਂ ਤੀਕ ਨਿਭਦੇ ਸੀ ਕਿਤੇ ਵੀ ਨਜ਼ਰ ਨਹੀਂ ਆਉਂਦੇ, ਜੋ ਪੁਸ਼ਤਾਂ ਤੀਕ ਨਿਭਦੇ ਸੀ ਕਿਤੇ ਵੀ ਨਜ਼ਰ ਨਹੀਂ ਆਉਂਦੇ, ਸੁੰਗੜ ਕੇ ਰਹਿ ਗਏ ਹੁਣ ਤਾਂ ਘੜੀ ਦੋ ਚਾਰ ਦੇ ਰਿਸ਼ਤੇ, ਕਿਸੇ ਨੂੰ ਚਾਹ ਨਹੀਂ ਚੜ੍ਹਦਾ ਹੈ ਰਿਸ਼ਤੇਦਾਰ ਆਏ ਤੋਂ ਕਿ ਖਾਲੀ ਰਹਿ ਗਏ ਫਰਜ਼ੀ ਨੇ ਸ਼ਿਸ਼ਟਾਚਾਰ ਦੇ ਰਿਸ਼ਤੇ, ਹੋ ਗਏ ਪਾਣੀਓਂ ਪਤਲੇ ਨੇ ਸਾਰੇ ਖੂਨ ਦੇ ਰਿਸ਼ਤੇ, ਹੁਣ ਨਹੀਂ ਸੁੱਟਦੇ ਛਾਵੇਂ ਜਦੋਂ ਵੀ ਮਾਰਦੇ ਰਿਸ਼ਤੇ, ਮਿੱਤਰਤਾ ਸਾਂਝ ਹਰ ਇੱਕ ਨਾਲ ਤੇਰੀ ਹੈ ਗਰੇਵਾਲਾ, ਮਿੱਤਰਤਾ ਸਾਂਝ ਹਰ ਇੱਕ ਨਾਲ ਤੇਰੀ ਹੈ ਗਰੇਵਾਲਾ, ਸਾਨੂੰ ਦੱਸ ਤਾਂ ਤੇਰਾ ਭਲਾ ਕੀ ਸਾਰ ਦੇ ਰਿਸ਼ਤੇ, ਸਾਨੂੰ ਦੱਸ ਤਾਂ ਭਲਾ ਤੇਰਾ ਕੀ ਸਾਰ ਦੇ ਰਿਸ਼ਤੇ। ਧੰਨਵਾਦ। ਚੌਥੀ ਗਜ਼ਲ, ਲੈ ਗਿਆ ਕੌਣ ਚੁਰਾ ਕੇ ਸਾਡੀ ਖੁਸ਼ੀਆਂ ਖੇੜੇ ਹਾਸੇ, ਘੁੱਟਣ ਬੇਚੈਨੀ ਅਸਥਿਰਤਾ ਹੈ ਫੈਲੀ ਚਾਰੇ ਪਾਸੇ, ਹਰ ਮਾਪੇ ਦੀ ਇੱਛਾ ਹੁੰਦੀ ਪੁੱਤਰ ਲਾਇਕ ਹੋਵਣ, ਧਾਂਦੀਆਂ ਲਾਉਣ ਧੜਾਂ ਤੇ ਦੇਵਣ ਸੁਵਿਧਾਵਾਂ ਸੁੱਖ ਖਾਸੇ, ਯੂਰੋ ਪੌਂਡਾਂ ਡਾਲਰਾਂ ਦੀ ਭੁੱਖ ਕਰੇ ਪੰਜਾਬੀ ਕਮਲੇ, ਹੀਰਿਆਂ ਵਰਗੇ ਪੁੱਤਰ ਬਹਿ ਗਏ ਵਤਨੋਂ ਦੂਰ ਫਸਾ ਕੇ, ਐਨ ਆਰ ਆਈਜ਼ ਸੰਗ ਪਰਨਾਈਆਂ ਧੀਆਂ ਧਾਹਾਂ ਮਾਰਨ, ਡਾਢਾ ਪਾਪ ਕਮਾਇਆ ਬਾਬਲ ਸਾਨੂੰ ਬਲੀ ਚੜ੍ਹਾ ਕੇ, ਮਹਿੰਗਾਈ ਦੇ ਦੈਂਤ ਨੇ ਦੇਸ਼ ਦੀ ਜਨਤਾ ਦੇ ਸਾਹ ਸੂਤੇ, ਭੁੱਖਿਆਂ ਮੂਹਰੇ ਜਾਣ ਪਰੋਸੀ ਲੀਡਰ ਮਹਿਜ਼ ਦਿਲਾਸੇ, ਈਨ ਕਦੇ ਨਾ ਮੰਨਣ ਜਿਹੜੇ ਨਾ ਡਰਦੇ ਘਬਰਾਉਂਦੇ, ਦੇ ਦਿੰਦੇ ਦਰਿਆ ਨੇ ਰਸਤਾ ਪਰਬਤ ਹਟਦੇ ਪਾਸੇ, ਸ਼ੋਹਰਤ ਭਾਲਣ ਵਾਲੇ ਕੱਖੋਂ ਹੌਲੇ ਹੋ ਕੇ ਬਹਿ ਗਏ, ਫਾਂਸੀ ਚੁੰਮਣ ਵਾਲੇ ਲੈ ਗਏ ਇੱਜ਼ਤ ਅਤੇ ਸ਼ਾਬਾਸ਼ੇ, ਆਜ਼ਾਦੀ ਦੀ ਨਜ਼ਰ ਸੁਵੱਲੀ ਇੱਧਰ ਕਿਉਂ ਨਹੀਂ ਤੁੱਠੀ, ਆਜ਼ਾਦੀ ਦੀ ਨਜ਼ਰ ਸਵੱਲੀ ਇੱਧਰ ਕਿਉਂ ਨਹੀਂ ਤੁੱਠੀ, ਫੁੱਟਪਾਥਾਂ 'ਤੇ ਰਹਿਣ ਬਸੇਰਾ ਭੁੱਖੇ ਕੱਪੜੇ ਪਾਟੇ, ਮੁੱਖ ਮੰਤਰੀ ਦਿੱਲੀ ਭੱਜਦੇ ਐਮਪੀ ਤੁਰੇ ਵਿਦੇਸ਼ੀ, ਮੁੱਖ ਮੰਤਰੀ ਦਿੱਲੀ ਭੱਜਦੇ ਪੀਐਮ ਤੁਰੇ ਵਿਦੇਸ਼ੀ, ਹਰ ਕੋਈ ਮੰਗਦਾ ਫਿਰਦਾ ਹੱਥੀਂ ਛੋਟੇ ਵੱਡੇ ਕਾਸੇ, ਬੁੱਧੀਜੀਵੀਆਂ ਦੀ ਨਾ ਦਿਸਦੀ ਕਿਤੇ ਵੀ ਪੱਗ ਸਲਾਮਤ, ਬੁੱਧੀਜੀਵੀਆਂ ਦੀ ਨਾ ਦਿਸਦੀ ਕਿਤੇ ਵੀ ਪੱਗ ਸਲਾਮਤ, ਅਕਲ ਦੇ ਪਿੱਛੇ ਚੁੱਕੀ ਫਿਰਦੀ ਬਾਹੂਬਲੀ ਗੰਡਾਸੇ, ਰੇਲ ਗੱਡੀ ਦਾ ਸਫ਼ਰ ਹੋ ਰਿਹਾ ਅਸੁਰੱਖਿਅਤ ਅਤੇ ਰਿਸਕੀ, ਚੜੀਏ ਕਰ ਅਰਦਾਸੇ ਪੁੱਜੀਏ ਸਤਿਗੁਰ ਦੇ ਪਰਵਾਸੇ, ਪੱਤਝੜ ਬਾਅਦ ਬਹਾਰ ਨੇ ਆਉਣਾ ਰਾਤ ਪਿੱਛੋਂ ਦਿਨ ਚੜ੍ਹਨਾ, ਪੱਤਝੜ ਬਾਅਦ ਬਹਾਰ ਨੇ ਆਉਣਾ ਰਾਤ ਪਿੱਛੋਂ ਦਿਨ ਚੜ੍ਹਨਾ, ਗਰੇਵਾਲ ਹਿੰਮਤ ਕਰ ਉੱਠੋ ਬੈਠੇ ਕਿਉਂ ਨਿਰਾਸ਼ੇ, ਗਰੇਵਾਲ ਹਿੰਮਤ ਕਰ ਉੱਠੋ ਬੈਠੇ ਕਿਉਂ ਨਿਰਾਸ਼ੇ। ਧੰਨਵਾਦ। ਗਜ਼ਲ ਨੰਬਰ 5, ਦੁਨੀਆ ਦੇ ਵਿੱਚ ਹੋ ਰਿਹਾ ਇੰਨਾ ਰੋਲ ਕਚੋਲ, ਦੁਨੀਆ ਦੇ ਵਿੱਚ ਹੋ ਰਿਹਾ ਇੰਨਾ ਰੋਲ ਕਚੋਲ, ਦੋ ਅੱਖਾਂ ਦੀ ਵੱਸ ਨਹੀਂ ਤੀਜਾ ਨੇਤਰ ਖੋਲ, ਗਲੋਬਲ ਵਾਰਮਿੰਗ ਵੱਧ ਰਹੀ ਪੁੱਜੀ ਸਾਡੇ ਦੁਆਰ, ਗਲੋਬਲ ਵਾਰਮਿੰਗ ਵੱਧ ਰਹੀ ਪੁੱਜੀ ਸਾਡੇ ਦੁਆਰ, ਵਾਤਾਵਰਨ ਹੈ ਹੋ ਰਿਹਾ ਕੁੱਲ ਹੀ ਡਾਵਾਂ ਡੋਲ, ਪਾਣੀ
अन्न ते सब्जियां तेरा तेरी जीवन लहर पानी अन्न ते सब्जियां तेरी जीवन लहर कुछ ता रख बचा के जहर ना हर थां कोल छावां तेथों रुस गईयां पंछी देन सराप छावां तेथों रुस गईयां पंछी देन सराप बिरछ तां सारे वड ले रिहा की तेरे कोल रिश्ते भुल भुला गई अज पैसे दी दौड़ खंजर वांगू चुभ दे माँ प्यो दे भी बोल जेलां वर्गा लगदा अपना पिंड ते देस जेलां वर्गा लगदा अपना पिंड ते देस बड़े सुहाने लगदे परदेसां दे ढोल ना दिसदा किरदार है ना ही प्रेम प्यार बंदा कित्थे गुआ लिया सारे रहे ने टोल हर कोई तैनू पढ़ सके रख ना लुक लपेट दस तू कित्थे खड़ा है तेरा की है रोल बंदा ता तू खरा है गुण भी हैन बड़े बंदा ता तू खरा है गुण भी हैन बड़े गरेवाल पर रड़क दे तेरे सच्चे बोल गरेवाल पर रड़क दे तेरे सच्चे बोल। धन्यवाद। गजल नंबर 6। जिस दी झोली प्यार है सत्कार है जिस दी झोली प्यार है सत्कार है उही चंगा यार है गमखार है वेले सिर जो बौड़दा ओ यार है मौके ते जो चल गया हथियार है पैरां थल्ले विच गया वो कायर है अणख पाले मर्द है सिरदार है मर्दता ता बोल पत्थर लीक है जान तो भी कीमती इकरार है जग दियां नजरां चों डिगना मौत है जग दियां नजरां चों डिगना मौत है भागया लोकां नूं बेड़ा पार है सीस रखना तली पहली शर्त है सिखी नहीं कोमल ये तिखी तार है ये ना कोई पेख ना आकार है सिखी ता एक जोत है किरदार है उन्ना बौना हो रहा है आदमी जिन्ना छोटा हो रहा उन्ना बौना हो रहा है आदमी जिन्ना छोटा हो रहा संसार है राह दे विच सूला विछे अंग्यार है राह दे विच सूला विछे अंग्यार है सच उत्ते चलना दुश्वार है सच उत्ते चलना दुश्वार है। धन्यवाद। गजल नंबर 7। कुल दुनिया है चिंतत हुई बदल रहियां ने रुत्तां प्रदूषण प्रदूषण कीता ए बंदे दे पुत्तां बहुत करोड़ी कपले भ्रिष्टाचार विदेशी खाते बहुत करोड़ी कपले भ्रिष्टाचार विदेशी खाते सियासत अफसर शाही विच ने बस लुट्टां ही लुट्टां इन्हां दी तां डोर उपर वाला साहिब हिलावे इन्हां दी तां डोर उपर वाला साहिब हिलावे बंदे ने तब्दील हो गए विच पुतलियां बुत्तां गुरु पीरां दे नाम ते अन्नी ठगी ठोरी धोखा गुरु पीरां दे नाम ते अन्नी ठगी ठोरी धोखा हर शरदालू जहर पी रिया समझ अमृती कुट्टां तिकड़म बड़े बहानेबाजी फरेब ते कूड़ चलाकी पुछो दसन बड़े फलसफे पाखंड अते कतुत्तां थर थर कंबण तन पर भोरा पकड़ना ढिली हुई कबर दे विच ने लत्तां
ਕਾਇਮ ਚੌਧਰ ਦੀਆਂ ਨੇ ਭੁੱਖਾਂ ਜ਼ਾਲਮ ਸਮੇਂ ਦੀ ਹਨੇਰੀ ਦੇ ਵਿੱਚ ਖਬਰੇ ਕਿੱਥੇ ਗੁਆਚੀ ਜ਼ਾਲਮ ਸਮੇਂ ਦੀ ਹਨੇਰੀ ਦੇ ਵਿੱਚ ਖਬਰੇ ਕਿੱਥੇ ਗੁਆਚੇ ਖੁਸ਼ੀਆਂ ਖੇੜੇ ਹਾਸੇ ਵੰਡੇ ਜਿਨ੍ਹਾਂ ਭਰ ਭਰ ਮੁੱਠਾਂ ਜਾਇਦਾਦਾਂ ਨੂੰ ਸਾਂਭਣ ਖਾਤਰ ਪਹਿਲਾਂ ਹੱਥ ਵਢਾ ਲਏ ਬਿਰਦ ਘਰਾਂ ਵਿੱਚ ਭਰਤੀ ਕੀਤੇ ਮਾਪੇ ਦੂਲੇ ਪੁੱਤਾਂ ਇਹਨਾਂ ਦੀ ਬੇਕਦਰੀ ਕਰਕੇ ਕੀ ਖੱਟਿਆ ਹੈ ਲੋਕੋ ਨਿੱਘੀ ਮਿੱਠੀ ਛਾਂ ਦੇਣੀ ਸੀ ਜਾਂ ਮਾਵਾਂ ਜਾਂ ਰੁੱਖਾਂ ਬਿਖਮ ਬੜਾ ਹੈ ਸੱਚ ਦਾ ਮਾਰਗ ਸੋਚ ਸਮਝ ਕੇ ਚੁਣਿਆ ਗਰੇਵਾਲ ਹੈ ਦ੍ਰਿੜ ਇਰਾਦਾ ਨਾ ਰੁੱਕਾਂ ਨਾ ਚੁੱਕਾਂ ਗਰੇਵਾਲ ਹੈ ਦ੍ਰਿੜ ਇਰਾਦਾ ਨਾ ਰੁੱਕਾਂ ਨਾ ਚੁੱਕਾਂ ਧੰਨਵਾਦ ਅੱਠਵੀਂ ਗਜ਼ਲ ਹੈ ਬੰਦਾ ਬੜਾ ਹੀ ਤਿਲਕਣਾ ਮੀਸਣਾ ਅਤੇ ਗਹਿਰਾ ਹੁੰਦਾ ਹੈ ਬੰਦਾ ਬੜਾ ਹੀ ਤਿਲਕਣਾ ਮੀਸਣਾ ਅਤੇ ਗਹਿਰਾ ਹੁੰਦਾ ਹੈ ਇਹ ਚਾਹੇ ਤਾਂ ਪੱਥਰ ਨੂੰ ਭਗਵਾਨ ਬਣਾ ਦਿੰਦਾ ਹੈ ਇੱਕ ਬੋਲ ਹੁੰਦਾ ਹੈ ਲੰਘ ਜਾਂਦਾ ਚੀਰ ਕੇ ਚਟਾਨਾ ਇੱਕ ਸ਼ਬਦ ਹੁੰਦਾ ਕਣ ਕਣ 'ਚੋਂ ਸੁਰਗ ਉਗਾ ਦਿੰਦਾ ਹੈ ਮੇਲ ਹੋ ਜਾਂਦਾ ਹੈ ਹੁਣ ਤਾਂ ਮੋਬਾਈਲ ਈਮੇਲ 'ਤੇ ਮੇਲ ਹੋ ਜਾਂਦਾ ਹੈ ਹੁਣ ਤਾਂ ਮੋਬਾਈਲ ਈਮੇਲ 'ਤੇ ਸੋਹਣੀ ਨੂੰ ਤੈਰਨਾ ਝਨਾ ਨਾ ਚੁੱਕਣਾ ਘੜਾ ਹੁੰਦਾ ਹੈ ਨਿਸ਼ਾਨੇ ਹੇਠ ਹੈ ਦੇਰ ਕਰੋ ਨਾ ਫੁੰਡ ਲਓ ਛੇਤੀ ਅੱਜ ਦੇ ਯੁੱਗ ਵਿੱਚ ਕੁਝ ਵੀ ਨਹੀਂ ਤਾਂ ਗੁਨਾਹ ਹੁੰਦਾ ਹੈ ਇਹ ਵੀ ਝੂਠ ਨਹੀਂ ਕਿ ਅਸੀਂ ਖੁਦ ਗਰਜ਼ ਹਾਂ ਬਹੁਤੇ ਇਹ ਵੀ ਝੂਠ ਨਹੀਂ ਕਿ ਅਸੀਂ ਖੁਦ ਗਰਜ਼ ਹਾਂ ਬਹੁਤੇ ਇਹ ਵੀ ਸੱਚ ਹੈ ਕਿ ਅੱਜ ਕੌਣ ਕਿਸੇ ਦਾ ਹੁੰਦਾ ਹੈ ਪਿਆਰੇ ਦੀ ਗਲੀ 'ਚੋਂ ਕੇਵਲ ਉਹੀ ਗੁਜ਼ਰਦਾ ਹੈ ਮਾਣ ਨਾਲ ਜਿਸ ਨੇ ਸੀਸ ਤਲੀ 'ਤੇ ਆਪਣਾ ਧਰਿਆ ਹੁੰਦਾ ਹੈ ਕਤਲ ਹੋ ਜਾਂਦੇ ਨੇ ਵੈਰੀ ਹੋ ਜਾਂਦਾ ਹੈ ਭਰਾ ਭਰਾ ਦਾ ਕਤਲ ਹੋ ਜਾਂਦੇ ਨੇ ਵੈਰੀ ਹੋ ਜਾਂਦਾ ਹੈ ਭਰਾ ਭਰਾ ਦਾ ਰੌਲਾ ਕੰਧ ਦਾ ਹੁੰਦਾ ਹੈ ਨੀਂਹ ਜਾਂ ਵੱਟ ਦਾ ਹੁੰਦਾ ਹੈ ਪਰਖ ਸਮੇਂ ਹੀ ਪਤਾ ਲੱਗਦਾ ਹੈ ਗਰੇਵਾਲ ਪਰਖ ਸਮੇਂ ਹੀ ਪਤਾ ਲੱਗਦਾ ਹੈ ਗਰੇਵਾਲ ਕੌਣ ਪਰਾਇਆ ਅਤੇ ਕੌਣ ਆਪਣਾ ਹੁੰਦਾ ਹੈ ਕੌਣ ਪਰਾਇਆ ਅਤੇ ਕੌਣ ਆਪਣਾ ਹੁੰਦਾ ਹੈ ਧੰਨਵਾਦ ਨੌਵੀਂ ਗਜ਼ਲ ਹੈ ਜਦ ਕਦੇ ਉਹ ਸੱਚ ਨੂੰ ਸੂਲੀ ਚੜਾਇਆ ਕਰਨਗੇ ਜਦ ਕਦੇ ਉਹ ਸੱਚ ਨੂੰ ਸੂਲੀ ਚੜਾਇਆ ਕਰਨਗੇ ਸੱਚ ਦੇ ਪਹਿਰੇ ਤਦੋਂ ਤਕੜੇ ਹੋ ਜਾਇਆ ਕਰਨਗੇ ਹੁਣ ਨਹੀਂ ਪਾਪਾਂ ਦੀ ਪੰਡ ਦਾ ਭਾਰ ਹੌਲਾ ਹੋਏਗਾ ਹੁਣ ਨਹੀਂ ਪਾਪਾਂ ਦੀ ਪੰਡ ਦਾ ਭਾਰ ਹੌਲਾ ਹੋਏਗਾ ਜਿੰਨਾ ਸਰੋਵਰ ਨਹਾਉਣਗੇ ਮੈਲੇ ਹੋ ਜਾਇਆ ਕਰਨਗੇ ਮੰਜ਼ਿਲ ਕਦੇ ਤੁਰਦੀ ਨਹੀਂ ਅਤੇ ਕਾਫਲੇ ਰੁਕਦੇ ਨਹੀਂ ਜਿਨ੍ਹਾਂ ਨੇ ਟੁਰਨਾ ਸਿੱਖਿਆ ਮੰਜ਼ਿਲ ਉਹ ਪਾਇਆ ਕਰਨਗੇ ਜਿਨ੍ਹਾਂ ਨੇ ਰੱਖੇ ਪੰਘੂੜੇ ਸੀ ਸਾਡੇ ਭੌਣ 'ਤੇ ਜਿਨ੍ਹਾਂ ਨੇ ਰੱਖੇ ਪੰਘੂੜੇ ਸੀ ਸਾਡੇ ਭੌਣ 'ਤੇ ਪੀੜ ਸਾਡੇ ਨਾਲ ਹੁਣ ਉਹ ਵੀ ਵੰਡਾਇਆ ਕਰਨਗੇ ਹਨੇਰਿਆਂ ਦੀ ਕੰਧ ਦੇ ਕੰਨਾਂ ਦੇ ਪਰਦੇ ਪਾਟਣੇ ਜਦ ਦੀਵਾਨੇ ਚਾਨਣਾਂ ਦੇ ਗੀਤ ਗਾਇਆ ਕਰਨਗੇ ਗਜ਼ਲ ਵਿੱਚ ਗਾਈ ਗਈ ਗਾਥਾ ਜਾਂ ਡੁੱਲਦੇ ਖੂਨ ਦੀ ਗਜ਼ਲ ਵਿੱਚ ਗਾਈ ਗਈ ਗਾਥਾ ਜਾਂ ਡੁੱਲਦੇ ਖੂਨ ਦੀ ਜਾਮ ਅਤੇ ਮੈਖਾਨਿਆਂ ਨੂੰ ਮੁੜ ਕੇ ਆਇਆ ਕਰਨਗੇ ਹੋਣਗੇ ਜਿਨ੍ਹਾਂ ਨਾ ਝੱਲਿਆ ਇੱਕ ਥਪੇੜਾ ਵਕਤ ਦਾ ਹੋਣਗੇ ਜਿਨ੍ਹਾਂ ਨਾ ਝੱਲਿਆ ਇੱਕ ਥਪੇੜਾ ਵਕਤ ਦਾ ਮੁਸ਼ਕਲਾਂ ਵਿੱਚ ਚਾਅ ਸਾਡੇ
ਮੁਸਕਰਾਇਆ ਕਰਨਗੇ, ਮੁਸ਼ਕਲਾਂ ਵਿੱਚ ਚਾਹ ਸਾਡੇ ਮੁਸਕਰਾਇਆ ਕਰਨਗੇ। ਧੰਨਵਾਦ। ਦਸਵੀਂ ਗਜ਼ਲ। ਬੜੇ ਲੋਕਾਂ ਦਾ ਤਾਂ ਕੋਈ ਚੋਹਲ ਵੀ ਦਸਤੂਰ ਹੋ ਜਾਂਦਾ ਹੈ, ਬੜੇ ਲੋਕਾਂ ਦਾ ਤਾਂ ਕੋਈ ਚੋਹਲ ਵੀ ਦਸਤੂਰ ਹੋ ਜਾਂਦਾ ਹੈ, ਹਰੇਕ ਬੰਦਾ ਅਜਿਹਾ ਕਰਨ 'ਤੇ ਮਜਬੂਰ ਹੋ ਜਾਂਦਾ ਹੈ। ਜਦੋਂ ਆਪਣੇ ਹੀ ਲੈਂਦੇ ਮੋੜ ਨੇ ਮੂੰਹ ਲੋੜ ਜਦ ਪੈਂਦੀ, ਜਦੋਂ ਆਪਣੇ ਹੀ ਲੈਂਦੇ ਮੋੜ ਨੇ ਮੂੰਹ ਲੋੜ ਜਦ ਪੈਂਦੀ, ਤਾਂ ਰਿਸ਼ਤੇ ਖੂਨ ਦੇ ਦਾ ਵਹਿਮ ਚੱਕਣਾ ਚੂਰ ਹੋ ਜਾਂਦਾ। ਬੜੇ ਹਮਦਰਦ ਨੇ ਮਿੱਤਰ, ਕਸਰ ਬਾਕੀ ਨਹੀਂ ਛੱਡਦੇ, ਬੜੇ ਹਮਦਰਦ ਨੇ ਮਿੱਤਰ, ਕਸਰ ਬਾਕੀ ਨਹੀਂ ਛੱਡਦੇ, ਦਵਾ ਦਿੰਦੇ ਨੇ ਵੱਧ ਕੇ ਜ਼ਖਮ ਜਦ ਨਾਸੂਰ ਹੋ ਜਾਂਦਾ। ਪੈਸੇ ਬਾਜ ਮੁੱਲ ਪੈਂਦਾ ਨਹੀਂ ਭੋਰਾ ਲਿਆਕਤ ਦਾ, ਪੈਸੇ ਬਾਜ ਮੁੱਲ ਪੈਂਦਾ ਨਹੀਂ ਭੋਰਾ ਲਿਆਕਤ ਦਾ, ਨਾਵਾਂ ਕੋਲ ਨਾ ਹੋਵੇ ਤਾਂ ਹਰ ਕੋਈ ਦੂਰ ਹੋ ਜਾਂਦਾ, ਕੋਈ ਆਉਂਦਾ ਤਾਂ ਕੰਧਾਂ ਫਰਸ਼ ਤੱਕ ਗਮਗੀਨ ਹੋ ਜਾਂਦੇ, ਕੋਈ ਆਉਂਦਾ ਤਾਂ ਕੰਧਾਂ ਫਰਸ਼ ਤੱਕ ਗਮਗੀਨ ਹੋ ਜਾਂਦੇ, ਕੋਈ ਆਉਂਦਾ ਤਾਂ ਸਾਰਾ ਨਗਰ ਨੂਰੋ ਨੂਰ ਹੋ ਜਾਂਦਾ। ਪ੍ਰਭਤਾ ਵਾਸਤੇ ਕੋਈ ਲੋੜ ਨਹੀਂ ਸਿਆਣਪ ਸ਼ਰਾਫਤ ਦੀ, ਪ੍ਰਭਤਾ ਵਾਸਤੇ ਕੋਈ ਲੋੜ ਨਹੀਂ ਸਿਆਣਪ ਸ਼ਰਾਫਤ ਦੀ, ਅਤੇ ਚੱਕਰ ਚੱਲ ਗਿਆ ਜਿਸਦਾ ਉਹੀ ਮਸ਼ਹੂਰ ਹੋ ਜਾਂਦਾ, ਅਤੇ ਚੱਕਰ ਚੱਲ ਗਿਆ ਜਿਸਦਾ ਉਹੀ ਮਸ਼ਹੂਰ ਹੋ ਜਾਂਦਾ। ਧੰਨਵਾਦ। ਗਿਆਰਵੀਂ ਗਜ਼ਲ। ਕਿੰਜ ਵਿਸ਼ਵਾਸ ਕਰਾਂਗੇ ਅੱਜ ਕੱਲ੍ਹ ਯਾਰਾਂ 'ਤੇ, ਕਿੰਜ ਵਿਸ਼ਵਾਸ ਕਰਾਂਗੇ ਅੱਜ ਕੱਲ੍ਹ ਯਾਰਾਂ 'ਤੇ, ਹਰ ਇੱਕ ਬੰਦਾ ਬੈਠਾ ਆਪਣੀਆਂ ਮਾਰਾਂ 'ਤੇ, ਧਰਮ ਦੀ ਸ਼ਕਤੀ ਹੁਣ ਤਾਂ ਪਰਖੀ ਜਾਂਦੀ ਹੈ, ਧਰਮ ਦੀ ਸ਼ਕਤੀ ਹੁਣ ਤਾਂ ਪਰਖੀ ਜਾਂਦੀ ਹੈ, ਖੰਜਰਾਂ 'ਤੇ ਤਰਸ਼ੂਲਾਂ 'ਤੇ ਤਲਵਾਰਾਂ 'ਤੇ, ਧੋਖਾ ਖਾ ਕੇ ਪਿੱਛੋਂ ਫਿਰ ਪਛਤਾਈ ਦਾ, ਧੋਖਾ ਖਾ ਕੇ ਪਿੱਛੋਂ ਫਿਰ ਪਛਤਾਈ ਦਾ, ਨਹੀਂ ਉਤਰਦਾ ਪੂਰਾ ਕੋਈ ਕਰਾਰਾਂ 'ਤੇ, ਆਪਣੇ ਖਾਸ ਬੇਦਾਵਾ ਦੇ ਕੇ ਤੁਰ ਜਾਂਦੇ, ਆਪਣੇ ਖਾਸ ਬੇਦਾਵਾ ਦੇ ਕੇ ਤੁਰ ਜਾਂਦੇ, ਕਾਹਦਾ ਗਿਲਾ ਰਹਿ ਗਿਆ ਬਾਈ ਧਾਰਾਂ 'ਤੇ। ਹਨੇਰੇ ਦੇ ਵਿੱਚ ਅਸੀਂ ਭਟਕਦੇ ਫਿਰਦੇ ਹਾਂ, ਹਨੇਰੇ ਦੇ ਵਿੱਚ ਅਸੀਂ ਭਟਕਦੇ ਫਿਰਦੇ ਹਾਂ, ਦੀਵੇ ਬਾਲਣ ਤੁਰ ਗਈ ਆਪ ਮਜ਼ਾਰਾਂ 'ਤੇ, ਵੱਢ ਤਾਂ ਗਏ ਸਨ ਖਿੱਚ ਕੇ ਛਾਵੇਂ ਕਰ ਜਾਂਦੇ, ਵੱਢ ਤਾਂ ਗਏ ਸਨ ਖਿੱਚ ਕੇ ਛਾਵੇਂ ਕਰ ਜਾਂਦੇ, ਰੋਸਾ ਇੰਨਾ ਭਾਈਆਂ 'ਤੇ ਦਿਲਦਾਰਾਂ 'ਤੇ, ਸੁਬਹਾ ਸਵੇਰੇ ਹੱਥ ਲਗਾਉਂਦੇ ਝਿਜਕੀ ਦੈ, ਸੁਬਹਾ ਸਵੇਰੇ ਹੱਥ ਲਗਾਉਂਦੇ ਝਿਜਕੀ ਦੈ, ਛਿੱਟੇ ਲਹੂ ਦੇ ਹੁੰਦੇ ਨੇ ਅਖਬਾਰਾਂ 'ਤੇ, ਛਿੱਟੇ ਲਹੂ ਦੇ ਹੁੰਦੇ ਨੇ ਅਖਬਾਰਾਂ 'ਤੇ। ਧੰਨਵਾਦ। ਬਾਰਵੀਂ ਗਜ਼ਲ। ਮਾਲੀ ਦਾ ਦਿਲ ਡੁੱਬਾ ਅਤੇ ਘਬਰਾਇਆ ਹੈ, ਮਾਲੀ ਦਾ ਦਿਲ ਡੁੱਬਾ ਅਤੇ ਘਬਰਾਇਆ ਹੈ, ਡਾਲੀ ਉੱਤੇ ਖਿੜਿਆ ਫੁੱਲ ਮੁਰਝਾਇਆ ਹੈ, ਉੱਚੀ ਉੱਚੀ ਕੁੱਤੇ ਗਲੀਆਂ ਰੋਂਦੇ ਨੇ, ਉੱਚੇ ਉੱਚੇ ਉੱਚੀ ਉੱਚੀ ਕੁੱਤੇ ਗਲੀਆਂ ਰੋਂਦੇ ਨੇ, ਘਰ ਘਰ ਅੰਦਰ ਲੱਗਦਾ ਮਾਤਮ ਛਾਇਆ ਹੈ, ਸਹਿਮਾ ਮਾਰੇ ਬੋਲ ਤਾਂ ਅੰਦਰੇ ਜੰਮ ਗਈ, ਕੋਠੇ ਚੜ ਕੇ ਕਿਹਨੇ ਰੌਲਾ ਪਾਇਆ ਹੈ, ਖੁਸ਼ਬੂਆਂ ਜਦ ਕਿਣ-ਮਿਣ ਖਿੰਡੀਆਂ ਸਨ, ਖੁਸ਼ਬੂਆਂ ਜਦ ਕਿਣ-ਮਿਣ ਖਿੰਡੀਆਂ ਸਨ, ਸਭ ਨੇ ਮਿਲ ਕੇ ਉਹ ਸੰਤਾਪ ਹੰਡਾਇਆ ਹੈ, ਚੀਸ ਜਿਹੀ ਵੀ ਲੱਗਦਾ ਸ਼ਾਇਦ ਮੁੱਕ ਜਾਵੇ, ਥੋੜ੍ਹਾ ਜਿਹਾ ਖਰੀਂਡ ਜ਼ਖਮ 'ਤੇ ਆਇਆ ਹੈ, ਸਾਡੇ ਦਿਲ ਦਾ ਚਾਨਣ ਕਦੇ ਵੀ ਮਰਨਾ ਨਹੀਂ,
साढ़े दिल दा चानन कदे भी मरना नहीं, फूक मार के कीने दीप बुझाया है, लट लट करके बलना विच चुरस्ते दे, घुट घुट अंदर मरना रास ना आया है, गरेवाल दे मित्रां दी की गिनती है, गरेवाल दे मित्रां दी की गिनती है, कलकत्ते विच एहो कुछ कमाया है, कलकत्ते विच एहो कुछ कमाया है। अगली गज़ल है, मैं जदों दे गम जमाने दे सहेड़े हो गया लोकां दे नेड़े बहुत नेड़े, उना की लैणा उधारी चाननी तो, उना की लैणा उधारी चाननी तो, खून संग जिन्हां ने लिपे पोचे वेड़े, ਝੱਖੜਾਂ ਸੰਗ ਜੂਝਦੇ ਮਲਾ ਇਉਂ ਬੋਲੇ, ਝੱਖੜਾਂ ਸੰਗ ਜੂਝਦੇ ਮਲਾ ਇਉਂ ਬੋਲੇ, ਬਹੁਤ ਵੇਖੇ ਨੇ ਇਹ ਤੂਫਾਨ ਏ ਕਿਹੜੇ, ਰੁਮਕੀਆਂ ਪਾਉਣਾ ਜਿਨ੍ਹਾਂ ਵਿੱਚ ਜ਼ਿੰਦਗੀ ਹੈ, ਰੁਮਕੀਆਂ ਪਾਉਣਾ ਜਿਨ੍ਹਾਂ ਵਿੱਚ ਜ਼ਿੰਦਗੀ ਹੈ, ਅਫਸੋਸ ਉਹ ਲੋਕਾਂ 'ਤੇ ਜਿਨ੍ਹਾਂ ਬਾਰ ਭੇੜੇ, बर्फ जे एहसास हो गए पानी पानी, बर्फ जे एहसास हो गए पानी पानी, मैं जदों भी निगे कोसे गीत छेड़े, तुरदे रहे जो पा गए हन मंजिलां, तुरदे रहे जो पा गए हन मंजिलां, रह गए सुस्ताई ते अटके ने जेड़े, रह गए सुस्ताई ते अटके ने जेड़े। धन्यवाद। अगली गज़ल है, तिड़ तिड़ करके टुटे रिश्ते हुण विश्वास करांगे किसते, तिड़ तिड़ करके टुटे रिश्ते हुण विश्वास करांगे किसते, सुख विच सारे लगे नेड़े, कड़ी सट ते साधु खिसके, ਉਹ ਵੀ ਰਾਹ ਵਿੱਚ ਛੱਡ ਕੇ ਤੁਰਿਆ, ਉਹ ਵੀ ਰਾਹ ਵਿੱਚ ਛੱਡ ਕੇ ਤੁਰਿਆ, ਜਿਸ ਨੂੰ ਚੱਲੇ ਮਿੱਤਰ ਮਿਥਕੇ, ਨੇੜੇ ਹੋਇਆ ਕੁਛ ਨਾ ਲੱਭਾ, ਦੂਰੋਂ ਦਿਸੇ ਬੜੇ ਫਰਿਸ਼ਤੇ, ਪਿੰਡਾਂ 'ਚੋਂ ਫੂੰ ਫੂੰ ਕਰ ਨਿਕਲੇ, ਪਿੰਡਾਂ 'ਚੋਂ ਫੂੰ ਫੂੰ ਕਰ ਨਿਕਲੇ, ਸ਼ਹਿਰਾਂ ਦੇ ਵਿੱਚ ਜਾ ਕੇ ਚਿਪਕੇ, ਚੜ੍ਹਦੇ ਸਨ ਜੋ ਰੋਕਟ ਵਾਂਗੂ, ਚੜ੍ਹਦੇ ਸਨ ਜੋ ਰੋਕਟ ਵਾਂਗੂ, ਫੋੜੇ ਵਾਂਗੂ ਬਹਿ ਗਏ ਫਿਸਕੇ, ਗਰੇਵਾਲ ਦੁਨੀਆਂ ਦੋ ਮੂੰਹੀ, ਗਰੇਵਾਲ ਦੁਨੀਆਂ ਦੋ ਮੂੰਹੀ, ਕਿਸੇ ਹਾਲ ਵਿੱਚ ਵੀ ਨਾ ਬਖਸ਼ੇ, ਕਿਸੇ ਹਾਲ ਵਿੱਚ ਵੀ ਨਾ ਬਖਸ਼ੇ। ਧੰਨਵਾਦ। ਅਗਲੀ ਗਜ਼ਲ ਹੈ, ਹਾਲੀ ਹੈ ਚੰਨ ਉੱਪਰ ਥੋੜ੍ਹਾ ਬਦਲੀ ਦਾ ਪਰਛਾਵਾਂ, ਹਾਲੀ ਹੈ ਚੰਨ ਉੱਪਰ ਥੋੜ੍ਹਾ ਬਦਲੀ ਦਾ ਪਰਛਾਵਾਂ, ਪੂਰਨ ਗ੍ਰਹਿਣ ਦੀਆਂ ਹੋ ਰਹੀਆਂ ਉਜਵਲ ਨੇ ਰੇਖਾਵਾਂ, ਕੰਧਾਂ ਉੱਤੇ ਰਹਿਣ ਪਲਟਦੇ ਪੋਸਟਰ ਸ਼ਾਮ ਸਵੇਰੇ, ਕੰਧਾਂ ਉੱਤੇ ਰਹਿਣ ਪਲਟਦੇ ਪੋਸਟਰ ਸ਼ਾਮ ਸਵੇਰੇ, ਫੜਨੀ ਹੁੰਦੀਆਂ ਪਾਰੇ ਵਾਂਗੂ ਡੋਲ ਰਹੀਆਂ ਘਟਨਾਵਾਂ, ਕਾਲੀ ਦੇ ਵਿੱਚ ਸਾਥੋਂ ਕਿਧਰੇ ਉਲਟ ਗਿਆ ਹੈ ਵਰਕਾ, ਕਾਲੀ ਦੇ ਵਿੱਚ ਸਾਥੋਂ ਕਿਧਰੇ ਉਲਟ ਗਿਆ ਹੈ ਵਰਕਾ, ਡਾਕੂ ਧਾੜਵੀਆਂ ਦੇ ਕਿੱਸੇ ਬਣ ਗਈਆਂ ਬੀਰ ਕਥਾਵਾਂ, ਇੱਕ ਘਾਟ 'ਤੇ ਪਾਣੀ ਪੀਤਾ ਬੱਕਰੀਆਂ ਅਤੇ ਸ਼ੇਰਾਂ, ਘੁੱਗੀਆਂ ਨਾਲ ਯਾਰਾਨਾ ਪਾਇਆ ਕਿੱਧਰੋਂ ਕਾਲੇ ਕਾਵਾਂ, ਇੱਕ ਗੱਲ ਹੁੰਦੀ ਆਪਣੀ ਖਾਤਰ ਇੱਕ ਗੱਲ ਹੈ ਅਖਬਾਰੀ, ਇੱਕ ਗੱਲ ਹੁੰਦੀ ਆਪਣੀ ਖਾਤਰ ਇੱਕ ਗੱਲ ਹੈ ਅਖਬਾਰੀ, ਇੱਕ 'ਤੇ ਹੈ ਸਿਰਲੇਖ ਸੁਹਾਣਾ ਇੱਕ ਉੱਪਰ
सिर नावां। मेरी थाली जिसने खाता छेक उसे ने पाया, मेरी थाली जिसने खाधा छेक उसे ने पाया, किस तो इसनू कली करावां, टांका कित्थों लुआवां। मौसम दी बदली विच उठी काली बोली नेरी, मौसम दी बदली विच उठी काली बोली नेरी, कखां काने कंडे चाफे वेखण सिर्फ निगावां, कखां काने कंडे चाफे देखण सिर्फ निगावां, अज कदमां ते रोक समें दी हो ना सके पारू, अज कदमां ते रोक समें दी हो ना सके पारू, फड़ लो आप हवावां किधरों मिथ लो आप दिशावां, फड़ लो आप हवावां किधरों मिथ लो आप दिशावां। धन्यवाद। 16वीं गज़ल। चली आ खिजावें जा आ जा बहारे, चली आ खिजावें जा आ जा बहारे, कदे मैं इहो जे फर्क नहीं चितारे, मेरी रह ते कंडे विछे ने की होया, एक एक करके मैं चुग देवांगा सारे। कदे उठ खड़ना कदे डिग पैना, कदे उठ खड़ना कदे डिग पैना, उतरा चढ़ा इस जीवन दा खासा, किवें उन्हां राइयां नूं मंजिल मिलेगी जिन्हां हौसले तुरन वेले ही हारे। आसां दे मोढ़ी समें दा ए चक्कर, आसां दे मोढ़ी समें दा ए चक्कर, वाहू दा ही अगे तुरी जा रहा है, बचपन जवानी दी आशा च लंघिया, लंघना बुढ़ापा जवानी सहारे। दोस्ती दुश्मनी विच निंदना सलाउना, दोस्ती दुश्मनी विच निंदना सलाउना, यही गल मैनू तो जचदी नहीं है, दोस्ती दुश्मनी विच निंदना सलाउना, यही गल मैनू तो जचदी नहीं है, कई वार यारां ने धोखा भी दिता, दुश्मना कई वार कम भी ने सारे, दुश्मना कई वार कम भी ने सारे, समें दी हवा नाल चलना पवेगा, समें दी हवा नाल चलना पवेगा, कदे बहुत उच्चे कदे सावे होके, ये बंदा हमेशा नफा सोचदा है, भला कौन दसो सहेगा खसारे, ये बंदा हमेशा नफा सोचदा है, भला कौन दसो सहेगा खसारे। धन्यवाद। गज़ल है, सच जितदा रहा झूठ हारदा रहा, सच जितदा रहा झूठ हारदा रहा, समां दुध विच्चों पानी नूं नितारदा रहा, जदों उठिया गरीबां दियों कुलियों तूफान, जदों उठिया गरीबां दियों कुलियों तूफान, डिग्गा जिमी ते गरूर ना मिनारदा रहा, पई हत्थां नाल चुगणी ने उस नूं जरूर, कंडे लोकां दे जो राहां च खिलारदा रहा, कीता जालमा हर इक दे आराम नूं हराम, भावें चुप रह कोई डंग सी गुजारदा रहा, गल किसे ने सी कीती सोने वांगू तोल के, गल किसे ने सी कीती सोने वांगू तोल के, फर्क किसे विच खंभदा ते डारदा रहा, कोई लंघिया तां पथ चढ़ांदी याद आ गई, कोई लंघिया तां पथ चढ़ांदी याद आ गई, कोई लंघिया भुलेखा सी बहारदा रहा, दो बेड़ियां दे विच जिहड़ा होया नहीं सवार, सोच अपनी नूं उहो ही निखारदा रहा, दो बेड़ियां दे विच जिहड़ा होया नहीं सवार, सोच अपनी नूं उहो ही
ਨਿਖਾਰਦਾ ਰਿਹਾ। ਧੰਨਵਾਦ। ਗਜ਼ਲ ਹੈ, ਯਾਰੀ ਕੌਣ ਨਿਭਾਉਂਦਾ ਅੱਜ ਕੱਲ੍ਹ ਯਾਰਾਂ ਨਾਲ, ਯਾਰੀ ਕੌਣ ਨਿਭਾਉਂਦਾ ਅੱਜ ਕੱਲ੍ਹ ਯਾਰਾਂ ਨਾਲ, ਯਾਰੀ ਤੋਲੀ ਜਾ ਰਹੀ ਪੌਂਡ ਦਿਨਾਰਾਂ ਨਾਲ। ਪੰਛੀ ਗਾਇਬ ਹੋ ਗਏ ਕਿਧਰੇ ਚਿੰਤਾ ਹੈ, ਪੰਛੀ ਗਾਇਬ ਹੋ ਗਏ ਕਿਧਰੇ ਚਿੰਤਾ ਹੈ, ਲੈ ਗਏ ਸਾਡੀਆਂ ਸਾਰੀਆਂ ਕੁੱਲ ਬਹਾਰਾਂ ਨਾਲ। ਫੋਨ 'ਤੇ ਸਾਹਿਬ ਘਰ ਨਹੀਂ ਉੱਤਰ ਆਉਂਦਾ ਹੈ, ਫੋਨ 'ਤੇ ਸਾਹਿਬ ਘਰ ਨਹੀਂ ਉੱਤਰ ਆਉਂਦਾ ਹੈ, ਪਰ ਛਾਵਾਂ ਬਣ ਕੇ ਰਹੇ ਸੀ ਜੋ ਸਰਦਾਰਾਂ ਨਾਲ। ਯਾਰੀ ਮਾਪੀ ਜਾਂਦੀ ਪਹੁੰਚ 'ਤੇ ਸੋਰਸ ਨਾਲ, ਯਾਰੀ ਮਾਪੀ ਜਾਂਦੀ ਪਹੁੰਚ 'ਤੇ ਸੋਰਸ ਨਾਲ, ਜਾਂ ਫਿਰ ਮਾਪੀ ਜਾਂਦੀ ਕੋਠੀਆਂ ਕਾਰਾਂ ਨਾਲ। ਸਰਕਾਰਾਂ ਨੇ ਚੱਕਰਾਂ ਵਿੱਚ ਫਸਾਏ ਨੇ ਅੰਦਰੋਂ ਬਾਹਰੋਂ ਜਿਹੜੇ ਸੀ ਸਰਕਾਰਾਂ ਨਾਲ। ਮਹਿੰਦੀ ਤਾਂ ਹੀ ਰੋਵੇ ਸ਼ੇਰ ਦਲੇਰਾਂ ਦੀ, ਦਲੇਰ ਮਹਿੰਦੀ ਦੀ ਗੱਲ ਹੈ, ਮਹਿੰਦੀ ਤਾਂ ਹੀ ਰੋਵੇ ਸ਼ੇਰ ਦਲੇਰਾਂ ਦੀ। ਗਏ ਕਬੂਤਰ ਮਾਰ ਉਡਾਰੀ ਡਾਰਾਂ ਨਾਲ, ਛਾਲ ਮਾਰ ਕੇ ਹੀਰ ਤਾਂ ਡੋਲੀਓਂ ਖਿਸਕ ਗਈ, ਛਾਲ ਮਾਰ ਕੇ ਹੀਰ ਤਾਂ ਡੋਲੀਓਂ ਖਿਸਕ ਗਈ। ਉਹੀ ਜਾਣਨ ਬੀਤੀ ਕਿਵੇਂ ਕਹਾਰਾਂ ਨਾਲ। ਗਰੇਵਾਲ ਚੁੱਕ ਫੋਨ ਘੁਮਾ ਲੈ ਦੁਨੀਆ ਵਿੱਚ, ਮੱਥਾ ਕਾ ਤੂੰ ਮਾਰੇ ਚਿੱਠੀਆਂ ਤਾਰਾਂ ਨਾਲ, ਮੱਥਾ ਕਾ ਤੂੰ ਮਾਰੇ ਚਿੱਠੀਆਂ ਤਾਰਾਂ ਨਾਲ। ਧੰਨਵਾਦ। ਗਜ਼ਲ ਹੈ, ਸੀਮਤ ਦਾਇਰੇ ਵਿੱਚ ਹੈ ਹੋ ਗਈ ਸੋਚ ਗੁਲਾਮ, ਸੀਮਤ ਦਾਇਰੇ ਵਿੱਚ ਹੈ ਹੋ ਗਈ ਸੋਚ ਗੁਲਾਮ, ਪਸ਼ੂਆਂ ਖਾਤਰ ਹੋ ਰਿਹਾ ਆਦਮ ਕਤਲੇਆਮ। ਡਾਕੂ ਤੋਂ ਨਹੀਂ ਪੁਲਿਸ ਤੋਂ ਆਉਂਦਾ ਹੈ ਅੱਜ ਭੈ, ਡਾਕੂ ਤੋਂ ਨਹੀਂ ਪੁਲਿਸ ਤੋਂ ਆਉਂਦਾ ਹੈ ਅੱਜ ਭੈ, ਖਬਰੇ ਕਦ ਫੜ ਲਏਗੀ ਲਾ ਝੂਠਾ ਇਲਜ਼ਾਮ। ਹੋਵੇ ਨਗਨ ਦਰੋਪਦੀ ਚੌਰਾਹੇ ਵਿਚਕਾਰ, ਹੋਵੇ ਨਗਨ ਦਰੋਪਦੀ ਚੌਰਾਹੇ ਵਿਚਕਾਰ, ਮੂਰਤ ਬਣਿਆ ਵੇਖਦਾ ਬੰਸੀ ਵਾਲਾ ਸ਼ਾਮ। ਚੀਨੀ ਆਲੂ ਦੇਣ ਤੋਂ ਥਿੜਕ ਰਹੀ ਸਰਕਾਰ, ਚੀਨੀ ਆਲੂ ਦੇਣ ਤੋਂ ਥਿੜਕ ਰਹੀ ਸਰਕਾਰ, ਲੋਕੀ ਤਾਂ ਨਹੀਂ ਮੰਗਦੇ ਪਿਸਤਾ ਅਤੇ ਬਦਾਮ। ਅਥਰਾ ਘੋੜਾ ਮਹਿੰਗਦਾ ਗਿਆ ਟਪੂਸੀ ਮਾਰ, ਅਥਰਾ ਘੋੜਾ ਮਹਿੰਗਦਾ ਗਿਆ ਟਪੂਸੀ ਮਾਰ, ਮੁਸ਼ਕਿਲ ਹੋ ਗਈ ਇਸ ਨੂੰ ਪਾਊ ਕੌਣ ਲਗਾਮ। ਸਿਨਮੇ ਕੋਲ ਉਡੀਕਦੀ ਬੋਰ ਹੋ ਗਈ ਹੀਰ, ਉਹ ਕੀ ਜਾਣੇ ਫਸ ਗਿਆ ਰਾਂਝਾ ਰਾਹ ਵਿੱਚ ਜਾਮ। ਲਿਸ਼ਕਣ ਛਵੀਆਂ ਟਾਕੂਏ ਜ਼ਹਿਰੀਲਾ ਪ੍ਰਚਾਰ, ਲਿਸ਼ਕਣ ਛਵੀਆਂ ਟਾਕੂਏ ਜ਼ਹਿਰੀਲਾ ਪ੍ਰਚਾਰ, ਬਣੇ ਅਖਾੜਾ ਜੰਗ ਦਾ ਸਾਰੇ ਪੂਜਾ ਧਾਮ, ਬਣੇ ਅਖਾੜਾ ਜੰਗ ਦਾ ਸਾਰੇ ਪੂਜਾ ਧਾਮ। ਧੰਨਵਾਦ। ਗਜ਼ਲ ਹੈ, ਸ਼ਾਹਾਂ ਨੂੰ ਹੈ ਨੀਂਦਰ ਪੈਂਦੀ ਮਾਰਨ ਜਦੋਂ ਘੁਰਾੜੇ ਲੋਕ, ਸ਼ਾਹਾਂ ਨੂੰ ਹੈ ਨੀਂਦਰ ਪੈਂਦੀ ਮਾਰਨ ਜਦੋਂ ਘੁਰਾੜੇ ਲੋਕ, ਬਹੁਤਾ ਚਿਰ ਹੁਣ ਸੌਂ ਨਹੀਂ ਸਕਦੇ ਉੱਠੇ ਅੱਜ ਲਿਤਾੜੇ ਲੋਕ। ਧੁੱਪ ਛਾਂ ਵਾਂਗੂ ਰੰਗ ਪਲਟਦਾ ਮਿੰਟ ਮਿੰਟ 'ਤੇ ਹਰ ਕੋਈ ਬੰਦਾ, ਧੁੱਪ ਛਾਂ ਵਾਂਗੂ ਰੰਗ ਪਲਟਦਾ ਮਿੰਟ ਮਿੰਟ 'ਤੇ ਹਰ ਕੋਈ ਬੰਦਾ। ਮੂੰਹ 'ਤੇ ਤੁਹਾਡੇ ਕੁਝ ਹੁੰਦਾ ਹੈ ਕਰਦੇ ਕੁਝ ਪਿਛਵਾੜੇ ਲੋਕ, ਜੰਗ ਦਾ ਨਾਮ ਨਫ਼ਰਤਾਂ ਭਰਿਆ ਐਵੇਂ ਹੀ ਬਦਨਾਮ ਹੋ ਗਿਆ, ਜੰਗ ਦਾ ਨਾਮ ਨਫ਼ਰਤਾਂ ਭਰਿਆ ਐਵੇਂ ਹੀ ਬਦਨਾਮ ਹੋ ਗਿਆ। ਬੋਲੀ ਧਰਮ ਸਿਆਸਤ ਨਹੀਂ ਹਨ ਇਸ ਤੋਂ ਵੱਧ ਉਜਾੜੇ ਲੋਕ,
दूरों लगदा अंदर झाती अजे तक नहीं किसी ने मारी। दूरों लगदा अंदर झाती अज तक नहीं किसी ने मारी। अपना ही कुछ घटिया हुंदा हुंदे नहीं हन माड़े लोग। इस समय की तेज़ गति नाल लोकां दा मन बदल रहा है। इस समय की तेज़ गति नाल लोकां दा मन बदल रहा है। ना हन किसे सुवारे लोग, ना हन किसे विगाड़े लोग। प्यार सच्चाई त्याग जे हन शब्द तां सिर्फ डिक्शनरी खातर। प्यार सच्चाई त्याग जही हन शब्द तां सिर्फ डिक्शनरी खातर। पैसे दी इस दुनिया अंदर करदे कुल पुआड़े लोक। गरेवाल ये देख रहे हाँ सब कुछ ही ते संभव हुंदा। गरेवाल ये देख रहे हाँ सब कुछ ही ते संभव हुंदा। लोक दर्द दियां गल्लां करदे, लोक दर्द दियां गल्लां करदे। जीना फांसी चढ़े लोग, लोक दर्द दियां गल्लां करदे। जीना फांसी चढ़े लोग। धन्यवाद। गजल है भलक दसो क्यों उड़ीके भला गल्लां कल दियां। भलक दसो क्यों उड़ीके भला गल्लां कल दियां। इहदे सीने विच ने शैयां उस शेरां पल दियां। पंछियां ने सुन ली है जंगल चुआं दी आवाज़। पंछियां ने सुन ली है जंगल चुआं दी आवाज़। बोटां नूं उड़ जाण दे पौणा सुनेहे कल दियां। हो गया तैनू क्यों अपनी अज वडत्तन ते गरूर। हो गया तैनू क्यों अपनी अज वडत्तन ते गरूर। लम्मियां तां हो ही जावण सदा छावां ढल दियां। की होया कंडियां ने विन्ने पैर छलनी हो गए। की होया कंडियां ने विन्ने पैर छलनी हो गए। मुश्किलां दे बाद ही अक्सर ने आसां फल दियां। टकरा गए जेकर असी तूफान ही उठ खड़नगे। टकरा गए जेकर असी तूफान ही उठ खड़नगे। असी तां इंसान हाँ लकड़ां भी खह के बलदियां। असी तां इंसान हाँ लकड़ां भी खह के बलदियां। गज़ल है मेरे दर ते कैसी दस्तक हुई है। मेरे दर ते कैसी दस्तक हुई है। मेरे खून च सर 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 हुई है। इदां लगदा सच सियाणा होया है विच चुरस्ते झूठ दी लत्थी लोई है। हक दा नारा मारन वाले मोए हन। हक दा नारा मारन वाले मोए हन। नादर शाही मुड़ के जिंदा होई है। चो चो पेंदे अथरू अखों धर्म दियों। चो चो पेंदे अथरू अखों धर्म दियों। मानुखता अज जापे ज्यों अद मोई है। एक बंदे ने सैयां रफलां घड़ियां हन। एक रफल ने सैयां जिंदड़ी कोई है। कदे इरादा कतल किसे तो होया नहीं। कदे इरादा कतल किसे तो होया नहीं। ए देही कई वारी पाई खोई है। अज मावां ने दुध दी थां ते बालां दे। अज मावां ने दुध दी थां ते बालां दे। जम्मण गुड़ती मौत दी मूही चोई है। किस हथियारे आके साढ़े खेतां विच ए लाशां दी फसल नगूनी बोई है। जालम दे मत्थे ते टिक्का जुल्मां दा साढ़े वेड़े जित्तां दी खुशबोई है। कौन करेगा रीस उन्हां सिर लत्थां दी
ਲੋਕਾਂ ਦੀ ਜਿਨ ਪੀੜਾ ਦਿਲੀ ਸਮੋਈ ਹੈ ਕੌਣ ਕਰੇਗਾ ਰੀਸ ਉਹਨਾਂ ਸਿਰ ਲੱਥਾਂ ਦੀ ਲੋਕਾਂ ਦੀ ਜਿਨ ਪੀੜਾ ਦਿਲੀ ਸਮੋਈ ਹੈ ਧੰਨਵਾਦ ਗਜ਼ਲ ਹੈ ਕਿਹੋ ਜਿਹੇ ਦਿਨ ਆਏ ਚੰਦਰੇ ਕਿਹੋ ਜਿਹੇ ਦਿਨ ਆਏ ਚੰਦਰੇ ਲੋਕ ਸੋਚਣ ਬੈਠੇ ਅੰਦਰੇ ਇਹ ਵੀ ਕਾਹਦਾ ਜੀਣਾ ਹੋਇਆ ਅੰਦਰੀ ਜੰਦਰੇ ਬਾਹਰ ਜੰਦਰੇ ਜੱਫੀਆਂ ਦੇ ਵਿੱਚ ਨਿੱਘ ਰਿਹਾ ਨਾ ਮਿਲਣੀ ਦੇ ਹੱਥ ਹੋ ਗਏ ਖੰਘਰੇ ਮਰ ਗਈ ਹੈ ਇਨਸਾਨੀਅਤ ਕਾਤੀ ਪੱਥਰ ਦਿਲ ਕਿੰਜ ਰੋਵੇ ਪੰਘਰੇ ਵੱਧਦਾ ਗੰਦ ਮੁਸੀਬਤ ਬਣ ਗਈ ਕੌਣ ਸਵਾਰੇ ਕਿਹੜਾ ਸੰਭਰੇ ਪੈ ਗਏ ਔਜੜ ਵਿੱਚ ਸਿਆਣੇ ਫਿਰਕੂ ਭੂਤ ਲਹਿਣ ਨਾ ਚੰਬੜੇ ਮਾਤਮ ਤੋਂ ਤਾਂ ਵੇਲ ਨਹੀਂ ਮਿਲਦੀ ਕਿਹੜਾ ਨੱਚੇ ਪਾਵੇ ਭੰਗੜੇ ਮਾਤਮ ਤੋਂ ਤਾਂ ਵੇਲ ਨਹੀਂ ਮਿਲਦੀ ਕਿਹੜਾ ਨੱਚੇ ਪਾਵੇ ਭੰਗੜੇ ਉੱਠੋ ਜ਼ੁਲਮ ਨਾਲ ਟਕਰਾਓ ਮਰਦ ਨਾ ਮਰਦੇ ਵੜਕੇ ਅੰਦਰੇ ਉੱਠੋ ਜ਼ੁਲਮ ਨਾਲ ਟਕਰਾਓ ਮਰਦ ਨਾ ਮਰਦੇ ਵੜਕੇ ਅੰਦਰੇ ਮਰਦ ਨਾ ਮਰਦੇ ਵੜਕੇ ਅੰਦਰੇ ਧੰਨਵਾਦ ਗਜ਼ਲ ਹੈ ਕਿਸ ਦਰਵਾਜ਼ੇ ਟੱਕਰਾਂ ਮਾਰਾਂ ਕਿਸ ਦਰਵਾਜ਼ੇ ਟੱਕਰਾਂ ਮਾਰਾਂ ਡੋਲੀ ਲੁੱਟ ਲਈ ਆਪ ਕੁਹਾਰਾਂ ਲੂਹਿਆ ਗਿਆ ਧਰਤੀ ਦਾ ਸੀਨਾ ਕਿਤੋਂ ਨਾ ਡਿੱਗੀਆਂ ਸੀਤ ਫੁਹਾਰਾਂ ਲੂਹਿਆ ਗਿਆ ਧਰਤੀ ਦਾ ਸੀਨਾ ਕਿਤੋਂ ਨਾ ਡਿੱਗੀਆਂ ਸੀਤ ਫੁਹਾਰਾਂ ਭੀੜਾਂ ਵਿੱਚ ਗੁਆਚੇ ਫਿਰਦੇ ਆਪਣੇ ਚਿਹਰੇ ਨਕਸ਼ ਨੁਹਾਰਾਂ ਭੀੜਾਂ ਵਿੱਚ ਗੁਆਚੇ ਫਿਰਦੇ ਆਪਣੇ ਚਿਹਰੇ ਨਕਸ਼ ਨੁਹਾਰਾਂ ਜਿਸ ਦੇ ਸਿਰ 'ਤੇ ਪੈ ਗਈ ਭੁਗਤੇ ਜਿਸ ਦੇ ਸਿਰ 'ਤੇ ਪੈ ਗਈ ਭੁਗਤੇ ਕੌਣ ਕਿਸੇ ਦੀਆਂ ਲੈਂਦਾ ਸਾਰਾਂ ਵੱਢੀ ਗਏ ਇੱਦਾਂ ਜੇ ਬੂਟੇ ਕੌਣ ਲਿਆਊ ਮੋੜ ਬਹਾਰਾਂ ਗੱਜਦੇ ਬੱਦਲ ਕਦੇ ਨਾ ਵਰਦੇ ਗੱਜਦੇ ਬੱਦਲ ਕਦੇ ਨਾ ਵਰਦੇ ਖੜਦੇ ਨਹੀਂ ਜੋ ਮਾਰਨ ਟਾਰਾਂ ਆਪਣੇ ਚਾਲੇ ਤੁਰਨਾ ਚੰਗਾ ਲੋਕੀ ਲਾਉਂਦੇ ਰਹਿੰਦੇ ਆਰਾਂ ਆਪਣੇ ਚਾਲੇ ਤੁਰਨਾ ਚੰਗਾ ਲੋਕੀ ਲਾਉਂਦੇ ਰਹਿੰਦੇ ਆਰਾਂ ਧੰਨਵਾਦ ਗਜ਼ਲ ਹੈ ਹਰਿਆਲੀ ਕਿਤੇ ਰਹੀ ਨਾ ਹਰਿਆਲੀ ਕਿਤੇ ਰਹੀ ਨਾ ਰਿਹਾ ਉਜਾੜ ਬਾਕੀ ਧਰਤੀ ਨਹੀਂ ਛਾਣ ਹੋਈ ਦਿਸਦਾ ਪੁਲਾੜ ਬਾਕੀ ਹਰਿਆਲੀ ਕਿਤੇ ਰਹੀ ਨਾ ਰਿਹਾ ਉਜਾੜ ਬਾਕੀ ਧਰਤੀ ਨਹੀਂ ਛਾਣ ਹੋਈ ਦਿਸਦਾ ਪੁਲਾੜ ਬਾਕੀ ਇੱਕ ਕੋਹ ਨਾ ਚੱਲੀ ਬਾਬਾ ਹੋ ਗਈ ਤ੍ਰਿਹਾਈ ਮੈਦਾਨ ਸਰ ਕਰੇ ਨੇ ਪੂਰੇ ਪਹਾੜ ਬਾਕੀ ਇੱਕ ਕੋਹ ਨਾ ਚੱਲੀ ਬਾਬਾ ਹੋ ਗਈ ਤ੍ਰਿਹਾਈ ਮੈਦਾਨ ਸਰ ਕਰੇ ਨੇ ਪੂਰੇ ਪਹਾੜ ਬਾਕੀ ਮੀਂਹ ਨਾਲ ਜੰਮ ਗਿਆ ਹੈ ਘਾਹ ਬੇਹਿਸਾਬ ਖੱਬਲ ਮੀਂਹ ਨਾਲ ਜੰਮ ਗਿਆ ਹੈ ਘਾਹ ਬੇਹਿਸਾਬ ਖੱਬਲ ਖੇਤਾਂ 'ਚ ਕੱਢਣੇ ਨੇ ਡੂੰਘੇ ਸਿਆੜ ਬਾਕੀ ਜੇਠ ਵਿੱਚ ਸੀ ਅਰਜਨ ਤੱਤੀ ਤਵੀ 'ਤੇ ਬੈਠੇ ਜੇਠ ਵਿੱਚ ਸੀ ਅਰਜਨ ਤੱਤੀ ਤਵੀ 'ਤੇ ਬੈਠੇ ਅੱਗੇ ਨੇ ਹੋਰ ਪੈਂਡੇ ਕਿੰਨੇ ਹੀ ਹਾੜ ਬਾਕੀ ਢਿੱਡਾਂ 'ਚੋਂ ਭੁੱਖ ਗਈ ਨਾ ਸਭ ਦਾ ਹੀ ਹਾੜ ਬੋਲੇ ਢਿੱਡਾਂ 'ਚੋਂ ਭੁੱਖ ਗਈ ਨਾ ਸਭ ਦਾ ਹੀ ਹਾੜ ਬੋਲੇ ਖੇਤੀ ਖੜੀ ਹੀ ਖਾਧੀ ਰਹਿ ਗਈ ਏ ਵਾੜ ਬਾਕੀ ਕਣਕਾਂ ਦੇ ਬੋਹਲ ਪਿੰਡੋਂ ਮੰਡੀ 'ਚ ਆ ਗਏ ਨੇ ਕਣਕਾਂ ਦੇ ਬੋਹਲ ਪਿੰਡੋਂ ਮੰਡੀ 'ਚ ਆ ਗਏ ਨੇ ਪੂਰਾ ਕਰਨਗੇ ਘਾਟਾ ਇੱਥੇ ਕਰਾੜ ਬਾਕੀ ਨੰਗੇ ਬਦਨ ਨੇ ਹੋਏ ਚਿਹਰੇ ਗਏ ਝਰੀਟੇ ਨੰਗੇ ਬਦਨ ਨੇ ਹੋਏ ਚਿਹਰੇ ਗਏ ਝਰੀਟੇ ਬਸਤਰ ਅਲੋਪ ਹੋਏ ਰਹਿ ਗਏ ਭਰਾੜ ਬਾਕੀ ਬਸਤਰ ਅਲੋਪ ਹੋਏ ਰਹਿ ਗਏ
ਪਰਾੜ ਬਾਕੀ। ਧੰਨਵਾਦ। ਗਜ਼ਲ ਹੈ ਸਾਰੇ ਹਨ ਹੈਰਾਨ। ਸਾਰੇ ਹਨ ਹੈਰਾਨ, ਪਤਾ ਨਹੀਂ ਕੀ ਹੋਣਾ, ਜਨਤਾ ਹੁਕਮਰਾਨ, ਪਤਾ ਨਹੀਂ ਕੀ ਹੋਣਾ। ਮੜੀਏ ਬਲਦੀ ਅੱਗ ਘਰਾਂ 'ਚ ਆ ਗਈ ਹੈ, ਮੜੀਏ ਬਲਦੀ ਅੱਗ ਘਰਾਂ 'ਚ ਆ ਗਈ ਹੈ, ਜਾਵੇ ਕੌਣ ਬੁਝਾਉਣ, ਪਤਾ ਨਹੀਂ ਕੀ ਹੋਣਾ। ਰਾਜੇ ਸ਼ੀਂ ਮੁਕੱਦਮ ਕੁੱਤੇ ਬਣ ਗਏ ਨੇ, ਰਾਜੇ ਸ਼ੀਂ ਮੁਕੱਦਮ ਕੁੱਤੇ ਬਣ ਗਏ ਨੇ, ਕੂੜ ਫਿਰੇ ਪ੍ਰਧਾਨ, ਪਤਾ ਨਹੀਂ ਕੀ ਹੋਣਾ। ਹਰ ਚਿਹਰੇ 'ਤੇ ਦੁੱਖ ਨਿਰਾਸ਼ਾ ਚਿੰਤਾ ਹੈ, ਹਰ ਚਿਹਰੇ 'ਤੇ ਦੁੱਖ ਨਿਰਾਸ਼ਾ ਚਿੰਤਾ ਹੈ, ਉੜ ਗਈ ਹੈ ਮੁਸਕਾਨ, ਪਤਾ ਨਹੀਂ ਕੀ ਹੋਣਾ। ਲੰਘ ਜਾਂਦਾ ਹੈ ਦਿਨ ਤਾਂ ਕੰਮਾਂ ਧੰਦਿਆਂ ਵਿੱਚ, ਲੰਘ ਜਾਂਦਾ ਹੈ ਦਿਨ ਤਾਂ ਕੰਮਾਂ ਧੰਦਿਆਂ ਵਿੱਚ, ਰਾਤੀ ਸੁੱਕੇ ਜਾਣ, ਪਤਾ ਨਹੀਂ ਕੀ ਹੋਣਾ। ਕਿਤੇ ਚਿੜੀ ਨਾ ਚੌਂਕੇ, ਬਿੰਡਾ ਬੋਲੇ ਨਾ, ਪਿੰਡ ਬਣੇ ਸ਼ਮਸ਼ਾਨ, ਪਤਾ ਨਹੀਂ ਕੀ ਹੋਣਾ। ਨਾਲ ਦਾਣਿਆਂ ਘੁਣ ਵੀ ਪਿਸਦਾ ਜਾਂਦਾ ਹੈ, ਨਾਲ ਦਾਣਿਆਂ ਘੁਣ ਵੀ ਪਿਸਦਾ ਜਾਂਦਾ ਹੈ, ਦੋ ਪੁੜਾਂ ਵਿੱਚ ਜਾਨ, ਪਤਾ ਨਹੀਂ ਕੀ ਹੋਣਾ। ਚਾਰੇ ਪਾਸੇ ਗੜਬੜ, ਬੰਦ ਅਤੇ ਕਰਫਿਊ ਹੈ, ਚਾਰੇ ਪਾਸੇ ਗੜਬੜ, ਬੰਦ ਅਤੇ ਕਰਫਿਊ ਹੈ, ਸਾਰੇ ਹਨ ਪਰੇਸ਼ਾਨ, ਪਤਾ ਨਹੀਂ ਕੀ ਹੋਣਾ। ਉਲਝਿਆ ਸਾਰਾ ਤਾਣਾ ਬਾਣਾ ਪੇਟਾ ਵੀ, ਉਲਝਿਆ ਸਾਰਾ ਤਾਣਾ ਬਾਣਾ ਪੇਟਾ ਵੀ, ਗਰੇਵਾਲ ਸਾਵਧਾਨ, ਪਤਾ ਨਹੀਂ ਕੀ ਹੋਣਾ। ਗਰੇਵਾਲ ਸਾਵਧਾਨ, ਪਤਾ ਨਹੀਂ ਕੀ ਹੋਣਾ। ਧੰਨਵਾਦ। ਗਜ਼ਲ ਹੈ ਝੁੰਝਲਾਪਣ ਹੀ ਮਾਰੀ ਜਾਂਦਾ, ਝੁੰਝਲਾਪਣ ਹੀ ਮਾਰੀ ਜਾਂਦਾ, ਇਹ ਤਨ ਦੀਆਂ ਚਰਨਾਟਾਂ ਦਾ, ਕਿਹੜਾ ਦਾਰੂ ਲੱਭਿਆ ਜਾਵੇ ਸੀਨੇ ਉੱਠਦੀਆਂ ਲਾਟਾਂ ਦਾ। ਬੰਨ ਸਮੇਂ ਦੇ ਰਾਖੇ ਇਸਨੂੰ ਲਾਉਣੋਂ ਸਮਰੱਥ ਲੱਗਦੇ ਨਹੀਂ, ਬੰਨ ਸਮੇਂ ਦੇ ਰਾਖੇ ਇਸਨੂੰ ਲਾਉਣੋਂ ਸਮਰੱਥ ਲੱਗਦੇ ਨਹੀਂ। ਜਦ ਵੀ ਭਾਂਬੜ ਬਣ ਕੇ ਮੱਚਦਾ, ਹੌਕਾ ਹੈ ਕੁਰਲਾਟਾਂ ਦਾ। ਵੀਹਵੀਂ ਸਦੀ 'ਚ ਕੋਈ ਨਿਚਲਾ ਬਹਿ ਕੇ ਜੀਣਾ ਚਾਹੇ ਕਿਉਂ, ਵੀਹਵੀਂ ਸਦੀ 'ਚ ਕੋਈ ਨਿਚਲਾ ਬਹਿ ਕੇ ਜੀਣਾ ਚਾਹੇ ਕਿਉਂ। ਹਰ ਇੱਕ ਨੇ ਹੀ ਪੀਤਾ ਹੋਇਆ ਪਾਣੀ ਕਈਆਂ ਘਾਟਾਂ ਦਾ, ਸੁਰਗ ਨਰਕ 'ਤੇ ਪਾਪ ਪੁੰਨ 'ਤੇ ਹੱਕ ਨੇ ਪੋਚਾ ਫੇਰ ਦਿੱਤਾ, ਸੁਰਗ ਨਰਕ 'ਤੇ ਪਾਪ ਪੁੰਨ 'ਤੇ ਹੱਕ ਨੇ ਪੋਚਾ ਫੇਰ ਦਿੱਤਾ। ਧਰਮ ਰਾਜ ਲੇਖਾ ਨਹੀਂ ਮੰਗਦਾ ਪੇਟ 'ਚੋਂ ਕੱਟੀਆਂ ਕਾਟਾਂ ਦਾ। ਤੁਸੀਂ ਦੋਸਤੋ ਹੋਸ਼ 'ਚ ਆ ਕੇ ਤੁਰ ਪਓ ਮਿੱਥੀਆਂ ਰਾਹਾਂ 'ਤੇ, ਤੁਸੀਂ ਦੋਸਤੋ ਹੋਸ਼ 'ਚ ਆ ਕੇ ਤੁਰ ਪਓ ਮਿੱਥੀਆਂ ਰਾਹਾਂ 'ਤੇ। ਅਸੀਂ ਤਾਂ ਕੱਟਾ ਛਾਣ ਚੁੱਕੇ ਹਾਂ ਗਲਤ ਸੋਚੀਆਂ ਵਾਟਾਂ ਦਾ, ਅਸੀਂ ਤਾਂ ਕੱਟਾ ਛਾਣ ਚੁੱਕੇ ਹਾਂ ਗਲਤ ਸੋਚੀਆਂ ਵਾਟਾਂ ਦਾ। ਧੰਨਵਾਦ। ਗਜ਼ਲ ਹੈ ਸੋਚਾਂ ਦੇ ਖੰਭ ਖੁੱਲ੍ਹੇ, ਸੋਚਾਂ ਦੇ ਖੰਭ ਖੁੱਲ੍ਹੇ ਅਤੇ ਕਈ ਵਾਰ ਜੁੜੇ ਬੂਹੇ ਉੱਤੇ ਆ ਕੇ ਜਦ ਇਕਰਾਰ ਮੁੜੇ, ਸੋਚਾਂ ਦੇ ਖੰਭ ਖੁੱਲ੍ਹੇ ਅਤੇ ਕਈ ਵਾਰ ਜੁੜੇ ਬੂਹੇ ਉੱਤੇ ਆ ਕੇ ਜਦ ਇਕਰਾਰ ਮੁੜੇ, ਰਾਹ ਕੰਡਿਆਲੀ ਦੂਰ ਹੈ ਮੰਜ਼ਿਲ ਪਾਵਾਂਗੇ, ਰਾਹ ਕੰਡਿਆਲੀ ਦੂਰ ਹੈ ਮੰਜ਼ਿਲ ਪਾਵਾਂਗੇ। ਨਿਊ ਵਿੱਚ ਕੱਚੇ ਪੱਕੇ ਦੀ ਕੀ ਸਾਰ ਕੁੜੇ, ਪਾਣੀ ਦਾ ਨਾ ਮੈਨੂੰ ਵੇਗ ਵਹਾ ਸਕਿਆ, ਪਾਣੀ ਦਾ ਨਾ ਵੇਗ ਵਹਾ ਸਕਿਆ, ਪਾਣੀ ਦਾ ਨਾ ਮੈਨੂੰ ਵੇਗ ਵਹਾ ਸਕਿਆ। ਰੁੜਨੇ ਵਾਲੇ
ਇਸ ਥਾਂ ਨੇ 100 ਵਾਰ ਰੁੜੇ, ਬਦਲ ਸਕੀ ਨਾ ਪਾਉਣ ਕਿਸੇ ਵੀ ਰੁੱਖ ਚੱਲੀ, ਬਦਲ ਸਕੀ ਨਾ ਪਾਉਣ ਕਿਸੇ ਵੀ ਰੁੱਖ ਚੱਲੀ, ਸੋਚਾਂ ਅੰਦਰ ਜਿਹੜੇ ਸਹੀ ਵਿਚਾਰ ਗੁੜੇ, ਰੱਖ ਸਕਿਆ ਨਾ ਬੰਦੀ ਫਾਂਦੀ ਟਿੱਲ ਲਾ ਕੇ, ਰੱਖ ਸਕਿਆ ਨਾ ਬੰਦੀ ਫਾਂਦੀ ਟਿੱਲ ਲਾ ਕੇ, ਜਦੋਂ ਕਦੇ ਵੀ ਪੰਛੀ ਹੰਬਲਾ ਮਾਰ ਉੜੇ, ਕਿਲਾ ਬਣਾ ਕੇ ਹਨੇਰਾ ਬਹੁਤਾ ਜੀਵੇ ਨਾ, ਕਿਲਾ ਬਣਾ ਕੇ ਹਨੇਰਾ ਬਹੁਤਾ ਜੀਵੇ ਨਾ, ਕੀ ਹੋਇਆ ਜੇ ਸਰਗੀ ਦੇ ਹਥਿਆਰ ਥੋੜ੍ਹੇ, ਹਰ ਇੱਕ ਛਿੰਦਾ ਨਵਾਂ ਖੂਨ ਹੀ ਵਾਰਿਸ ਹੈ, ਹਰ ਇੱਕ ਛਿੰਦਾ ਨਵਾਂ ਖੂਨ ਹੀ ਵਾਰਿਸ ਹੈ, ਗੱਲਾਂ ਕਰਦੇ ਬੈਠੇ ਸੱਥ ਵਿਚਕਾਰ ਬੁੜੇ, ਗੱਲਾਂ ਕਰਦੇ ਬੈਠੇ ਸੱਥ ਵਿਚਕਾਰ ਬੁੜੇ। ਧੰਨਵਾਦ। ਗਜ਼ਲ ਹੈ ਬੰਦੇ ਦਾ ਹਰ ਕਦਮ। ਬੰਦੇ ਦਾ ਹਰ ਕਦਮ ਵਡੇਰਾ ਹੋਇਆ ਹੈ, ਜੀਵਨ ਪੰਧ ਪਰ ਹੋਰ ਲਮੇਰਾ ਹੋਇਆ ਹੈ। ਬੰਦੇ ਦਾ ਹਰ ਕਦਮ ਵਡੇਰਾ ਹੋਇਆ ਹੈ, ਜੀਵਨ ਪੰਧ ਪਰ ਹੋਰ ਲਮੇਰਾ ਹੋਇਆ ਹੈ। ਅੱਡੀਆਂ ਚੁੱਕ ਚੁੱਕ ਵੇਖੇ ਧਰਤ ਹੈਰਾਨ ਖੜੀ, ਲੋ ਕਿਸ ਦੀ ਹੈ ਕਿਵੇਂ ਸਵੇਰਾ ਹੋਇਆ ਹੈ। ਇਹ ਕਿਰਨਾਂ ਇਹ ਧੁੱਪ ਤੇ ਕਿਉਂ ਪਿਲੱਤਣ ਹੈ, ਇਹ ਕਿਰਨਾਂ ਇਹ ਧੁੱਪ ਤੇ ਕਿਉਂ ਪਿਲੱਤਣ ਹੈ, ਇਹ ਸੂਰਜ ਦਾ ਜੁੱਸਾ ਕਿਉਂ ਅਧਮੋਇਆ ਹੈ। ਹਰ ਬੰਦੇ ਦੇ ਦਿਲ ਦੀ ਧੜਕਣ ਵੱਧ ਰਹੀ ਹੈ, ਹਰ ਬੰਦੇ ਦੇ ਦਿਲ ਦੀ ਧੜਕਣ ਵੱਧ ਰਹੀ ਹੈ। ਸੋਚਾਂ ਦੇ ਵਿੱਚ ਹਰ ਇੱਕ ਚਿਹਰਾ ਖੋਇਆ ਹੈ, ਸਾਡੇ ਖੂਨ ਦੇ ਕਤਰੇ ਉਸ ਥਾਂ ਡੁੱਲਣਗੇ, ਸਾਡੇ ਖੂਨ ਦੇ ਕਤਰੇ ਉਸ ਥਾਂ ਡੁੱਲਣਗੇ, ਇੱਕ ਇੱਕ ਹੰਝੂ ਜਿੱਥੇ ਤੇਰਾ ਚੋਇਆ ਹੈ। ਬੰਦੇ ਨੂੰ ਜਦ ਵੇਲ ਨਾ ਦਿੱਤੀ ਧਰਤੀ ਨੇ, ਅੰਬਰ 'ਤੇ ਤਦ ਚੜ੍ਹਨ ਦਾ ਜੇਰਾ ਹੋਇਆ ਹੈ। ਅੱਜ ਚਾਨਣ ਦੀਆਂ ਰਿਸ਼ਮਾਂ ਗਲ ਲੱਗ ਜਾਣ ਦਿਓ, ਅੱਜ ਚਾਨਣ ਦੀਆਂ ਰਿਸ਼ਮਾਂ ਗਲ ਲੱਗ ਜਾਣ ਦਿਓ। ਮਾਨਵਤਾ ਨੇ ਬੜਾ ਹਨੇਰਾ ਢੋਇਆ ਹੈ, ਮਾਨਵਤਾ ਨੇ ਬੜਾ ਹਨੇਰਾ ਢੋਇਆ ਹੈ। ਧੰਨਵਾਦ। ਗਜ਼ਲ ਹੈ ਸਾਡੇ ਹੈ ਵਿਰਸੇ ਵਿੱਚ ਆਇਆ। ਸਾਡੇ ਹੈ ਵਿਰਸੇ ਵਿੱਚ ਆਇਆ ਕੰਢਿਆਂ ਉੱਤੇ ਤੁਰਨਾ, ਜੰਗਲ ਦੇ ਸ਼ੇਰਾਂ ਨੂੰ ਭਾਉਂਦਾ ਚਿੜੀਆ ਘਰ ਨਾ ਘੁਰਨਾ। ਸਾਡੇ ਹੈ ਵਿਰਸੇ ਵਿੱਚ ਆਇਆ ਕੰਢਿਆਂ ਉੱਤੇ ਤੁਰਨਾ, ਜੰਗਲ ਦੇ ਸ਼ੇਰਾਂ ਨੂੰ ਭਾਉਂਦਾ ਚਿੜੀਆ ਘਰ ਨਾ ਘੁਰਨਾ। ਗੈਰਾਂ ਨੂੰ ਕੀ ਮਿਲਿਆ ਖਬਰੇ ਸਾਡੇ ਹਿੱਸੇ ਆਇਆ, ਗੈਰਾਂ ਨੂੰ ਕੀ ਮਿਲਿਆ ਖਬਰੇ ਸਾਡੇ ਹਿੱਸੇ ਆਇਆ। ਗਰਮੀ ਦੇ ਵਿੱਚ ਭੁੱਜਦੇ ਰਹਿਣਾ ਠੰਡਕ ਦੇ ਵਿੱਚ ਟੁਰਨਾ, ਗਰਮੀ ਦੇ ਵਿੱਚ ਭੁੱਜਦੇ ਰਹਿਣਾ ਠੰਡਕ ਦੇ ਵਿੱਚ ਠੁਰਨਾ। ਸਾਡੀਆਂ ਆਸਾਂ ਸਿਖਰ 'ਤੇ ਜਾ ਕੇ ਤਾਰੇ ਵਾਂਗੂ ਟੁੱਟੀਆਂ, ਸਾਡੀਆਂ ਆਸਾਂ ਸਿਖਰ 'ਤੇ ਜਾ ਕੇ ਤਾਰੇ ਵਾਂਗੂ ਟੁੱਟੀਆਂ। ਸੁਪਨੇ ਜਿੱਦਾਂ ਸੱਚ ਨਹੀਂ ਹੁੰਦੇ ਰੂਪ ਨਾ ਧਾਰੇ ਫੁਰਨਾ, ਹੋਰ ਕੋਈ ਤਾਂ ਕਰ ਸਕਦਾ ਸੀ ਸੋਹਣੀ ਤੋਂ ਨਾ ਹੋਇਆ, ਹੋਰ ਕੋਈ ਤਾਂ ਕਰ ਸਕਦਾ ਸੀ ਸੋਹਣੀ ਤੋਂ ਨਾ ਹੋਇਆ। ਪੱਕਾ ਤੱਕ ਕੇ ਤਾਰੀ ਲਾਉਣੀ ਕੱਚਾ ਤੱਕ ਕੇ ਮੁੜਨਾ, ਪੱਕਾ ਤੱਕ ਕੇ ਤਾਰੀ ਲਾਉਣੀ ਕੱਚਾ ਤੱਕ ਕੇ ਮੁੜਨਾ। ਵਾਹ ਸਮੇਂ ਦੀ ਗਈ ਉੜਾ ਕੇ ਇੱਧਰ ਉੱਧਰ ਤੀਲੇ, ਵਾਹ ਸਮੇਂ ਦੀ ਗਈ ਉੜਾ ਕੇ ਇੱਧਰ ਉੱਧਰ ਤੀਲੇ, ਇੱਕ ਦਿਨ ਇਹਨਾਂ ਹਨੇਰੀ ਦੇ ਨਾਲ ਆਪੇ ਉੜ ਕੇ ਜੁੜਨਾ, ਇੱਕ ਦਿਨ ਇਹਨਾਂ ਹਨੇਰੀ ਦੇ ਨਾਲ ਆਪੇ ਉੜ ਕੇ ਜੁੜਨਾ। ਧੰਨਵਾਦ। ਗਜ਼ਲ ਹੈ ਦੱਬੇ ਜਜ਼ਬੇ ਜਦ ਵੀ ਭੜਕੇ। ਦੱਬੇ ਜਜ਼ਬੇ ਜਦ ਵੀ ਭੜਕੇ, ਰਾਖ ਹੋ ਜਾਣਾ ਸਭ ਕੁਝ ਸੜਕੇ।
ਦੱਬੇ ਜਜ਼ਬੇ ਜਦ ਵੀ ਭੜਕੇ, ਰਾਖ ਹੋ ਜਾਣਾ ਸਭ ਕੁਝ ਸੜ ਕੇ, ਤੇਰੀਆਂ ਗੱਲਾਂ ਬਹੁਤ ਸੁਣ ਲਈਆਂ, ਮੇਰੀ ਗੱਲ ਵੀ ਸੁਣ ਜਾ ਖੜਕੇ। ਹੋਰ ਅਸੀਂ ਹੁਣ ਅਟਕ ਨਹੀਂ ਸਕਦੇ, ਹੋਰ ਅਸੀਂ ਹੁਣ ਅਟਕ ਨਹੀਂ ਸਕਦੇ, ਹੱਕ ਹਨ ਲੈਣੇ ਆਪਣੇ ਲੜਕੇ, ਸੀਸ ਤਲੀ ਜੋ ਧਰ ਕੇ ਚੱਲੇ, ਬਹਿੰਦੇ ਨਹੀਂ ਹਨ ਅੰਦਰ ਵੜ ਕੇ। ਕਈਆਂ ਦੇ ਦਿਲ ਧੱਕ ਧੱਕ ਧੜਕੇ, ਜਦ ਥੋੜ੍ਹਾ ਜਿਹਾ ਬੂਹਾ ਖੜਕੇ। ਕਈਆਂ ਦੇ ਦਿਲ ਧੱਕ ਧੱਕ ਧੜਕੇ, ਜਦ ਥੋੜ੍ਹਾ ਜਿਹਾ ਬੂਹਾ ਖੜਕੇ। ਤੂਫਾਨਾਂ ਵਿੱਚ ਜੰਮਿਆਂ ਦੇ ਸਿਰ ਹਰ ਵੇਲੇ ਹੀ ਬਿਜਲੀ ਕੜਕੇ। ਦੋਵੇਂ ਪਾਸੇ ਮੌਤ ਖੜੀ ਹੈ, ਆਪ ਮਰੋ ਜਾਂ ਮਾਰਨ ਫੜਕੇ। ਉਹ ਤਾਂ ਵਿੱਚੋਂ ਥੋਥਾ ਹੁੰਦਾ, ਬਾਲਾ ਗੱਜੇ ਬਾਲਾ ਬੜਕੇ। ਆਖਰ ਨੂੰ ਹੈ ਲਾਉਣਾ ਪੈਂਦਾ, ਜੋ ਮੋਰਾਂ ਨੂੰ ਆਵੇ ਚੜ ਕੇ। ਜਿਹੜੇ ਗੱਭਰੂ ਚੁਣ ਚੁਣ ਮਾਰੇ, ਦਰਦ ਸਾਡੇ ਸੀਨੇ ਰੜਕੇ। ਜਿਹੜੇ ਗੱਭਰੂ ਚੁਣ ਚੁਣ ਮਾਰੇ, ਦਰਦ ਸਾਡੇ ਸੀਨੇ ਰੜਕੇ। ਧੰਨਵਾਦ। ਗਜ਼ਲ ਹੈ ਅਗਾਂਹ ਜਦ ਗੱਲ ਨਹੀਂ ਤੁਰਦੀ। ਅਗਾਂਹ ਜਦ ਗੱਲ ਨਹੀਂ ਤੁਰਦੀ ਤੇ ਕੋਈ ਗੱਲ ਨਹੀਂ ਬਣਦੀ। ਅਗਾਂਹ ਜਦ ਗੱਲ ਨਹੀਂ ਤੁਰਦੀ ਤੇ ਕੋਈ ਗੱਲ ਨਹੀਂ ਬਣਦੀ, ਹੁੰਦੀ ਜਾ ਰਹੀ ਹੁਣ ਤੇ ਅਵਸਥਾ ਹੋਰ ਹੀ ਮੰਨਦੀ। ਕਿਵੇਂ ਪੰਛੀ ਉਤਾਂ ਉੱਡੇ, ਚਹਿਕੇ ਪਿੰਜਰਾ ਤੋੜੇ। ਕਿਵੇਂ ਪੰਛੀ ਉਤਾਂ ਉੱਡੇ, ਚਹਿਕੇ ਪਿੰਜਰਾ ਤੋੜੇ। ਸੁਲਝਾਇਆ ਉਲਝਦੀ ਜਾਂਦੀ ਏ, ਗੁੰਝਲ ਹੋਰ ਉਲਝਦੀ। ਬਿਨਾਂ ਸੋਚੇ ਵਧੇ ਜਾਣਾ, ਬਿਨਾਂ ਸੇਧੋਂ ਤੁਰੇ ਜਾਣਾ। ਰਾਹਾਂ ਵਿੱਚ ਖਤਾ ਦਿੰਦੀ ਏ, ਕੱਚੀ ਗੱਲ ਅੱਪੜਨ ਦੀ। ਕਿਸੇ ਨੂੰ ਕੀ, ਤੁਹਾਡਾ ਬੈਠ ਕੇ ਇੰਤਜ਼ਾਰ ਕਰਦਾ ਰਹੇ। ਕਿਸੇ ਨੂੰ ਕੀ, ਤੁਹਾਡਾ ਬੈਠ ਕੇ ਇੰਤਜ਼ਾਰ ਕਰਦਾ ਰਹੇ। ਸੁੱਤੇ ਬਹੁਤ ਚਿਰ ਹੋ, ਲੋੜ ਕੀ ਹੁਣ ਹੋਰ ਉਂਗਣ ਦੀ। ਬਰਫ਼ ਜਿਹੇ ਜ਼ਖ ਇਰਾਦੇ ਲੈ ਕੇ, ਕਿੰਨਾ ਹੋਰ ਬੈਠੋਂਗੇ। ਬਰਫ਼ ਜਿਹੇ ਯੱਖ ਇਰਾਦੇ ਲੈ ਕੇ, ਕਿੰਨਾ ਚਿਰ ਹੋਰ ਬੈਠੋਂਗੇ। ਮਗਨ ਦਾ ਸਮਾਂ ਆ ਚੁੱਕਿਆ, ਨਹੀਂ ਹੁਣ ਲੋੜ ਸੁਲਗਣ ਦੀ। ਸਾਨੂੰ ਹੁਣ ਹਨੇਰਿਆਂ ਨੂੰ ਚੀਰਨੇ ਦਾ ਵਲ ਆ ਚੁੱਕਿਆ, ਸਾਨੂੰ ਹੁਣ ਹਨੇਰਿਆਂ ਨੂੰ ਚੀਰਨੇ ਦਾ ਵਲ ਆ ਚੁੱਕਿਆ। ਕਿਸੇ ਦਿਨ ਦੇਖ ਲਉਂਗੇ ਸਾਡੇ ਵਿਹੜੇ ਚਾਨਣੀ ਛਣਦੀ। ਕਿਸੇ ਦਿਨ ਵੇਖ ਲਉਂਗੇ ਸਾਡੇ ਵਿਹੜੇ ਚਾਨਣੀ ਛਣਦੀ। ਧੰਨਵਾਦ। ਗਜ਼ਲ ਹੈ ਸੋਚ ਕਿੱਦਾਂ ਡੰਗ ਟੱਪੇ। ਸੋਚ ਕਿੱਦਾਂ ਡੰਗ ਟੱਪੇ, ਕਿਰਤੀ ਨੂੰ ਇਹ ਖਾਂਦੀ ਰਹੀ। ਸੋਚ ਕਿੱਦਾਂ ਡੰਗ ਟੱਪੇ, ਕਿਰਤੀ ਨੂੰ ਇਹ ਖਾਂਦੀ ਰਹੀ। ਲੋਟੂਆਂ ਦੀ ਇਸ ਥਾਂ ਪਰ ਹਰ ਸਮੇਂ ਜਾਂਦੀ ਰਹੀ। ਸੋਚ ਕਿੱਦਾਂ ਡੰਗ ਟੱਪੇ, ਕਿਰਤੀ ਨੂੰ ਇਹ ਖਾਂਦੀ ਰਹੀ। ਲੋਟੂਆਂ ਦੀ ਇਸ ਥਾਂ ਪਰ ਹਰ ਸਮੇਂ ਜਾਂਦੀ ਰਹੀ। ਸਰਕਾਰ ਸਾਡੀ ਇਸ ਲਈ ਭੁੱਲ ਕੇ ਕਦੇ ਨਾ ਸੋਚਿਆ, ਜਨਤਾ ਨਪੀੜੀ ਦੁੱਖਾਂ ਦੀ ਰੋਂਦੀ ਤੇ ਕੁਰਲਾਂਦੀ ਰਹੀ। ਅਨਪੜ੍ਹਤਾ ਡੋਬਿਆ ਹੈ ਜਮਹੂਰੀਅਤ ਦਾ ਕੁੱਲ ਨਿਜ਼ਾਮ। ਵੋਟਰਾਂ ਨੂੰ ਚੋਗ ਪੈਸੇ ਦੀ ਸਦਾ ਫਾਂਦੀ ਰਹੀ। ਹਰ ਜਿਨਸ ਹੁੰਦੀ ਰਹੀ ਨਿਲਾਮ, ਸ਼ਰੇਆਮ ਹੀ ਕਲਮ ਜੋ ਪੈਸਾ ਦੇਵੇ ਉਸੇ ਦੇ ਗੁਣ ਗਾਉਂਦੀ ਰਹੀ। ਉੱਠਦੇ ਰਹੇ ਨੇ ਲੋਕ ਝੰਡੇ ਹੱਥੀਂ ਲੈ ਕੇ ਹੱਕ ਦੇ। ਉੱਠਦੇ ਰਹੇ ਨੇ ਲੋਕ ਝੰਡੇ ਹੱਥੀਂ ਲੈ ਕੇ ਹੱਕ ਦੇ। ਹਰ ਲਹਿਰ ਨੂੰ ਲੀਡਰਾਂ ਦੀ ਬੁਜ਼ਦਿਲੀ ਖਾਂਦੀ ਰਹੀ। ਰੋਕੇ ਨਾ ਪੀਂਦੇ ਧਰੋਹੀ ਦੇਸ਼ ਦੇ ਲੋਕਾਂ ਦਾ ਖੂਨ।
रोके ना पींदे तरोही देश दे लोकां दा खून सरकार है बेदोशियां दे खून विच नांदी रही फर्क ना पोरा पिया फर्क ना पोरा पिया लोकां दे दुख ते दर्द नू तख्त ते गोरे रहे जा इंदिरा गांधी रही उठने पता नहीं कदों ने ए लोक गूढ़ी नींद चों कलम मेरी रोज़ बूहे जोर खड़कांदी रही कलम मेरी रोज़ बूहे जोर खड़कांदी रही। धन्यवाद। गज़ल है सुन के पा बाजार दे सुन के पा बाजार दे दिल नू पैंदा हौल महंगाई है कर गई गंदला कुल माहौल सौ दे नंबरी नोट नू देके रखी तूफ एपर जदों तुड़ा लिया उड़िया वांग मखौल हर थां वाजां उठिया हुण की होऊ उपा टीसी उत्ते चढ़ गए डीजल ते पेट्रोल चीज़ जरूरी हो गई हर बाजारों गायब शायद जंग नू भेजते गंडे तेल ते चौल कुर्सी सत्ता लैण लई हर बंदा बेजार कुर्सी सत्ता लैण लई हर बंदा बेजार जिसदा भी दा लगदा करदा रती ना कौल ना लोकां दी चेतना लेंदी कोई उबार ना हुण सिंग पलटदा कोई मिथिहासक तौल बैंकां खाली हो गईयां नेता मंगण खून बैंकां खाली हो गईयां नेता मंगण खून नसां विच ते है नहीं किवें सकेगा खौल बिना मास तों हड्डियां जां फिर लमके मास बंदे तक के लगदा कुल ढांचा बेडौल डर जहरीली गैस दा परमाणु बंब कैर बूटा शांति प्यार दा किवें सकेगा मौल बूटा शांति प्यार दा किवें सकेगा मौल। धन्यवाद। गज़ल है गलियां दे विच रुलदे बच्चे गलियां दे विच रुलदे बच्चे विच बाजारी मावां गलियां दे विच रुलदे बच्चे विच बाजारी मावां बहुत छत्ती कोठी दे थले झुग्गियां भरदियां आवां भुख गरीबी बेकारी नूं ठल पई ना भोरा भुख गरीबी बेकारी नूं ठल पई ना भोरा वाह वाह उच्चा होका दिता देश दियां नेतावां रब्बा सानू इस पद्धर दी देवी ना मशहूरी रब्बा सानू इस पद्धर दी देवी ना मशहूरी रुलदी फिर सुआह साडी थां थां विच दरियावां पैंती ए हुण दुध हो गया पैंती हो गई चीनी मेहमाना नूं उंगली फड़ के किस दे दर छड आवां हस्पतालां विच नित हुंदे ने नसबंदी ऑपरेशन साधां डेरे पुत देंदियां लोकी कहण खड़ावां खुंडां उत्ते बैठे बुढ़े घुंड कढ़न दी सोचण खुंडां उत्ते बैठे बुढ़े घुंड कढ़न दी सोचण टुरदे जद अज कल दे जोड़े टुरदे जद अज कल दे जोड़े पा बाहवां विच बाहवां जेकर लाभ किसी तो लैना बन जाओ गोले चमचे जेकर लाभ किसी तो लैना बन जाओ गोले चमचे सच ते चलन वाले ताई लोकी आखण चावां सच दे चलन वाले ताई लोकी आखण चावां। धन्यवाद। गज़ल है पालदे ने ओ व्यक्ति आसरे ਪਾਲਦੇ ਨੇ ਉਹ ਵਿਅਕਤੀ ਆਸਰੇ ਸਮੇਂ ਦੀ ਫੁੰਕਾਰ ਤੋਂ ਜਿਹੜੇ ਡਰੇ
ਭਾਲਦੇ ਨਹੀਂ ਉਹ ਵਿਅਕਤੀ ਆਸਰੇ ਸਮੇਂ ਦੀ ਫੁੰਕਾਰ ਤੋਂ ਜਿਹੜੇ ਡਰੇ ਹਨੇਰੀਆਂ ਦੇ ਨਾਲ ਜੇ ਪੱਤਰ ਝੜੇ ਕੀ ਦੁਬਾਰਾ ਫੇਰ ਨਹੀਂ ਪੁੰਗਰੇ ਹਰੇ ਸੁਗੰਧ ਹੈ ਵੰਡੋ ਚੁਫੇਰੇ ਸਾਥੀਓ ਸੁਗੰਧ ਹੈ ਵੰਡੋ ਚੁਫੇਰੇ ਸਾਥੀਓ ਕੌਣ ਐਸੀ ਸ਼ੈ ਨੂੰ ਰੱਖੇ ਘਰੇ ਪਿੰਜਰਾਂ ਨੂੰ ਢੂੰਡਦੀ ਫਿਰਦੀ ਗਿਰਜ ਪਿੰਜਰਾਂ ਨੂੰ ਢੂੰਡਦੀ ਫਿਰਦੀ ਗਿਰਜ ਢਿੱਡ ਇਸਦਾ ਹੋਰ ਕਿੰਨਾ ਖਾ ਭਰੇ ਜੇ ਨਾ ਸਿੱਖੀ ਜਾਚ ਜ਼ਿੰਦਗੀ ਜੀਣ ਦੀ ਤਾਂ ਅਸੀਂ ਅੱਜ ਵੀ ਮਰੇ ਕੱਲ੍ਹ ਵੀ ਮਰੇ ਜੇ ਨਾ ਸਿੱਖੀ ਜਾਚ ਜ਼ਿੰਦਗੀ ਜੀਣ ਦੀ ਤਾਂ ਅਸੀਂ ਅੱਜ ਵੀ ਮਰੇ ਕੱਲ੍ਹ ਵੀ ਮਰੇ ਧੰਨਵਾਦ ਗਜ਼ਲ ਹੈ ਮੈਂ ਜ਼ਿੰਦਗੀ ਨੂੰ ਕੰਡਿਆਂ 'ਤੇ ਇਸ ਤਰ੍ਹਾਂ ਪਾਉਂਦਾ ਰਿਹਾ ਮੈਂ ਜ਼ਿੰਦਗੀ ਨੂੰ ਕੰਡਿਆਂ 'ਤੇ ਇਸ ਤਰ੍ਹਾਂ ਪਾਉਂਦਾ ਰਿਹਾ ਗਮ ਹੀ ਪੀਂਦਾ ਰਿਹਾ ਅਤੇ ਗਮ ਹੀ ਖਾਂਦਾ ਰਿਹਾ ਪੁੱਛਿਆ ਆ ਕੇ ਕਿਸੇ ਜੇ ਹਾਲ ਕੀ ਏ ਸਾਥੀਆ ਪੁੱਛਿਆ ਆ ਕੇ ਕਿਸੇ ਜੇ ਹਾਲ ਕੀ ਏ ਸਾਥੀਆ ਹੰਝੂਆਂ ਨੂੰ ਪੂੰਝ ਕੇ ਅਤੇ ਹੱਸ ਦਿਖਲਾਉਂਦਾ ਰਿਹਾ ਹਰ ਕਦਮ 'ਤੇ ਔਕੜਾਂ ਸਨ ਆਕੜਾਂ ਦਿਖਲਾਉਂਦੀਆਂ ਹਰ ਕਦਮ 'ਤੇ ਔਕੜਾਂ ਸਨ ਆਕੜਾਂ ਦਿਖਲਾਉਂਦੀਆਂ ਮੈਂ ਠੋਕਰਾਂ ਨੂੰ ਠੋਕਰਾਂ ਦੇ ਨਾਲ ਠੁਕਰਾਉਂਦਾ ਰਿਹਾ ਬਿਜਲੀਆਂ ਜੋ ਆਸ਼ੀਆਨਾ ਸਨ ਜਲਾਉਣਾ ਚਾਹੁੰਦੀਆਂ ਬਿਜਲੀਆਂ ਜੋ ਆਸ਼ੀਆਨਾ ਸਨ ਜਲਾਉਣਾ ਚਾਹੁੰਦੀਆਂ ਉਹਨਾਂ ਦੀ ਹੀ ਰੋਸ਼ਨੀ ਵਿੱਚ ਮੰਜ਼ਿਲਾਂ ਪਾਉਂਦਾ ਰਿਹਾ ਜ਼ੁਲਫਾਂ ਦੇ ਘੇਰੇ ਦੇ ਵਿੱਚ ਐਸਾ ਬੁਰਾ ਸਾਉਲ ਜਿਹਾ ਸੁਲਝ ਕੇ ਵੀ ਜ਼ੁਲਫ ਦੇ ਵਲ ਵਾਂਗ ਵਲ ਖਾਂਦਾ ਰਿਹਾ ਬਿਰਹਾ ਦੀ ਹਨੇਰੀ ਰਾਤ 'ਤੇ ਦੁੱਖਾਂ ਦੀ ਕਾਲੀ ਕਟਾ ਵਸਲ ਦੀ ਕੋਈ ਸ਼ਮਾਂ ਦੀ ਭਾਲ ਨੂੰ ਜਾਂਦਾ ਰਿਹਾ ਦੇਵ ਦੁਨੀਆ ਮਤਲਬੀ ਹੈ ਹਰ ਕਦਮ 'ਤੇ ਦੇਖਦਾ ਛੱਡ ਕੇ ਕਾਬੇ ਨੂੰ ਮੈਂ ਖਾਨੇ ਵੱਲ ਜਾਂਦਾ ਰਿਹਾ ਦੇਵ ਦੁਨੀਆ ਮਤਲਬੀ ਹੈ ਹਰ ਕਦਮ 'ਤੇ ਦੇਖਦਾ ਛੱਡ ਕੇ ਕਾਬੇ ਨੂੰ ਮੈਂ ਖਾਨੇ ਵੱਲ ਜਾਂਦਾ ਰਿਹਾ ਧੰਨਵਾਦ ਗਜ਼ਲ ਹੈ ਇਸ ਪਿਆਰ ਦਾ ਰੋਗ ਅਵਲੜਾ ਹੈ ਇਸ ਪਿਆਰ ਦਾ ਰੋਗ ਅਵਲੜਾ ਹੈ ਗਮ ਪੀਣਾ ਖਾਣਾ ਪੈਂਦਾ ਏ ਹਾਰਾਂ ਵਿੱਚ ਹਾਰ ਕੇ ਬਹਿਦਾ ਨਹੀਂ ਦਿਲ ਨੂੰ ਸਮਝਾਉਣਾ ਪੈਂਦਾ ਏ ਹੰਝੂ ਬਣ ਮੋਤੀ ਕਿਰਦੇ ਨੇ ਆਹਾਂ ਦੇ ਅੰਬਾਰ ਵੀ ਲੱਗ ਜਾਂਦੇ ਹੰਝੂ ਬਣ ਮੋਤੀ ਕਿਰਦੇ ਨੇ ਆਹਾਂ ਦੇ ਅੰਬਾਰ ਵੀ ਲੱਗ ਜਾਂਦੇ ਇੱਕ ਆਸ ਸਹਾਰੇ ਬਹਿ ਬਹਿ ਕੇ ਪਲ ਝੱਟ ਲੰਘਾਉਣਾ ਪੈਂਦਾ ਏ ਹਰ ਸੁਬਹਾ ਇਸ ਦੀ ਸ਼ਾਮ ਘਟਾ ਹਰ ਸ਼ਾਮ ਹਨੇਰੀ ਘੁੱਪ ਰਾਤ ਹਰ ਸੁਬਹਾ ਇਸ ਦੀ ਸ਼ਾਮ ਘਟਾ ਹਰ ਸ਼ਾਮ ਹਨੇਰੀ ਘੁੱਪ ਰਾਤ ਹਿਜਰਾਂ ਦੇ ਦੀਵੇ ਲੈ ਕੇ ਦੀਦਾਰ ਨੂੰ ਜਾਣਾ ਪੈਂਦਾ ਏ ਇਹੋ ਰਾਹੀ ਮੰਜ਼ਿਲ ਜਿਸ ਦੀ ਹੱਥ 'ਤੇ ਹੱਥ ਮਾਰ ਕੇ ਦੌੜ ਗਈ ਇਹੋ ਰਾਹੀ ਮੰਜ਼ਿਲ ਜਿਸ ਦੀ ਹੱਥ 'ਤੇ ਹੱਥ ਮਾਰ ਕੇ ਦੌੜ ਗਈ ਜਿਸ ਨੂੰ ਰਹਿ ਰਹਿ ਕੇ ਸੋਚਾਂ ਦਾ ਤੂਫਾਨ ਉਠਾਉਣਾ ਪੈਂਦਾ ਏ ਜ਼ੁਲਫਾਂ ਦੇ ਵਲੇਵੇਂ ਝੂਠੇ ਨੇ ਨੈਣਾਂ ਦੇ ਕਟੋਰੇ ਖਾਲੀ ਨੇ ਜ਼ੁਲਫਾਂ ਦੇ ਵਲੇਵੇਂ ਝੂਠੇ ਨੇ ਨੈਣਾਂ ਦੇ ਕਟੋਰੇ ਖਾਲੀ ਨੇ ਇਸ ਦੀ ਹਰ ਚੱਪਾ ਧਰਤੀ 'ਤੇ ਰੋਣਾ ਕੁਰਲਾਉਣਾ ਪੈਂਦਾ ਏ ਤੂੰ ਦੇਵ ਹਿਮਾਕਤ ਕਰਨਾ ਲਵੀਂ ਉਮਰਾਂ ਦੇ ਰੋਗ ਸਹੇੜੀ ਨਾ ਤਨ ਬਾਲਣਗੇ ਸੰਗੀਠੀ ਵਿੱਚ ਪਾਪਾਂ ਗਰਮਾਉਣਾ ਪੈਂਦਾ ਏ ਤਨ ਬਾਲਣਗੇ ਸੰਗੀਠੀ ਵਿੱਚ ਪਾਪਾਂ ਗਰਮਾਉਣਾ ਪੈਂਦਾ ਏ ਧੰਨਵਾਦ ਗਜ਼ਲ ਹੈ ਮੈਂ ਜਿੱਤਾਂ ਜਿੱਤ ਕੇ ਤੱਕੀਆਂ ਮੈਂ ਜਿੱਤਾਂ ਜਿੱਤ ਕੇ ਤੱਕੀਆਂ ਅਤੇ ਤੱਕੀਆਂ ਹਾਰ ਕੇ ਹਾਰਾਂ ਹੱਸ ਕੇ ਸਹਿ ਲਈਆਂ ਫੁੱਲਾਂ ਲਈ ਅਣਗਿਣਤ ਮੈਂ ਖਾਰਾਂ ਮੁਹੱਬਤ ਦੀ ਪ੍ਰੀਖਿਆ ਨੇ ਮੁਸ਼ਕਲਾਂ ਵੀ ਉਲਝਣਾਂ ਵੀ ਮੁਹੱਬਤ ਦੀ ਪ੍ਰੀਖਿਆ ਨੇ ਮੁਸ਼ਕਲਾਂ ਵੀ ਉਲਝਣਾਂ ਵੀ ਵਖਾ ਕੇ ਪਿੱਠ ਨੱਸਦੇ ਨੇ ਜੋ ਐਵੇਂ ਮਾਰਦੇ
ਟਾਰਾਂ ਪੈਰਾਂ ਹੇਠ ਆਉਂਦੀ ਰੇਤ ਕਈ ਮਸਤਕ ਲਗਾਉਂਦੇ ਨੇ ਪੈਰਾਂ ਹੇਠ ਆਉਂਦੀ ਰੇਤ ਕਈ ਮਸਤਕ ਲਗਾਉਂਦੇ ਨੇ ਸਿਖਰਾਂ 'ਤੇ ਪਹੁੰਚੀਆਂ ਨੂੰ ਸਿਖਰਾਂ 'ਤੇ ਪਹੁੰਚਿਆਂ ਨੂੰ ਪੈਂਦੀਆਂ ਕਈ ਬਿੱਜਾਂ ਕਈ ਮਾਰਾਂ ਰਿਹਾ ਡਰਦਾ ਉਮਰ ਸਾਰੀ ਮੈਂ ਐਵੇਂ ਦੁਸ਼ਮਣਾਂ ਕੋਲੋਂ ਰਿਹਾ ਡਰਦਾ ਉਮਰ ਸਾਰੀ ਮੈਂ ਐਵੇਂ ਦੁਸ਼ਮਣਾਂ ਕੋਲੋਂ ਦਗਾ ਕੀਤਾ ਹਮੇਸ਼ਾ ਮੇਰਿਆਂ ਹੀ ਦੋਸਤ ਯਾਰਾਂ ਉਸਦੇ ਨਾਮ ਨੂੰ ਜੋ ਥਾਂ ਥਾਂ ਉੱਤੇ ਵੇਚਦੇ ਫਿਰਦੇ ਉਸਦੇ ਨਾਮ ਨੂੰ ਜੋ ਥਾਂ ਥਾਂ ਉੱਤੇ ਵੇਚਦੇ ਫਿਰਦੇ ਖੁਦਾ ਦੇ ਬੰਦਿਆਂ ਦੇ ਤੱਕੇ ਅਜਬ ਕਿੱਸੇ ਅਜਬ ਕਾਰਾਂ ਕਦੇ ਇਕਰਾਰ ਕਰਨਾ ਏ ਕਦੇ ਇਨਕਾਰ ਕਰਨਾ ਏ ਤੇਰੀ ਮਹਿਫਿਲ ਚਾ ਕੇ ਵੀ ਨਾ ਪਾਈਆਂ ਤੇਰੀਆਂ ਸਾਰਾਂ ਕਹੇ ਕੋਈ ਇੰਜ ਲਿਖਿਆ ਕਰ ਕਹੇ ਕੋਈ ਉਂਝ ਲਿਖਿਆ ਕਰ ਡੁਬੋਇਆ ਦੇਵ ਜੇ ਤਾਂ ਇਸ ਦੇ ਬਾਲੇ ਸਲਾਹਕਾਰਾਂ ਡੁਬੋਇਆ ਦੇਵ ਜੇ ਤਾਂ ਇਸ ਦੇ ਬਾਲੇ ਸਲਾਹਕਾਰਾਂ ਗਜ਼ਲ ਹੈ ਖਬਰੇ ਕਿਉਂ ਭੁਲਾ ਨਹੀਂ ਸਕੇ ਖਬਰੇ ਕਿਉਂ ਭੁਲਾ ਨਹੀਂ ਸਕੇ ਮਦਰਾ ਜਾਮ ਪੈਮਾਨਾ ਮੈਨੂੰ ਤੇਰੇ ਬਾਝੋਂ ਸੁੰਝਾ ਜਾਪੇ ਸਾਕੀ ਅੱਜ ਮੈਂ ਖਾਣਾ ਮੈਨੂੰ ਗਮ ਦੇ ਸਾਗਰ ਬਿਖੜੀ ਮੰਜ਼ਿਲ ਤਾਨੇ ਮਿਹਣੇ ਬੇਵਫਾਈਆਂ ਪਿਆਰ ਦੇ ਰਾਹ ਵਿੱਚ ਕੀ ਤੱਕਿਆ ਆਉਂਦਾ ਨਹੀਂ ਦੁਹਰਾਉਣਾ ਮੈਨੂੰ ਮਿਲਣੀ ਦੇ ਬਾਗਾਂ 'ਤੇ ਡਿੱਗੀ ਐਸੀ ਇੱਕ ਬਿਰਹਾ ਦੀ ਬਿਜਲੀ ਅਰਮਾਨਾਂ ਦੇ ਬੋਟਾਂ ਸੁੱਧੇ ਲੱਭਾ ਨਹੀਂ ਆਸ਼ੀਆਨਾ ਮੈਨੂੰ ਮਿੱਠੀਆਂ ਗੱਲਾਂ ਝੂਠੇ ਵਾਅਦੇ ਲਾਰੇ ਲੱਪੇ ਸੁਣ ਸੁਣ ਥੱਕਿਆ ਮਿੱਠੀਆਂ ਗੱਲਾਂ ਝੂਠੇ ਵਾਅਦੇ ਲਾਰੇ ਲੱਪੇ ਸੁਣ ਸੁਣ ਥੱਕਿਆ ਤੇਰਾ ਹਰ ਇਕਰਾਰ ਤਾਂ ਨਾਜ਼ੋ ਜਾਪੇ ਇੱਕ ਬਹਾਨਾ ਮੈਨੂੰ ਹੌਕੇ ਹਾਵੇ ਹੰਝੂ ਪੀੜਾਂ ਤਨ ਪਿੰਜਰ ਮਨ ਬੌਰਾ ਹੋਇਆ ਹੌਕੇ ਹਾਵੇ ਹੰਝੂ ਪੀੜਾਂ ਤਨ ਪਿੰਜਰ ਮਨ ਬੌਰਾ ਹੋਇਆ ਇਸ਼ਕ ਮੇਰੇ 'ਤੇ ਰਹਿਮਤ ਕੀਤੀ ਦਿੱਤਾ ਏ ਇਵਜ਼ਾਨਾ ਮੈਨੂੰ ਤੀਰ ਨਜ਼ਰ ਦੇ ਨਾਗਣ ਜ਼ੁਲਫਾਂ ਕੈਰ ਹੁਸਨ ਦਾ ਸ਼ੋਖ ਅਦਾਵਾਂ ਤੀਰ ਨਜ਼ਰ ਦੇ ਨਾਗਣ ਜ਼ੁਲਫਾਂ ਕੈਰ ਹੁਸਨ ਦਾ ਸ਼ੋਖ ਅਦਾਵਾਂ ਇਸ ਤੋਂ ਵੱਧ ਕੀ ਹੋ ਸਕਦਾ ਹੈ ਦਿੱਤਾ ਜੋ ਨਜ਼ਰਾਨਾ ਮੈਨੂੰ ਸਵਰਗਾਂ ਦੀ ਨਹੀਂ ਚਾਹ ਜ਼ਿਆਦਾ ਨਰਕਾਂ ਦਾ ਕੋਈ ਭੈ ਵੀ ਹੈ ਨਹੀਂ ਜ਼ਰਾ ਰੰਗੀ ਨਹੀਂ ਮਾਣ ਲੈਣ ਦੀ ਪੰਡਤਾ ਅੱਜ ਡਰਾ ਨਾ ਮੈਨੂੰ ਸ਼ੁਕਰ ਜਿਨ੍ਹਾਂ ਦੀਆਂ ਨਜ਼ਰਾਂ ਵਿੱਚ ਸਾਂ ਅੱਜ ਤੀਕਰ ਮੈਂ ਆ ਨਹੀਂ ਸਕਿਆ ਸ਼ੁਕਰ ਜਿਨ੍ਹਾਂ ਦੀਆਂ ਨਜ਼ਰਾਂ ਵਿੱਚ ਸਾਂ ਅੱਜ ਤੀਕਰ ਮੈਂ ਆ ਨਹੀਂ ਸਕਿਆ ਦੇਵ ਕਿਸੇ ਕੋਲ ਛੁਪ ਛੁਪ ਕੇ ਤੇ ਕਹਿੰਦੇ ਪਏ ਦੀਵਾਨਾ ਮੈਨੂੰ ਦੇਵ ਕਿਸੇ ਕੋਲ ਛੁਪ ਛੁਪ ਕੇ ਤੇ ਕਹਿੰਦੇ ਪਏ ਦੀਵਾਨਾ ਮੈਨੂੰ ਧੰਨਵਾਦ